Praise the Lord. Yes, in the new family, we have this brother who's also serving as an evangelist in Punjab. So it just came in April. So we want to acknowledge your service, brother. We thank God for it and for your family. You're welcome to join us in everything, and we will be working. You're welcome to work with us. God bless you. So the week before the last Youth Sunday, we were talking about, who can remember? Prevailing prayer. Prevailing prayer matlab gidgida ke je prarthna karne hai unde bare gal kiti si. Today I am doing the second part of it. Aaj unda dooja hissa gal karange appa. Yes, when you describe prevailing prayer, it is all good and everything you desire for it. ਜਦੋਂ ਅਸੀਂ ਉਸ ਬਾਰੇ ਗੱਲ ਕਰਦੇ ਹਾਂ ਤਾਂ ਠੀਕ ਹੈ, ਹਰ ਬੰਦਾ ਇੱਛੁਕ ਹੁੰਦਾ ਜਾਣਨ ਬਾਰੇ, ਬਟ ਹਾਊ ਡੂ ਯੂ ਪ੍ਰੇ ਪ੍ਰੀਵੇਲਿੰਗ ਪ੍ਰੇਅਰ? ਪਰ ਅਸੀਂ ਇਹ ਜੇ ਗਿੜਗਿੜਾ ਕਰਨ ਵਾਲੀ ਪ੍ਰਾਰਥਨਾ ਹੈਗੀ, ਕਿਵੇਂ ਕਰ ਸਕਦੇ ਹਾਂ? ਯੂ ਸੀ ਇਨ ਰੋਮਨਸ 15:30 ਅਪੋਸਲ ਪੌਲ ਰਾਈਟਸ ਲਾਈਕ ਦਿਸ. ਰੋਮੀਓ 15:30 ਚ ਪੌਲਸ ਨੇ ਇਸ ਤਰ੍ਹਾਂ ਲਿਖਿਆ ਹੈਗਾ, ਆਈ ਬੀਸੀਚ ਯੂ ਬ੍ਰਦਰਨ ਫਾਰ ਦ ਲਾਰਡ ਜੀਸਸ ਕ੍ਰਾਈਸਟ ਸੇਕ ਐਂਡ ਫਾਰ ਦ ਲਵ ਆਫ ਦ ਸਪਿਰਿਟ ਦੈਟ ਯੂ ਸਟ੍ਰਾਈਵ ਟੂਗੇਦਰ ਵਿਦ ਮੀ ਇਨ ਪ੍ਰੇਅਰਸ ਟੂ ਗਾਡ ਫਾਰ ਮੀ. वो कहना है, हे भाइयों, मैं यीशु मसीह का जो हमारा प्रभु है और पवित्र आत्मा के प्रेम का स्मरण दिलाकर तुमसे विनती करता हूँ कि मेरे लिए परमेश्वर से प्रार्थना करने में मेरे साथ मिलकर लोलीन रहो. स्ट्राइव इज द वर्ड ही यूजेस. अतः उन्हें क्या भी लगातार लगे रहो, लोलीन रहो. इट्स एन इंटरेस्टिंग वर्ड. एक खास शब्द है. I started to follow this word to understand what it is. मैं शब्द नु होर जानन दी कोशिश कीती एंदा की गहरा मतलब है. The Greek word is agonizomai. एंदा ग्रीक वर्ड एडोनिजमा हैगा. It means it's a word which is from the games in Greek games which Paul took this word. ए पॉलस ने शब्द लिया थी जिथे ग्रीक दे खेडा हुंदियां सी. The scripture truths are so great, Paul had to use what was known in the time to explain these great truths. ਜਿਹੜਾ ਪਰਮੇਸ਼ਵਰ ਦੇ ਵਚਨ ਦੀ ਸੱਚਾਈ ਨੇ ਗਹਿਰੀਆਂ ਨੇ, ਪਰ ਉਹਨੇ ਉਸ ਸਮੇਂ ਦਾ ਜਿਹੜੇ ਹਾਲਾਤ ਸੀਗੇ ਉੱਥੋਂ ਉਹਨੇ ਸ਼ਬਦ ਲਿਆ. As you know, Paul was born in Tarsus. ਜਿਵੇਂ ਸਾਰੇ ਜਾਣਦੇ ਆ, ਪੌਲਸ ਦਾ ਜਨਮ ਟਾਰਸਸ 'ਚ ਹੋਇਆ ਸੀ. There were many Greek games used to go on in that province. ਉਸ ਜਗ੍ਹਾ ਤੇ ਕਾਫੀ ਯਹੂਦੀਆਂ ਦੇ ਖੇਡਾਂ ਹੁੰਦੀਆਂ ਸੀ. There one of the games was Olympics. ਉਹਦਾ ਜਿਹੜੀ ਜਿਹੜੀ ਗੇਮ ਸੀ ਓਲੰਪਿਕਸ ਸੀਗੀ. This was held in the city of Olympia every 4 years. ਇਹ ਜਿਹੜੀ ਆਪਣਾ ਖੇਡਾਂ ਸੀਗੀ, ਓਲੰਪੀਆ ਇੱਕ ਸ਼ਹਿਰ ਸੀਗਾ ਜਿੱਥੇ ਹਰ 4 ਸਾਲ ਬਾਅਦ ਹੁੰਦੀਆਂ ਸੀ. There were other games, there was Pythian games and Isthmus games, but those are all, I'm not going to go deep into that, but they were all the time games and people were entertained with these games. ਉੱਥੇ ਅਲੱਗ ਅਲੱਗ ਤਰ੍ਹਾਂ ਦੀ ਖੇਡਾਂ ਹੁੰਦੀਆਂ ਸੀ ਜਿਹਦੇ ਬਾਰੇ ਮੈਂ ਵਾਖਿਆਨ ਨਹੀਂ ਕਰਾਂਗਾ, ਪਰ ਉਹ ਲੋਕਾਂ ਨੂੰ ਆਪਣਾ ਕਹਿੰਦੇ ਨੇ ਖੁਸ਼ ਕਰਨ ਵਾਸਤੇ ਹੁੰਦੀਆਂ ਸੀ. The many of the truths in scripture he has brought out with this games in mind. ਉਹਨੇ ਜਿਹੜਾ ਵਚਨ ਦੀ ਸੱਚਾਈ ਹੈਗੀਆਂ ਨੇ ਉਹਨਾਂ ਨੂੰ ਗੇਮਾਂ ਦੇ ਨਾਲ ਜੋੜ ਕੇ ਬਿਆਨ ਕੀਤਾ. One of the greatest truths of prayer, prevailing prayer, he has brought out with this game, the word from the games. ਤੇ ਜਿਹੜਾ ਆਪਣਾ ਗਿੜਗਿੜਾ ਕੇ ਕਰਨ ਦੀ ਪ੍ਰਾਰਥਨਾ ਦਾ ਜਿਹੜਾ ਸਾਰਾ ਸਮਝਾਉਣ ਦਾ ਤਰੀਕਾ ਹੈਗਾ, ਇਹ ਉਹਨੇ ਵੀ ਗੇਮਸ ਤੋਂ ਲਿਆ. Today in prayer we have all but lost this particular thing about striving in prayer. ਜਿਹੜਾ ਅੱਜ ਕੱਲ੍ਹ ਅਸੀਂ ਆਪਣਾ ਪ੍ਰਾਰਥਨਾ ਕਈ ਵਾਰੀ ਪਰੇਸ਼ਾਨ ਹੋ ਜਾਂਦੇ ਆ, ਰੁੱਝ ਜਾਂਦੇ ਆ ਵੀ ਲੋਲੀਨ ਕਿਵੇਂ ਰਹਿ ਕੇ ਪ੍ਰਾਰਥਨਾ ਕਰਨੀ ਹੈਗੀ ਹੈ. ਇਨ 1 ਕੋਰਿੰਥੀਅਨਸ 9:24 ਹੀ ਯੂਜ਼ਸ ਸਮ ਅਦਰ ਵਰਡਸ. ਪਹਿਲਾ ਕੋਰਿੰਥੀਅਨ 9:24 ਚ ਉਹਨੇ ਦੂਜਾ ਸ਼ਬਦ ਇਸਤੇਮਾਲ ਕੀਤਾ. ਹੀ ਸੇਜ਼, ਨੋ ਯੂ ਨਾਟ ਦੈਟ ਦੇ ਵਿਚ ਰਨ ਇਨ ਦ ਰੇਸ ਆਲ ਬਟ ਵਨ ਰਿਸੀਵ ਦ ਪ੍ਰਾਈਜ਼, ਸੋ ਰਨ ਦੈਟ ਯੂ ਮੇ ਓਬਟੇਨ. ਉਹ ਕਹਿੰਦਾ, ਕਿਆ ਤੁਮ ਨਹੀਂ ਜਾਣਤੇ ਕਿ ਦੌੜ ਮੇ ਤੋ ਦੌੜਦੇ ਸਭ ਹੀ ਹੈ, ਪਰੰਤੂ ਇਨਾਮ ਏਕ ਹੀ ਲੈ ਜਾਤਾ ਹੈ, ਤੁਮ ਵੈਸੇ ਹੀ ਦੌੜੋ ਕਿ ਜੀਤੋ. Here the race was a word called stadion. Athe race da matlab stadion unne vachan aga. It was 600 feet length and people used to run. And in the 600 meter di lambai hundi si, log ki daudde si. And there'll be 20 people running at a time. Te ek time te 20 log lagatar daudde si. And he also talks in the same chapter in 26 and 27. He says, I run with a purpose. Athe 26 te 27 jo kehnda ki main ek uddeshya de naal daudna. And I keep my body under subjection. To kehnda jara mera sharir hega hai onu main apne ki kehnda niyantrit rakhna. He brought it out from boxing. He's the word keep it under subjection means he beats it black and blue. You imagine that.
ਉਹ ਜਿਹੜਾ ਉਹਨੇ ਸ਼ਬਦ ਲਿਆ ਬੋਕਸਿੰਗ ਤੋਂ ਲਿਆ ਉਹ ਕਹਿੰਦਾ ਮੈਂ ਆਪਣੇ ਬਦਨ ਨੂੰ ਕਹਿੰਦੇ ਨੇ ਜ਼ੋਰ ਜ਼ੋਰ ਨੇ ਬੇਰਹਿਮੀ ਨਾਲ ਮਾਰਨਾ ਬਲੈਕ ਐਂਡ ਬਲੂ ਦੈਟ ਮੀਨਸ ਵਿਦਆਊਟ ਵਿਦਆਊਟ ਐਨੀ ਮਰਸੀ ਹੀ ਬੀਟਸ ਹਿਸ ਬੋਡੀ ਇਨ ਟੂ ਸਬਜੈਕਸ਼ਨ ਉਹ ਕਹਿੰਦਾ ਬਿਨਾਂ ਆਪਣੇ ਦੇ ਦਇਆ ਕੀਤੇ ਹੋਏ ਮੈਂ ਆਪਣੇ ਸਰੀਰ ਨੂੰ ਅਧੀਨ ਲੈ ਕੇ ਆਉਂਦਾ ਇਫ ਵੀ ਡੋਂਟ ਯੂਜ਼ ਦ ਕੰਟੈਕਸਟ ਸਮਟਾਈਮਸ ਵੀ ਵਿਲ ਮਿਸ ਦ ਇੰਪੋਰਟੈਂਸ ਆਫ ਵਾਟ ਪੌਲ ਇਜ਼ ਟਾਕਿੰਗ ਜੇ ਅਸੀਂ ਜੋ ਚੀਜ਼ ਗੱਲਬਾਤ ਕਰ ਰਹੇ ਉਹਦਾ ਆਧਾਰ ਨਹੀਂ ਸਮਝਾਂਗੇ ਤੇ ਆਪਾਂ ਨੂੰ ਸਮਝ ਨਹੀਂ ਆਏਗੀ ਪੌਲਸ ਕੀ ਕਹਿਣਾ ਚਾਹ ਰਿਹਾ ਇਨ ਫਿਲੀਪੀਅਨਸ 3:13 ਹੀ ਸੇਜ਼ ਆਈ ਪ੍ਰੈਸ ਟੂਵਰਡਸ ਦ ਮਾਰਕ ਫਿਲੀਪੀਆ 3:13 ਕਹਿੰਦਾ ਕਿ ਜਿਹੜਾ ਮੇਰਾ ਨਿਸ਼ਾਨ ਹੈਗਾ ਮੈਂ ਉਹਦੇ ਵੱਲ ਜ਼ੋਰ ਲਾ ਕੇ ਦੌੜਨਾ ਵਾਟ ਵਾਸ ਦਿਸ ਮਾਰਕ ਨਿਸ਼ਾਨ ਕੀ ਹੈਗਾ ਐਟ ਦੀ ਐਂਡ ਆਫ ਦ ਰਨਿੰਗ ਟਰੈਕ ਦੇਰ ਵਾਸ ਅ ਸਮਾਲ ਵਾਈਟ ਸਰਫੇਸ ਵਿਚ ਪੀਪਲ ਯੂਜ਼ ਟੂ ਫੋਕਸ ਐਂਡ ਰਨ ਅਤੇ ਜਿਹੜਾ ਦੌੜ ਦਾ ਅਖੀਰਲਾ ਨਿਸ਼ਾਨ ਦਾ ਹੁੰਦਾ ਸੀ ਉੱਥੇ ਇੱਕ ਚਿੱਟੀ ਲਕੀਰ ਹੁੰਦੀ ਸੀ ਜਿਹਦੇ ਉੱਤੇ ਲੋਕੀ ਆਪਣਾ ਨਿਗਾਹ ਰੱਖਦੇ ਸੀ ਐਂਡ ਇਨ ਹੀਬਰੂਜ਼ 12 ਹੀ ਬ੍ਰਿੰਗਸ ਆਊਟ ਅਨਦਰ ਥਿੰਗ ਹੀ ਸੇਜ਼ ਵੀ ਆਰ ਸਰਾਊਂਡਡ ਇਨ 12:1 ਵੀ ਆਰ ਸਰਾਊਂਡਡ ਬਾਈ ਅ ਕਲਾਊਡ ਆਫ ਵਿਟਨੈਸਸ ਅਤੇ ਇਬਰਾਨੀਆਂ 12 ਦੇ ਕਹਿੰਦਾ ਕਿ ਅਸੀਂ ਸਾਡੇ ਤੇ ਕਹਿੰਦੇ ਨੇ ਸਾਨੂੰ ਇੱਕ ਬਾਦਲ ਨੇ ਘੇਰਿਆ ਹੋਇਆ ਸਟੇਡੀਓਨ ਇਜ਼ ਦ ਵਰਡ ਹੀ ਯੂਜ਼ਸ ਹੀ ਸੇਜ਼ ਦੈਟ ਆਲ ਦੀਸ ਵਿਟਨੈਸਸ He which mentions in Hebrew 11 are watching us run this race. ਉਹ ਕਹਿੰਦਾ ਜਿਹੜੇ ਸਾਰੇ ਦਰਸ਼ਕ ਹੈਗੇ ਨੇ ਜਿਹੜਾ ਉਹਨੇ ਇਬਰਾਨੀ 11 ਦੱਸਿਆ ਇਹ ਸਾਨੂੰ ਦੇਖ ਰਹੇ ਨੇ ਅਸੀਂ ਕਿਵੇਂ ਦੌੜ ਰਹੇ ਹਾਂ ਐਂਡ ਹੀ ਸੈਡ ਲੇ ਅਸਾਈਡ ਐਵਰੀ ਵੇਟ ਉਹ ਕਹਿੰਦਾ ਜਿੰਨਾ ਵੀ ਆਪਣੇ ਤੁਹਾਡੇ ਬੋਝ ਹੈਗੇ ਨੇ ਉਹਨਾਂ ਨੂੰ ਸਾਈਡ ਤੇ ਰੱਖ ਦਿਓ ਵੇਅਰ ਡਿਡ ਦਿਸ ਕਮ ਫਰੋਮ ਇਹ ਕਿੱਥੋਂ ਆਇਆ ਪੀਪਲ ਯੂਜ਼ ਟੂ ਪ੍ਰੈਕਟਿਸ ਦੇਅਰ ਰਨਿੰਗ ਰੇਸ ਬਾਈ ਟਾਈਂਗ ਵੇਟ ਸੋ ਦੈਟ ਔਨ ਦ ਰੇਸ ਡੇ ਦੇ ਵਿਲ ਰਿਮੂਵ ਦ ਵੇਟ ਐਂਡ ਰਨ ਫਾਸਟ ਕਿਉਂਕਿ ਜਦੋਂ ਲੋਕ ਆਪਣਾ ਪ੍ਰੈਕਟਿਸ ਕਰਦੇ ਸੀ ਉਹ ਪੈਰਾਂ ਤੇ ਵਜਨ ਬੰਨ ਲੈਂਦੇ ਸੀ ਤਾਂ ਕਿ ਜਦੋਂ ਰੇਸ ਤੇ ਦੌੜਨ ਤੇ ਉਹਨਾਂ ਨੂੰ ਤੇਜ਼ੀ ਨਾਲ ਦੌੜਨ ਬਟ ਦ ਵੇਅਰ ਐਵਰ ਪ੍ਰੇਅਰ ਇਜ਼ ਮੈਂਸ਼ਨਡ ਐਂਡ ਸਪਿਰਿਚੁਅਲ ਵਾਰਫੇਅਰ ਇਜ਼ ਮੈਂਸ਼ਨਡ ਦ ਵਰਡ ਅਗੋਨਿਜ਼ਮਾਈ ਦ ਸਟ੍ਰਾਈਵਿੰਗ is always mentioned jithe vi prarthna di gal kiti gayi hai ya ruhani ladai di gal kiti gayi hai utthe is vachan da istemal kita gaya 1 Timothy 6:12 the bible says pehla timothiyan 6 da 12 vachan kehnda fight the good fight of faith oh kehnda vishwas di ladai nu acha lado the word fight is translated as agonizomai ਇਹਨੂੰ ਆਪਣਾ ਲੜਾਈ ਨੂੰ ਆਪਣਾ ਅਗੋਨੋ ਜ਼ਮਾਈ ਕਿਹਾ ਗਿਆ ਇਟ ਇਜ਼ ਦ ਸਪਿਰਿਚੁਅਲ ਕੰਟੈਸਟ ਇਟਸ ਦ ਸਪਿਰਿਚੁਅਲ ਸਟ੍ਰਾਈਵਿੰਗ ਇਜ਼ ਵਾਟ ਇਜ਼ ਦਿਸ ਵਰਡ ਸ਼ੋਇੰਗ ਇਹਨਾਂ ਮਤਲਬ ਹੈਗਾ ਕਿ ਆਪਾਂ ਰੂਹਾਨੀ ਤਰੀਕੇ ਨਾਲ ਕਿਵੇਂ ਜ਼ੋਰ ਲਾ ਕੇ ਲੜਾਈ ਲੜਨੀ ਹੈ ਐਸ ਵੀ ਫੋਲੋ ਦਿਸ ਵਰਡ ਇਨ ਸਕ੍ਰਿਪਚਰ ਜਿਵੇਂ ਅਸੀਂ ਪਰਮੇਸ਼ਵਰ ਦੇ ਇਸ ਵਚਨ ਨੂੰ ਅੱਗੇ ਦੇਖਦੇ ਹਾਂ ਇਟ ਗਿਵਸ ਅਸ ਨਿਊ ਇਨਸਾਈਟ ਇਨ ਟੂ ਸਰਟਨ ਥਿੰਗਸ ਵਿਚ ਵੀ ਹੈਵ ਟੇਕਨ ਇਟ ਫੋਰ ਗ੍ਰਾਂਟਿਡ ਇਹ ਸਾਨੂੰ ਵਚਨ ਦੀ ਉਹ ਗਹਿਰਾਈਆਂ ਦੱਸਦਾ ਹੈ ਜਿਹਨੂੰ ਅਸੀਂ ਕਈ ਵਾਰੀ ਨਜ਼ਰ ਅੰਦਾਜ਼ ਕਰ ਜਾਂਦੇ ਹਾਂ ਇਨ ਰੋਮਨਸ ਇਨ ਜੋਨ 18:36 ਯੋਹਨਾ 18:36 Lord Jesus said, My kingdom is not of this world. If my kingdom were of this world, then my servants would fight. Agonizomai is the word he has used, that I should not be delivered to the Jews. But now my kingdom is not from here. Yeshu ne unse uttar diya ki mera rajya is jagat ka nahi. Yadi mera rajya is jagat ka hota, to mere sevak ladte ki main yahudiyon ke haath na sopa jata. ਪਰੰਤੁ ਅਬ ਮੇਰਾ ਰਾਜ੍ਯ ਯਹਾਂ ਕਾ ਨਹੀਂ ਬਿਕੋਜ਼ ਦ ਵਰਡ ਅਗਨਿਜ਼ਮਾ ਇਜ਼ ਯੂਜ਼ਡ ਇਟ ਇਜ਼ ਟਾਕਿੰਗ ਅਬਾਊਟ ਅ ਸਪਿਰਿਚੁਅਲ ਬੈਟਲ ਹੀ ਵਾਟ ਲਾਰਡ ਇਜ਼ ਸੇਇੰਗ ਇਜ਼ ਇਫ ਇਟ ਵਾਸ ਮਾਈ ਕਿੰਗਡਮ ਮਾਈ ਪੀਪਲ ਊਡ ਫਾਈਟ ਸਪਿਰਿਚੁਅਲੀ ਫੋਰ ਮੀ ਕਿਉਂਕਿ ਇਹ ਜਿਹੜਾ ਵਚਨ ਦਾ ਹੈਗਾ ਇਹਨੂੰ ਰੂਹਾਨੀ ਤੌਰ 'ਤੇ ਇਸਤੇਮਾਲ ਕੀਤਾ ਗਿਆ ਇਸ ਕਰਕੇ ਪ੍ਰਭੂ ਯਿਸੂ ਮਸੀਹ ਨੇ ਕਿਹਾ ਕਿ ਜਿਹੜੇ ਮੇਰੇ ਸੇਵਕ ਹੈਗੇ ਨੇ ਉਹ ਸਰੀਰਕ ਲੜਾਈ ਨਹੀਂ ਲੜਨਗੇ ਪਰ ਰੂਹਾਨੀ ਲੜਾਈ ਲੜਨਗੇ ਵਾਟ ਐਵਰ ਫਾਈਟ ਵੀ ਹੈਵ ਇਨ ਦਿਸ ਕ੍ਰਿਸਚਨ ਲਾਈਫ It has to be a spiritual fight. There is no physical fights. Jo vi sada es masih jeevan vich yuddh hega hai, oh kadi vi sharirik nahi hega, hamesha ruhani hega. You remember Ephesians 6:12, our fight is not against flesh and blood, but against principalities, powers and rulers of darkness and all these things. Jive Ephesians 6:12 kiya gaya ke sada jara yuddh hega hai, oh sharir te khoon nal nahi hega. ਪਰ ਸੰਸਾਰ ਦੀ ਤਾਕਤਾਂ ਨਾਲ ਹੈਗਾ ਐਸ ਵੀ ਫੋਲੋ ਦਿਸ ਵਰਡ ਇਨ ਲੂਕ 13:24 ਜਿਵੇਂ ਨੂੰ ਅਸੀਂ ਅੱਗੇ ਚੱਲਾਂਗੇ ਲੂਕਾ 13:24 ਦੇਖਦੇ ਹਾਂ ਦ ਲਾਰਡ ਸੇਸ ਸਟ੍ਰਾਈਵ ਟੂ ਐਂਟਰ ਐਟ ਦ ਸਟ੍ਰੇਟ ਗੇਟ ਤੇ ਪਰਮੇਸ਼ਵਰ ਕਹਿੰਦਾ ਪੂਰਾ ਜ਼ੋਰ ਲਾ ਕੇ ਜਿਹੜਾ ਸਕੜਾ ਰਸਤਾ ਹੈਗਾ ਉਹਦੇ ਵੱਲ ਪਾਸੇ ਜਾਓ ਅਗੋਨਿਜ਼ਮਾਈ ਇਹਨਾਂ ਨੂੰ ਐਗੋਨਿਜ਼ਮਾਈ ਗਿਆ ਦੈਟ ਮੀਨਸ ਯੂ ਹੈਵ ਟੂ ਸਪਿਰਿਚੁਅਲੀ ਫਾਈਟ ਟੂ ਐਂਟਰ ਦਿਸ ਨੈਰੋ ਵੇ ਇਹਨਾਂ ਮਤਲਬ ਹੈਗਾ ਕਿ ਆਪਾਂ ਰੂਹਾਨੀ ਤੌਰ ਤੇ ਲੜਨਾ ਹੈ ਤਾਂ ਕਿ ਜਿਹੜਾ ਸਕੜਾ ਰਸਤਾ ਹੈਗਾ ਉੱਥੇ ਜਾ ਸਕੀਏ ਇਨ ਕੋਲੋਸੀਅਨਸ 1:29 ਪੌਲ ਸੇਸ ਕੁਲਸੀਆਂ ਦੀ ਪੁਸਤਕ 1:29 ਪੌਲਸ ਕਹਿੰਦਾ ਆਈ ਆਲਸੋ ਲੇਬਰ ਦੈਟ ਇਜ਼ ਐਗੋਨਿਜ਼ਮਾਈ striving according to his working which worketh in me mightily
वो कहता इसके लिए मैं उसकी उस शक्ति के अनुसार जो मुझ में सामर्थ्य के साथ प्रभाव डालती है तन मन लगाकर परिश्रम भी करता हूं. In Jude verse 3 he says earnestly contend that is agonizomai for the faith which was delivered to the saints. Jude jara teeja verse kon dekhya hai ki main puri mashakkat de naal jehda mera nishan haga onde wal jana. You see, even in Romans 15:30, the first verse we read, Paul says, strive with me in prayer. ਜਿਵੇਂ ਰੋਮੀਓ 15 ਜੀ ਪੌਲਸ ਨੇ ਕਿਹਾ ਕਿ ਮੇਰੇ ਨਾਲ ਪ੍ਰਾਰਥਨਾ ਜ਼ੋਰ ਦੇ ਨਾਲ ਲੋਲੀਨ ਰਹੋ. The greatest, one of the greatest statements of Paul in 2 Timothy 4:7 says, I have fought agonizomai a good fight. ਜਿਵੇਂ ਦੂਸਰਾ ਟਿਮਥੀ ਪੌਲਸ ਨੇ ਕਿਹਾ ਕਹਿੰਦਾ ਜਿਹੜੀ ਮੈਂ ਲੜਾਈ ਲੜੀ ਹੈ ਉਹ ਮੈਂ ਅੱਛੇ ਤਰੀਕੇ ਨਾਲ ਲੜੀ ਹੈਗੀ ਹੈ. He is saying I have good fight the agonizomai, the word he has used is in a spiritual battle in prayer I have fought a good fight. ਇਹਨੇ ਜੋ ਕਹਿਣਾ ਚਾਹ ਰਿਹਾ ਕਿ ਮੈਂ ਜਿਹੜੀ ਲੜਾਈ ਲੜੀ ਉਹ ਰੂਹਾਨੀ ਤੌਰ ਤੇ ਮੈਂ ਪ੍ਰਾਰਥਨਾ ਦੀ ਮਜ਼ਬੂਤੀ ਦੇ ਨਾਲ ਲੜੀ ਹੈ. One of the most remarkable statements in the Bible is in Hebrews 11:33. ਜਿਹੜਾ ਸਭ ਤੋਂ ਵੱਡਾ ਇੱਕ ਅੱਛਾ ਪਰਮੇਸ਼ਰ ਦਾ ਵਚਨ ਜ਼ੋਰਦਾਰ ਹੈਗਾ ਹੈਗਾ ਬਰਾਨੀਆਂ 11 ਦੇ 33 ਚ he talks about the list of the people of faith in 33 he says who through faith subdued kingdoms. ਉਹ ਕਹਿੰਦਾ ਉਹ ਜਿਹੜਾ ਵਿਸ਼ਵਾਸ ਹੈਗਾ ਜਿੰਦੇ ਅੱਗੇ ਜਿਹੜੇ ਵੱਡੇ ਵੱਡੇ ਆਪਣਾ ਬਾਦਸ਼ਾਹਤਾ ਹੈਗੀਆਂ ਨੇ ਉਹਨਾਂ ਨੂੰ ਅਸੀਂ ਗਿਰਾ ਦਿੰਦੇ ਹਾਂ. No, 11:33. Okay. Read please, brother ji. ਇਨ੍ਹਾਂ ਨੇ ਵਿਸ਼ਵਾਸ ਇਸ ਕੇ ਦੁਆਰਾ ਰਾਜੇ ਜੀਤੇ ਧਰਮ ਕੇ. ਓਕੇ, subdued is the word he used, agonizomai. What he is talking about is they strived or defeated in prayer. That's the key. You have to follow the word through scripture. ਅਤੇ ਆਪਾਂ ਜਿਹੜਾ ਵਚਨ ਦੇ ਦਾ ਸ਼ਬਦ ਇਸਤੇਮਾਲ ਕਰਦੇ ਉਹਨਾਂ ਗੱਲ ਕਰਾਂਗੇ ਕਿ ਉਹ ਕਹਿੰਦਾ ਉਹ ਜਿਹੜੀ ਲੜਾਈ ਹੈਗੀ ਉਹਨੇ ਜੋ ਉਹਨਾਂ ਨੂੰ ਮਸ਼ਕਤ ਦੇ ਨਾਲ ਅੱਗੇ ਵਧੇ. They defeated by prayer, they conquered kingdoms, wrought righteousness, obtained promises, stopped the mouth of lions and quenched fires. ਚੌਂਤੀ ਕਹਿੰਦਾ ਆਗ ਕੀ ਜਵਾਲਾ ਕੋ ਠੰਡਾ ਕੀਆ ਤਲਵਾਰ ਕੀ ਧਾਰ ਸੇ ਬਚ ਨਿਕਲੇ ਨਿਰਬਲਤਾ ਮੇਂ ਬਲਵਾਨ ਹੋਏ ਲੜਾਈ ਮੇਂ ਵੀਰ ਨਿਕਲੇ ਵਿਰੋਧੀਓ ਕੀ ਫੌਜੋ ਕੋ ਮਾਰ ਭਗਾਇਆ. The invitation from God is for you and me to be added to this list of Hebrew 11. ਪਰਮਾਤਮਾ ਦਾ ਆਪਾਂ ਨੂੰ ਇੱਕ ਆਪਣਾ ਇਨਵੀਟੇਸ਼ਨ ਹੈਗਾ ਕਿ ਅਸੀਂ ਇਹ ਜਿਹੜੀ ਲਿਸਟ ਪੜ੍ਹੀ ਹੈਗੀ ਹੈ ਅਸੀਂ ਇਹਦੇ ਵਿੱਚ ਸ਼ਾਮਲ ਹੋਈਏ. Do you, we want to be added in that list? Kya asi chahne ki asi is list ch shamil hoye? The Bible has conditions for answered prayer. Parmeshwar de vachan vich har cheez di condition hegi hai ki tuhadi prarthna da jehda jawab milna hai. God wants us to read the scripture to understand the conditions to prevailing prayer. ਪਰਮੇਸ਼ਵਰ ਚਾਹੁੰਦਾ ਕਿ ਅਸੀਂ ਪਰਮੇਸ਼ਵਰ ਦਾ ਵਚਨ ਪੜ੍ਹ ਕੇ ਉਹ ਜਿਹੜੀ ਕੰਡੀਸ਼ਨ ਹੈਗੀਆਂ ਨੇ ਪ੍ਰਾਰਥਨਾ ਦਾ ਜਵਾਬ ਮਿਲਣ ਦਾ ਉਹਨਾਂ ਨੂੰ ਸਮਝੀਏ. ਚਾਰਲਸ ਫਿਨੀ ਹੈ ਸੈਡ ਪ੍ਰੀਵੇਲਿੰਗ ਪ੍ਰੇਅਰ ਇਜ਼ ਦੈਟ ਪ੍ਰੇਅਰ ਵਿਚ ਸਿਕਿਉਰਸ ਐਨ ਆਨਸਰ. ਚਾਰਲਸ ਫਿਨੀ ਨੇ ਕਿਹਾ ਕਿ ਜਿਹੜੀ ਗਿੜਗਿੜਾ ਕੇ ਪ੍ਰਾਰਥਨਾ ਉਹ ਪ੍ਰਾਰਥਨਾ ਹੈਗਾ ਜਿਹੜੀ ਪ੍ਰਾਰਥਨਾ ਦਾ ਜਵਾਬ ਲੈ ਕੇ ਆਉਂਦੀ ਹੈ. ਕੈਸ਼ੂਅਲ ਪ੍ਰੇਅਰਸ ਵਿਚ ਡਸ ਨਾਟ ਫੋਲੋ ਦ ਕੰਡੀਸ਼ਨਸ ਆਫ ਸਕ੍ਰਿਪਚਰ ਵਿਲ ਨੈਵਰ ਗੈਟ ਆਨਸਰਡ. ਜਿਹੜੀ ਆਪਾਂ ਉਂਝ ਹੀ ਪ੍ਰਾਰਥਨਾ ਕਰਨੇ ਆ ਜਿਹੜੀ ਪਰਮੇਸ਼ਰ ਦੀ ਵਚਨ ਦੀ ਕੰਡੀਸ਼ਨਾਂ ਨੂੰ ਪੂਰਾ ਨਹੀਂ ਕਰਦੀ ਉਹ ਜਵਾਬ ਲੈ ਕੇ ਨਹੀਂ ਆਉਂਦੀ. ਦੇਰ ਆਰ ਮੈਨੀ ਕੰਡੀਸ਼ਨਸ ਫੋਰ ਦਿਸ ਪ੍ਰੀਵੇਲਿੰਗ ਸਟ੍ਰਾਈਵਿੰਗ ਅਗੋਨਿਜ਼ਮਾਈ ਪ੍ਰੇਅਰ. ਬਹੁਤ ਸਾਰੇ ਆਪਣਾ ਕੀ ਕਹਿੰਦੇ ਕੰਡੀਸ਼ਨਾਂ ਹੈਗੀਆਂ ਨੇ ਜਿਹਦੇ ਜ਼ਰੀਏ ਅਸੀਂ ਜਿਹੜੇ ਗਿੜਗਿੜਾ ਕੇ ਪ੍ਰਾਰਥਨਾ ਕਰ ਸਕਦੇ ਹਾਂ ਅਤੇ ਆਪਣੀ ਪ੍ਰਾਰਥਨਾ ਦਾ ਜਵਾਬ ਲੈ ਸਕਦੇ ਹਾਂ. ਦੇ ਆਰ ਸਕੈਟਰਡ ਆਲ ਥਰੂ ਦ ਵਰਡ ਆਫ ਗੋਡ. ਇਹ ਜਿਹੜਾ ਉਹ ਜਿਹੜੇ ਕੰਡੀਸ਼ਨਾਂ ਹੈਗੀਆਂ ਨੇ ਉਹ ਅਲੱਗ ਅਲੱਗ ਜਗ੍ਹਾ 'ਤੇ ਪਰਮੇਸ਼ਰ ਦੇ ਵਚਨ ਲਿਖੀਆਂ ਨੇ. ਅ ਵਾਈਜ਼ ਪਰਸਨ ਵਿਲ ਗੈਦਰ ਆਲ ਇਟ ਟੁਗੇਦਰ ਸਟੱਡੀ ਗੋਡਸ ਵਰਡ ਐਂਡ ਪ੍ਰੇ ਅਕੋਰਡਿੰਗਲੀ. ਇੱਕ ਜਿਹੜਾ ਸਮਝਦਾਰ ਮਸੀਹ ਹੈਗਾ ਉਹ ਸਾਰਿਆਂ ਨੂੰ ਇਕੱਠਾ ਕਰ ਲੈਂਦਾ ਉਹਨਾਂ ਦਾ ਗਿਆਨ ਪ੍ਰਾਪਤ ਕਰਦਾ ਤੇ ਉਹਨਾਂ ਦੇ ਹਿਸਾਬ ਨਾਲ ਪ੍ਰਾਰਥਨਾ ਕਰਦਾ. ਆਈ ਹੈਵ ਗੈਦਰਡ ਅਬਾਊਟ 20 ਪੁਆਇੰਟਸ. ਮੈਂ 20 ਪੁਆਇੰਟ ਇਕੱਠੇ ਕੀਤੇ ਨੇ. ਸਮ ਆਫ ਇਟ ਇਜ਼ ਅ ਲਾਈਫਸਟਾਈਲ. ਕੁਝ ਜਿਹੜਾ ਉਹ ਸਾਡੇ ਜੀਵਨ ਜੀਣ ਦੇ ਤਰੀਕੇ ਨਾਲ ਮਹੀਆ ਹੈਗੇ ਨੇ. ਸਮ ਆਫ ਇਟ ਵੀ ਹੈਵ ਟੂ ਡੂ ਬਿਫੋਰ ਵੀ ਪ੍ਰੇ. ਕੁਝ ਇਹਦਾ ਆਪਾਂ ਪ੍ਰਾਰਥਨਾ ਕਰਨ ਤੋਂ ਪਹਿਲੇ ਕਰਨੀਆਂ ਨੇ. ਆਰ ਯੂ ਰੈਡੀ ਫੋਰ ਇਟ? ਕਿਆ ਤੁਸੀਂ ਤਿਆਰ ਹੋ? ਡੂ ਯੂ ਵਾਂਟ ਟੂ ਬੀ ਅ ਪਰਸਨ ਹੂ ਇਜ਼ ਹੈਵਿੰਗ ਪ੍ਰੀਵੇਲਿੰਗ ਪ੍ਰੇਅਰ? ਕਿਆ ਤੁਸੀਂ ਐਸਾ ਮਸੀਹ ਬਣਨਾ ਚਾਹੁੰਦੇ ਹੋ ਜਿਹੜਾ ਕਿ ਗਿੜਗਿੜਾ ਕੇ ਪ੍ਰਾਰਥਨਾ ਕਰ ਸਕੇ? ਦ ਨੰਬਰ 1. ਪਹਿਲਾ, ਆਸਕਿੰਗ ਗੋਡ ਅਕੋਰਡਿੰਗ ਟੂ ਦ ਸਕ੍ਰਿਪਚਰ. ਪਰਮੇਸ਼ਵਰ ਨੂੰ ਪ੍ਰਾਰਥਨਾ ਜੋ ਚੀਜ਼ ਮੰਗਣੀ ਜਿਹੜੇ ਕਿ ਪਰਮੇਸ਼ਵਰ ਦੇ ਵਚਨ ਦੇ ਹਿਸਾਬ ਨਾਲ ਲੱਗੀ ਹੈ. ਵੀ ਆਰ ਗੋਇੰਗ ਟੂ ਟੇਕ ਦ ਐਗਜ਼ਾਮਪਲ ਆਫ ਡੈਨੀਅਲ ਹੇਅਰ. ਅਤੇ ਆਪਾਂ ਡੈਨੀਅਲ ਦਾ ਉਦਾਹਰਣ ਲਵਾਂਗੇ. ਸਟਾਪ ਦ ਮਾਊਥ ਆਫ ਲਾਇਨਸ. ਉਹਨੇ ਸ਼ੇਰਾਂ ਦੇ ਮੂੰਹ ਬੰਦ ਕਰਤੇ. ਹੀ ਹੈਡ ਐਨ ਐਗਜ਼ਾਮਪਲ ਆਫ ਪ੍ਰੀਵੇਲਿੰਗ ਪ੍ਰੇਅਰ.
ਉਹ ਇੱਕ ਉਦਾਹਰਣ ਹੈਗਾ ਗਿੜਗਿੜਾ ਕੇ ਪ੍ਰਾਰਥਨਾ ਦਾ ਜਵਾਬ ਕਰਨ ਦਾ ਦ ਸਟੋਰੀ ਆਫ ਡੈਨੀਅਲ ਇਨ ਆਲ ਦ 12 ਚੈਪਟਰਸ ਜਿਹੜੇ ਦਾਨੀਅਲ ਦੀ 12 ਜਿਹੜੇ ਅਲੱਗ ਅਲੱਗ ਚੈਪਟਰਾਂ ਦੀ ਕਹਾਣੀ ਹੈਗੀ ਹੈ ਇਜ਼ ਅ ਸਟੋਰੀ ਆਫ ਪ੍ਰੇਅਰ ਉਹ ਪ੍ਰਾਰਥਨਾ ਦੇ ਬਾਰੇ ਹੈਗੀ ਹੈ ਵਨ ਆਫਟਰ ਦੀ ਅਦਰ ਸਕਸੈਸਫੁਲ ਪ੍ਰੀਵੇਲਿੰਗ ਪ੍ਰੇਅਰ ਉਹਦੇ ਜਿੰਨੇ ਵੀ ਉਹਨੇ ਪ੍ਰਾਰਥਨਾ ਕੀਤੀ ਉਹਨਾਂ ਦਾ ਉਹਨੂੰ ਜਵਾਬ ਮਿਲਿਆ ਦ ਫਸਟ ਚੈਪਟਰ ਇਜ਼ ਫੇਸਿੰਗ ਦ ਰੈਥ ਆਫ ਦ ਕਿੰਗ ਐਂਡ ਸਕਸੀਡਿੰਗ ਪਹਿਲਾ ਜਿਹੜਾ ਅਧਿਆਇ ਹੈਗਾ ਉਹਦੇ ਜਗ੍ਹਾ ਕਿ ਜਿਹੜਾ ਰਾਜਾ ਦਾ ਪ੍ਰਕੋਪ ਤੋਂ ਬਚਣਾ ਤੇ ਉਹਦੇ ਚ ਕਾਮਯਾਬ ਹੋਣਾ ਦ ਸੈਕੰਡ ਚੈਪਟਰ ਟਾਕਸ ਅਬਾਊਟ ਦ ਰਿਵੀਲੇਸ਼ਨ ਆਫ ਦ ਡ੍ਰੀਮ ਆਫ ਦ ਕਿੰਗ ਤੇ ਦੂਸਰਾ ਹੈਗਾ ਕਿ ਜਿਹੜਾ ਰਾਜਾ ਨੂੰ ਸੁਪਨ ਆਇਆ ਉਹਦਾ ਪ੍ਰਕਾਸ਼ਨ ਰੱਬ ਤੋਂ ਲੈ ਕੇ ਉਹਨੂੰ ਦੇਣਾ ਦ ਥਰਡ ਚੈਪਟਰ ਵੀ ਸੀ ਦਿਸ ਥਰੀ ਫਰੈਂਡਸ ਆਫ ਡੈਨੀਅਲ ਬੀਇੰਗ ਡਿਲੀਵਰਡ ਥਰੂ ਪ੍ਰੇਅਰ ਤੇ ਤੀਸਰਾ ਹੈਗਾ ਕਿ ਦਾਨੀਅਲ ਦੇ ਜਿਹੜੇ ਤਿੰਨ ਦੋਸਤ ਹੈਗੇ ਨੇ ਉਹ ਪ੍ਰਾਰਥਨਾ ਦੇ ਦੁਆਰਾ ਬਚਾਏ ਗਏ ਦ ਫੋਰਥ ਚੈਪਟਰ ਹੀ interprets the dream of the madness of the king te chauthe chapter vich jehda parmeshwar raja da swapan hega jehda ki pagla wala swapan siga oh bayan karna the fifth one interprets the writing on the wall te panjve vich ohne jehda apna diwar te likhi ki si ki cheez ohnu bayan kita the sixth chapter he is delivered from the mouth of lions te chheve chapter jo shera to di maan to bachaya gaya he come As we go on, we come to the ninth chapter. ਜਿਵੇਂ ਆਪਾਂ ਅੱਗੇ ਚੱਲਦੇ ਹਾਂ ਆਪਾਂ ਨੌਵੇਂ ਚੈਪਟਰ ਆਉਂਦੇ ਹਾਂ This is where we will see the real steps of agonizing prayer. ਅੱਤੇ ਆਪਾਂ ਉਹ ਸਟੈਪ ਦੇਖਾਂਗੇ ਉਹ ਆਪਣਾ ਗੱਲਾਂ ਦੇਖਾਂਗੇ ਜਿਹੜੇ ਕਿ ਇਸ ਪ੍ਰਾਰਥਨਾ ਮੇਲ ਖਾਂਦੀਆਂ ਨੇ In answer to his prayer, one of the greatest prophecy ever revealed in the scripture is revealed in the ninth chapter. ਜਿਹੜੀ ਪਰਮੇਸ਼ਰ ਦੇ ਬੱਚੇ ਨੇ ਸਭ ਤੋਂ ਕਈ ਭਵਿਸ਼ਿਆਵਾਂ ਚ ਜੋ ਜੀ ਖਾਸ ਚੀਜ਼ ਲਿਖੀ ਗਈ ਹੈ ਉਹ ਦਾਨੀਅਲ ਦੇ 9 ਦੇ 23 ਚ ਹੈਗੀ ਹੈ ਇਨ ਡੈਨੀਅਲ 9:23 ਦ ਬਾਈਬਲ ਸੇਜ਼ ਦੈਟ ਗੋਡ ਵਾਸ ਪਲੀਜ਼ਡ ਵਿਦ ਦ ਵੇ ਡੈਨੀਅਲ ਵਾਸ ਪ੍ਰੇਇੰਗ ਦੈਟ ਹੀ ਸੈਂਟ ਦੀ ਆਨਸਰ ਔਨ ਦ ਫਸਟ ਡੇ ਤੇ 9:23 ਦੱਸਦਾ ਹੈਗਾ ਕਿ ਪਰਮੇਸ਼ਵਰ ਉਹਨਾਂ ਦੀ ਪ੍ਰਾਰਥਨਾ ਤੋਂ ਇੰਨਾ ਖੁਸ਼ ਹੋਇਆ ਕਿ ਪਰਮੇਸ਼ਵਰ ਨੇ ਪਹਿਲੇ ਦਿਨ ਹੀ ਉਹਨਾਂ ਦੀ ਪ੍ਰਾਰਥਨਾ ਦਾ ਜਵਾਬ ਭੇਜਤਾ ਸੋ ਆਈ ਵਾਂਟਡ ਟੂ ਸਟੱਡੀ ਹਾਊ ਆਈ ਕੈਨ ਗੈਟ ਦੈਟ ਈਅਰ ਫਰੋਮ ਗੋਡ ਵੈਨ ਆਈ ਪ੍ਰੇ ਤੇ ਮੈਂ ਪਰਮੇਸ਼ਰ ਦੇ ਵਚਨ ਅਧਿਐਨ ਕੀਤਾ ਕਿ ਮੈਂ ਕਿਵੇਂ ਪ੍ਰਾਰਥਨਾ ਕਰ ਸਕਦਾ ਕਿ ਜਦੋਂ ਮੇਰੀ ਪ੍ਰਾਰਥਨਾ ਰੱਬ ਸੁਣੇ ਤੇ ਪਹਿਲੇ ਦਿਨ ਹੀ ਉਹਦਾ ਜਵਾਬ ਦੇਵੇ ਹਾਊ ਡਿਡ ਹੀ ਰਿਸੀਵ ਦਿਸ ਪਾਵਰ ਵਿਦ ਸੱਚ ਮਾਰਵਲਸ ਅਟੈਂਸ਼ਨ ਐਂਡ ਰੈਵਲੇਸ਼ਨ ਫਰੋਮ ਗੋਡ ਕਿਸ ਤਰ੍ਹਾਂ ਉਹਨੇ ਜਾਂ ਕਿਵੇਂ ਕਰਕੇ ਉਹਨੇ ਪਰਮੇਸ਼ਰ ਦੀ ਜਿਹੜੀ ਹੈ ਆਪਣਾ ਪ੍ਰਾਰਥਨਾ ਜਵਾਬ ਸੁਣਨ ਦੇ ਤਰੀਕੇ ਨੂੰ ਹਾਸਲ ਕੀਤਾ ਐਜ ਆਈ ਮੈਡੀਟੇਟਡ ਔਨ ਗੋਡਸ ਵਰਡ ਆਈ ਰਿਅਲਾਈਜ਼ਡ ਵਨ ਥਿੰਗ ਜਿਵੇਂ ਮੈਂ ਪਰਮੇਸ਼ਰ ਦੇ ਵਚਨ ਨੂੰ ਅਧਿਐਨ ਕਰਦਾ ਰਿਹਾ ਮੈਂ ਇੱਕ ਚੀਜ਼ ਆਪਣਾ ਦੇਖੀ ਗੋਡ ਹੈਸ ਗਿਵਨ ਅਸ ਆਲ ਦ ਪਾਵਰ ਐਂਡ ਬਲੈਸਿੰਗ ਔਨ ਦਿਸ ਅਰਥ ਪਰਮੇਸ਼ਵਰ ਨੇ ਇਹ ਜ਼ਮੀਨ 'ਤੇ ਜਿੰਨੀ ਤਾਕਤ ਜਾਂ ਆਪਣਾ ਬਲੈਸਿੰਗ ਹੈਗੀਆਂ ਨੇ ਅੱਛਾਈਆਂ ਹੈਗੀਆਂ ਨੇ ਉਹ ਸਾਨੂੰ ਦਿੱਤੀਆਂ ਨੇ ਵੀ ਹੈਵ ਟੂ ਓਨਲੀ ਯੂਜ਼ ਇਟ ਸਿਰਫ ਆਪਾਂ ਉਹਨਾਂ ਨੂੰ ਇਸਤੇਮਾਲ ਕਰਨਾ ਹੈ ਵੀ ਲਿਵ ਇਨ ਅ ਵਰਲਡ ਵੇਅਰ ਦੇਰ ਇਜ਼ ਲੋਟ ਆਫ ਐਨਰਜੀ ਸਟੋਰਡ ਅਪ ਅਸੀਂ ਉਹ ਜੇ ਸੰਸਾਰ 'ਚ ਰਹਿ ਰਹੇ ਹਾਂ ਉੱਥੇ ਬਹੁਤ ਸਾਰੀ ਚੀਜ਼ਾਂ ਇਕੱਠੀਆਂ ਨੇ ਦੇਰ ਆਰ ਫੋਰਸਿਸ ਅਰਾਊਂਡ ਅਸ ਅਬਵ ਅਸ ਬਿਲੋ ਅਸ ਐਵਰੀਵੇਅਰ ਦੇਰ ਇਜ਼ ਫੋਰਸ ਬਹੁਤ ਸਾਰੀ ਸ਼ਕਤੀਆਂ ਸਾਡੇ ਉੱਪਰ ਨੇ ਆਸ-ਪਾਸ ਦੇ ਥੱਲੇ ਨੇ ਸਾਰੇ ਚਾਰੋਂ ਪਾਸੇ ਹੈਗੀਆਂ ਨੇ ਇਨ ਗ੍ਰੇਡ 8 ਆਈ ਰਿਮੈਂਬਰ ਮਾਈ ਟੀਚਰ ਟੈਲਿੰਗ ਮੀ ਗ੍ਰੇਡ 8 ਹੀ ਮੈਨੂੰ ਯਾਦ ਹੈ ਮੇਰੇ ਅਧਿਆਪਕ ਨੇ ਕਿਹਾ ਹੀ ਸੈਡ ਦੇਰ ਇਜ਼ ਇਨਫ ਐਨਰਜੀ ਇਨ ਅ ਸਪੂਨ ਆਫ ਵਾਟਰ ਟੂ ਡਰਾਈਵ ਅ ਟ੍ਰੇਨ ਫਰਮ ਵਨ ਐਂਡ ਆਫ ਦ ਵਰਲਡ ਟੂ ਅਨਦਰ ਐਂਡ ਇਫ ਵੀ ਕੈਨ ਓਨਲੀ ਗੈਟ ਇਟ ਉਹ ਕਹਿੰਦਾ ਇੱਕ ਜਿਹੜਾ ਚਮਚ ਜਿੰਨਾ ਪਾਣੀ ਹੁੰਦਾ ਉਹਨੇ 'ਚ ਇੰਨੀ ਤਾਕਤ ਹੈਗੀ ਹੈ ਜੇ ਉਹਨੂੰ ਅਸੀਂ ਠੀਕ ਇਸਤੇਮਾਲ ਕਰੀਏ ਉਹ ਟ੍ਰੇਨ ਨੂੰ ਇੱਕ ਕੋਨੇ ਤੋਂ ਲੈ ਕੇ ਦੂਜੇ ਕੋਨੇ ਤੱਕ ਲਿਜਾ ਸਕਦੀ ਹੈ ਇਫ ਵੀ ਡਿਸਕਵਰ ਫਰਮ ਦ ਵਰਡ ਆਫ ਗੋਡ ਹਾਊ ਟੂ ਟੱਚ ਗੋਡ ਇਨ ਦ ਰਾਈਟ ਵੇ ਵੀ ਕੈਨ ਯੂਜ਼ ਦਿਸ ਐਨਰਜੀ ਦੈਟ ਗੋਡ ਦੈਟ ਪਾਵਰ ਦੈਟ ਗੋਡ ਹੈਸ ਗਿਵਨ ਟੂ ਬਿਲੀਵਰਸ ਜੇ ਅਸੀਂ ਪਰਮੇਸ਼ਵਰ ਦੇ ਵਚਨ 'ਚ ਉਹ ਜਿਹੜਾ ਰਹੱਸ ਹੈਗਾ ਕਿ ਜਿਸ ਦੇ ਕਾਰਨ ਅਸੀਂ ਰੱਬ ਨੂੰ ਛੂ ਸਕਦੇ ਹਾਂ ਗ੍ਰਹਿਣ ਕਰੀਏ ਤੇ ਅਸੀਂ ਉਹ ਚੀਜ਼ਾਂ 'ਚ ਕਾਮਯਾਬ ਹੋ ਸਕਦੇ ਹਾਂ ਇਨ ਦ ਫਿਜ਼ੀਕਲ ਰੈਲਮ In the physical world, sharirika sansar ich you touch God in the right way, you will find the answer come forth. Je aapa parmeshwar nu theek tarike na chhuange te jawab milega. If you cultivate in this on the ground correctly, you can reap a harvest. Je aapa sahi tarike na fasal upjavange te aapa nu fasal apna vaava karke milegi. If you follow the conditions of aerodynamics, the plane will fly above the clouds. Je aapa aerodynamics de jehde principle ohna nu apply karange te jahaz uda sakde ha. The laws are already there. ਜਿਹੜੇ ਲਾਜ਼ ਹੈਗੇ ਨੇ ਤਰੀਕੇ ਨੇ ਉਹ ਉੱਥੇ ਹੈਗੇ ਨੇ ਵੀ ਹੈਡ ਓਨਲੀ ਡਿਸਕਵਰ ਦ ਵੇ ਟੂ ਯੂਜ਼ ਇਟ ਸਿਰ ਆਪਾਂ ਨੂੰ ਉਹ ਤਰੀਕਾ ਪਤਾ ਕਰਨਾ ਹੈ ਜਿੰਦੇ ਜ਼ਰੀਏ ਉਹ ਕਰ ਸਕਦੇ ਆ ਕੰਮ ਇਟ ਆਲਸੋ ਅਪਲਾਈਜ਼ ਦ ਸੇਮ ਵੇ ਇਨ ਦ ਸਪਿਰਚੁਅਲ ਲੈਵਲ ਉਵੇਂ ਇਹ ਜਿਹੜੀ ਗੱਲਾਂ ਹੈਗੀਆਂ ਨੇ ਰੂਹਾਨੀ ਚ ਕੰਮ ਕਰਦੀਆਂ ਨੇ ਹੇਅਰ ਗੋਡ ਰਿਸਪੌਂਡਸ ਟੂ ਦ ਬਿਲੀਵਰ
who comes to him in their kavi meeting the conditions athe parmeshwar odo apna jara masih prarthna karda hai jawab dinde ne jado jere halaat ne conditions ne puriyan hundiyan ne we are speaking about touching the almightiness of god ਅਸੀਂ ਗੱਲ ਕਰ ਰਹੇ ਹਾਂ ਜਦੋਂ ਜਿੱਥੇ ਅਸੀਂ ਜਿਹੜਾ ਮਹਾਨ ਪਰਮੇਸ਼ਵਰ ਹੈਗਾ ਉਹਨੂੰ ਛੂ ਸਕਦੇ ਹਾਂ ਟੱਚ ਦ ਪਾਵਰ ਆਫ ਗੋਡ ਪਰਮੇਸ਼ਵਰ ਦੀ ਤਾਕਤ ਨੂੰ ਛੂ ਸਕਦੇ ਹਾਂ ਦੈਟ ਇਜ਼ ਹਾਊ ਡੈਨੀਅਲ ਸਟਾਰਟਡ ਜਿਸ ਤਰ੍ਹਾਂ ਡੈਨੀਅਲ ਨੇ ਸ਼ੁਰੂਆਤ ਕੀਤੀ ਡੈਨੀਅਲ 9:2 ਡੈਨੀਅਲ 9 ਦਾ 2 ਹੀ ਸੈਡ ਇਨ ਦ ਫਰਸਟ ਈਅਰ ਆਫ ਦ ਆਫ ਹਿਸ ਰੇਨ ਆਈ ਡੈਨੀਅਲ ਅੰਡਰਸਟੂਡ ਬਾਈ ਦ ਬੁਕਸ ਦ ਨੰਬਰ ਆਫ ਈਅਰਸ ਵੇਅਰ ਆਫ ਦ ਵਰਡ ਆਫ ਦ ਲਾਰਡ ਕੇਮ ਟੂ ਜਰੀਮਾਇਆ ਦ ਪ੍ਰੋਫਿਟ that he would accomplish 70 years in the desolation of Jerusalem. ogna us rajya ke pehle varsh mein mu daniel ne shastra ke dwara samajh liya ke jerusalem ki ujjal dasha jehovah ke bhavan ke he began with the earnest study of the word of god unne parmeshwar da jara vachan hega unda gehan adhyan kita the most basic condition to touch the almighty god is through the word of god jehdi mudde wali gall hai ke jinde zariye assi parmeshwar nu chhu sakne ha oh parmeshwar da vachan hega we have to analyze god's word apan nu parmeshwar de vachan da adhyan karna hai compare verse to verse ਪਰਮੇਸ਼ਵਰ ਦੇ ਵਚਨ ਦੇ ਜਿਹੜੇ ਲਾਈਨ ਹੈਗੀਆਂ ਉਹਨਾਂ ਨੂੰ ਮਿਲਾਣਾ ਹੈ ਰੀਡ ਗੋਡਸ ਵਰਡ ਅਗੇਨ ਐਂਡ ਅਗੇਨ ਬਾਰ ਬਾਰ ਪਰਮੇਸ਼ਵਰ ਦੇ ਵਚਨ ਨੂੰ ਪੜ੍ਹਨਾ ਹੈ ਸਟੱਡੀ ਗੋਡਸ ਵਰਡ ਅਧਿਐਨ ਕਰਨਾ ਹੈ ਐਂਡ ਦੈਨ ਗੋਡ ਵਿਲ ਗਿਵ ਯੂ ਦ ਇਲੂਮੀਨੇਸ਼ਨ ਫਿਰ ਪਰਮੇਸ਼ਵਰ ਜਿਹੜਾ ਪ੍ਰਕਾਸ਼ਨ ਹੈਗਾ ਸਾਡੇ ਤੇ ਜ਼ਾਹਰ ਕਰੇਗਾ ਯੂ ਸੀ ਇਨ ਡੈਨੀਅਲ 9:17 ਹੀ ਪ੍ਰੇਸ ਕੌਸ ਥਾਈ ਫੇਸ ਟੂ ਸ਼ਾਈਨ ਅਪਨ ਥਾਈ ਸੈਂਚੂਰੀ 9:17 ਯੂ ਕੈਨ ਓਕੇ ਐਂਡ ਦੈਨ He says the favor of God is not something it is everything for us oh kehnda parmeshwar da jehda anugrah hai ga koi khaas nahi hai oh sade utthe sab kuch hai ga all the goodness that is found in us is comes from god jehdi vi achhai sade andar hagi hai oh sab rab vallo aundi hai we must study and read god's word sanu adhyan karna chahida bar bar parmeshwar da vachan padhna chahida if you have a prayer request je tode koi prarthna di request hagi hai you have to study god's word ਤੇ ਤੁਹਾਨੂੰ ਪਰਮੇਸ਼ਰ ਦਾ ਵਚਨ ਪੜ੍ਹਨਾ ਚਾਹੀਦਾ ਵੇਅਰ ਡਸ ਮਾਈ ਰਿਕੁਐਸਟ ਸਟੈਂਡ ਇਨ ਗੋਡਸ ਵਰਡ ਕਿ ਪਰਮੇਸ਼ਰ ਦੇ ਵਚਨ ਹੀ ਮੇਰੀ ਜਿਹੜੀ ਪ੍ਰਾਰਥਨਾ ਹੈਗੀ ਉਹ ਕਿੱਥੇ ਹੈਗੀ ਹੈ ਗੈਟ ਹੋਲਡ ਆਫ ਗੋਡਸ ਵਰਡ ਫਸਟ ਪਹਿਲੇ ਪਰਮੇਸ਼ਰ ਦਾ ਵਚਨ ਪਕੜਨਾ ਚਾਹੀਦਾ ਦੈਨ ਪ੍ਰੇ ਅਕੋਰਡਿੰਗ ਟੂ ਗੋਡਸ ਵਰਡ ਫਿਰ ਉਹਦੇ ਪਰਮੇਸ਼ਰ ਦੇ ਵਚਨ ਦੇ ਹਿਸਾਬ ਨਾਲ ਪ੍ਰਾਰਥਨਾ ਕਰਨੀ ਚਾਹੀਦੀ ਹੈ ਗੋਡ ਲਿਸਨਸ ਟੂ ਯੂ ਵੈਨ ਯੂ ਪ੍ਰੇ ਅਕੋਰਡਿੰਗ ਟੂ ਹਿਸ ਵਰਡ ਪਰਮੇਸ਼ਰ ਤੁਹਾਡੀ ਪ੍ਰਾਰਥਨਾ ਨੂੰ ਉਦੋਂ ਸੁਣਦੇ ਨੇ ਜਦੋਂ ਅਸੀਂ ਪਰਮੇਸ਼ਰ ਦੇ ਵਚਨ ਦੇ ਹਿਸਾਬ ਨਾਲ ਪ੍ਰਾਰਥਨਾ ਕਰਨੇ ਆ ਬਿਕੋਜ਼ ਇਨ ਬਾਈਬਲ ਸੇਜ਼ ਰੋਮਨਸ 10:8 ਕਿਉਂਕਿ ਰੋਮੀਓ 10:8 ਕਹਿੰਦਾ ਹੈ ਬਟ ਵਾਟ ਸੇਥ ਇਟ ਦ ਵਰਡ ਇਜ਼ ਨਾਈ ਟੂ ਥੀ ਈਵਨ ਇਨ ਥਾਈ ਮਾਉਥ ਇਨ ਥਾਈ ਹਾਰਟ ਦੈਟ ਇਜ਼ ਦ ਵਰਡ ਆਫ ਫੇਥ ਵਿਚ ਵੀ ਪ੍ਰੀਚ ਪਰੰਤੂ ਇਹ ਕੀ ਕਹਤਾ ਹੈ ਇਹ ਕਿ ਵਚਨ ਤੇਰੇ ਨਿਕਟ ਹੈ ਤੇਰੇ ਮੂੰਹ ਮੇ ਹੈ ਤੇਰੇ ਮਨ ਮੇ ਹੈ ਇਹ ਵਹੀ ਵਿਸ਼ਵਾਸ ਕਾ ਵਚਨ ਹੈ ਜੋ ਹਮ ਪ੍ਰਚਾਰ ਕਰਤੇ ਹੈ ਐਸ ਵੀ ਸਟੱਡੀ ਐਂਡ ਮੈਡੀਟੇਟ ਗੋਡਸ ਵਰਡ ਜਿਵੇਂ ਆ ਪਰਮੇਸ਼ਰ ਦੇ ਵਚਨ ਨੂੰ ਪੜ੍ਹਨੇ ਆ ਤੇ ਸਮਝਨੇ ਆ ਐਸ ਵੀ ਈਟ ਗੋਡਸ ਵਰਡ ਜਿਵੇਂ ਅਸੀਂ ਪਰਮੇਸ਼ਰ ਦੇ ਵਚਨ ਨੂੰ ਖਾ ਲੈਨੇ ਆ ਐਸ ਵੀ study to find where the my prayer less rests in god's word jadon assi parmeshwar de vachan ya pata lagane ha ki jehdi meri prarthana hai ki unde bare parmeshwar da vachan ki kehnda hai the lord holy spirit will come to reveal phir pavitra atma sade te zahir karde ne in john 16:13 he says yohanna 16 de 13 vachan kehnda hai how be it when the spirit of truth is come he will guide you into all truth for he shall not speak of himself but whatsoever he shall hear that he will speak and he will show you things to come oh kehnda parantu jab vah arthat satya ka atma aayega to tumhe sab satya ka marg batayega kyunki vah apni or se na kahega parantu jo kuch sunega wahi kahega aur aane wali baatein tumhe batayega when I give myself to the study of god's word jidon si apne aap nu parmeshwar de adhyan de adheen kar lenne ha I am laying the foundation of the first step to touch the almighty god te jidon si pehli oh neev khadi karne ha jinde te si parmeshwar nu chhu sakde ha to bring the answer for my prayer taaki jo saadi prarthana hegi hai parmeshwar da jawab deve without word of god our prayers are like throwing stones at an object which may or may not hit ਬਿਨਾਂ ਪਰਮੇਸ਼ਰ ਦੇ ਵਚਨ ਤੋਂ ਜਦੋਂ ਅਸੀਂ ਪ੍ਰਾਰਥਨਾ ਕਰਦੇ ਹਾਂ ਤਾਂ ਅਸੀਂ ਉਸ ਤਰ੍ਹਾਂ ਕਰਨਾ ਜਦੋਂ ਅਸੀਂ ਪੱਥਰ ਮਾਰਨੇ ਆ ਪਰ ਅਸੀਂ ਦਿਸ਼ਾ ਨਹੀਂ ਜਾਣਦੇ ਦੈਟ ਇਜ਼ ਵਾਈ ਆਈ ਕੈਨ ਨਾਟ ਸਟ੍ਰੈਸ ਮੋਰ ਇਨਫ ਅਬਾਊਟ ਰੀਡਿੰਗ ਗੋਡਸ ਵਰਡ ਇਸ ਕਰਕੇ ਮੈਂ ਜਿੰਨਾ ਤਾਈਓ ਬਾਰ ਬਾਰ ਜ਼ੋਰ ਦੇਣਾ ਕਿ ਸਾਨੂੰ ਪਰਮੇਸ਼ਰ ਦੇ ਵਚਨ ਨੂੰ ਪੜ੍ਹਨਾ ਚਾਹੀਦਾ ਵੈਨ ਯੂ ਬਿਲਡ ਦ ਟਰੂਥ ਇਨ ਯੋਰਸੈਲਫ ਅਬਾਊਟ ਗੋਡਸ ਵਰਡ ਜਦੋਂ ਅਸੀਂ
ਪਰਮੇਸ਼ਵਰ ਦੀ ਸੱਚਾਈ ਦਾ ਸੱਚ ਨੂੰ ਆਪਣੇ ਅੰਦਰ ਬਣਾ ਲੈਂਦੇ ਹਾਂ ਯੂ ਆਰ ਲੇਇੰਗ ਹੈਂਡਸ ਔਨ ਦ ਹੈਮ ਆਫ ਦ ਗਾਰਮੈਂਟ ਆਫ ਗੋਡ ਉਹਦਾ ਅਸੀਂ ਪਰਮੇਸ਼ਵਰ ਦਾ ਜਿਹੜਾ ਕਹਿੰਦੇ ਨੇ ਚੋਗਾ ਹੈਗਾ ਉਹਨੂੰ ਛੂ ਲੈਂਦੇ ਹਾਂ ਇਟ ਬਿਗਿਨਸ ਦੇਅਰ ਉੱਥੋਂ ਸ਼ੁਰੂਆਤ ਹੈਗੀ ਹੈ ਇਫ ਪੀਪਲ ਹੂ ਰੈਫਿਊਜ਼ ਟੂ ਰੀਡ ਦ ਬਾਈਬਲ ਜਿਹੜੇ ਲੋਕ ਪਰਮੇਸ਼ਵਰ ਦੇ ਵਚਨ ਨੂੰ ਨਹੀਂ ਪੜ੍ਹਦੇ ਸਟੱਡੀ ਦ ਬਾਈਬਲ ਉਹਦਾ ਅਧਿਐਨ ਨਹੀਂ ਕਰਦੇ ਦੇ ਹੈਵ ਨੋ ਓਪਰਚੁਨਿਟੀ ਟੂ ਹੋਲਡ ਦ ਗਾਰਮੈਂਟ ਆਫ ਗੋਡ ਉਹ ਪਰਮੇਸ਼ਵਰ ਦੇ ਚੋਗੇ ਨੂੰ ਛੂ ਨਹੀਂ ਸਕਦੇ ਦ ਸੈਕਿੰਡ ਇੰਪੋਰਟੈਂਟ ਥਿੰਗ ਇਨ ਪ੍ਰੀਵੇਲਿੰਗ ਪ੍ਰੇਅਰ ਇਨ ਸਟ੍ਰਾਈਵਿੰਗ ਪ੍ਰੇਅਰ ਇਨ ਅੰਡਰਸਟੈਂਡਿੰਗ ਪ੍ਰੇਅਰ ਜਿਹੜਾ ਦੂਸਰੀ ਸ਼ਰਤ ਹੈਗੀ ਹੈ ਜਿਹਦੇ ਜ਼ਰੀਏ ਅਸੀਂ ਇਹ ਗਿੜਗਿੜਾ ਕੇ ਕਰਨ ਵਾਲੀ ਪ੍ਰਾਰਥਨਾ ਨੂੰ ਸਮਝ ਸਕਦੇ ਹਾਂ ਫੇਥ ਦੈਟ ਗੋਡ ਇਜ਼ ਏਬਲ ਟੂ ਡੂ ਵਾਟ ਹੀ ਇਜ਼ ਰਿਟਨ ਇਨ ਸਕ੍ਰਿਪਚਰ ਕਿ ਸਾਨੂੰ ਵਿਸ਼ਵਾਸ ਹੋਣਾ ਚਾਹੀਦਾ ਕਿ ਜੋ ਕੁਝ ਪਰਮੇਸ਼ਵਰ ਨੇ ਵਚਨ ਲਿਖਿਆ ਹੈਗਾ ਉਹਨੂੰ ਪੂਰਾ ਕਰਨ ਦੀ ਤਾਕਤ ਰੱਖਦਾ ਯੂ ਮੇ ਥਿੰਕ ਓ ਇਟ ਇਜ਼ ਆਈ ਬਿਲੀਵ ਗੋਡ ਇਜ਼ ਏਬਲ ਟੂ ਡੂ ਤੁਸੀਂ ਕਹੋਗੇ ਵੀ ਮੈਂ ਵਿਸ਼ਵਾਸ ਕਰਦਾ ਰੱਬ ਕਰ ਸਕਦਾ ਹੈ ਬਟ Let me explain. Maybe then you will see what I'm talking about. ਪਰ ਮੈਂ ਤੁਹਾਨੂੰ ਇਹਨੂੰ ਬਿਆਨ ਕਰਾਂਗਾ ਤੁਹਾਨੂੰ ਸਮਝ ਆਏਗਾ ਮੈਂ ਕੀ ਕਹਿਣਾ ਚਾਹ ਰਿਹਾ Hebrews 11:6 the Bible says. ਇਬਰਾਨੀਆਂ 11 ਦਾ 6 ਕਹਿੰਦਾ ਹੈ But without faith it is impossible to please him. For he that cometh to God must believe that he is and that he is a rewarder of them that diligently seek him. ਉਹ ਕਹਿੰਦਾ ਔਰ ਵਿਸ਼ਵਾਸ ਬਿਨਾ ਉਸੇ ਪ੍ਰਸੰਨ ਕਰਨਾ ਅਨਹੋਣਾ ਹੈ ਕਿਉਂਕਿ ਪਰਮੇਸ਼ਵਰ ਕੇ ਪਾਸ ਆਨੇ ਵਾਲੇ ਕੋ ਵਿਸ਼ਵਾਸ ਕਰਨਾ ਚਾਹੀਏ ਕਿ ਵਹ ਹੈ ਔਰ ਆਪਣੇ ਖੋਜਨੇ ਵਾਲੋਂ ਕੋ ਪ੍ਰਤੀਫਲ ਦਿੱਤਾ ਹੈ ਆਵਰ ਪ੍ਰੇਅਰ ਸ਼ੁਡ ਬੀ ਅਕੰਪਨੀਡ ਬਾਈ ਦਿਸ ਫੇਥ ਸਾਡਾ ਜਿਹੜੀ ਪ੍ਰਾਰਥਨਾ ਹੈਗੀ ਏ ਇਸ ਵਿਸ਼ਵਾਸ ਦੇ ਨਾਲ ਹੋਣੀ ਚਾਹੀਦੀ ਹੈ ਮੈਨੀ ਟਾਈਮ ਵੈਨ ਵੀ ਪ੍ਰੇ ਵੀ ਆਈਦਰ ਪ੍ਰੇ ਬਿਕੋਜ਼ ਵੀ ਹੈਵ ਟੂ ਪ੍ਰੇ ਔਰ ਬਿਕੋਜ਼ ਵੀ ਆਰ ਕੰਪੈਲਡ ਟੂ ਪ੍ਰੇ ਔਰ ਬਿਕੋਜ਼ ਵੀ ਵਾਂਟ ਟੂ ਬੀ ਇੰਪ੍ਰੈਸਿਵ ਔਨ ਸਮਬਡੀ ਐਲਸਸ ਸਾਈਟ ਅਸੀਂ ਜਦੋਂ ਕਈ ਵਾਰੀ ਜੇ ਨਹੀਂ ਤਾਂ ਜੇ ਇਸ ਤਰ੍ਹਾਂ ਪ੍ਰਾਰਥਨਾ ਨਹੀਂ ਕਰਦੇ ਸਾਡੀ ਪ੍ਰਾਰਥਨਾ ਤਿੰਨ ਤਰੀਕੇ ਨਾਲ ਹੁੰਦੀ ਹੈ ਪਹਿਲਾਂ ਕਿ ਅਸੀਂ ਪ੍ਰਾਰਥਨਾ ਤਾਂ ਕਰਨੀ ਹੈਗੀ ਹੈ ਦੂਸਰੀ ਹੈਗੀ ਅਸੀਂ ਉਂਝ ਹੀ ਪ੍ਰਾਰਥਨਾ ਕਰ ਲੈਂਦੇ ਹਾਂ ਤੀਸਰਾ ਹੈਗਾ ਵੀ ਕਿਸੇ 'ਤੇ ਅਸੀਂ ਪ੍ਰਭਾਵ ਪਾਉਣ ਵਾਸਤੇ ਪ੍ਰਾਰਥਨਾ ਕਰਦੇ ਪਏ ਹਾਂ ਵੀ ਮਸਟ ਕਮ ਟੂ ਗੋਡ ਵਿਦ ਐਂਡ ਅਮੇਜ਼ਮੈਂਟ ਆਫ ਹੂ ਗੋਡ ਇਜ਼ ਅਸੀਂ ਜਦੋਂ ਪਰਮੇਸ਼ਵਰ ਦੀ ਹਜ਼ੂਰੀ ਜਾਂਦੇ ਹਾਂ ਅਤੇ ਪਰਮੇਸ਼ਵਰ ਦੀ ਜਿਹੜੀ ਮਹਾਨਤਾ ਹੈਗੀ ਹੈ ਜਿਹੜਾ ਵਿਸ਼ਾਲ ਪਰਮੇਸ਼ਵਰ ਹੈਗਾ ਉਹਦਾ ਸਾਨੂੰ ਉਹਦਾ ਅੰਦਾਜ਼ਾ ਹੋਣਾ ਚਾਹੀਦਾ ਹਾਊ ਡੂ ਵੀ ਗੋ ਇਫ ਵੀ ਗੋ ਟੂ ਮੀਟ ਦ ਪ੍ਰਾਈਮ ਮਿਨਿਸਟਰ ਵੀ ਹੈਵ ਦੈਟ ਐਟੀਟਿਊਡ ਦੈਟ ਵੀ ਆਰ ਗੋਇੰਗ ਟੂ ਮੀਟ ਅ ਗ੍ਰੇਟ ਪਰਸਨ ਦੈਟ ਆਲ ਕਮਸ ਓਵਰ ਅਸ ਜਦੋਂ ਅਸੀਂ ਮੰਨ ਲਓ ਕਿਸੇ ਪ੍ਰਧਾਨ ਮੰਤਰੀ ਨੂੰ ਮਿਲਣ ਜਾਂਦੇ ਹਾਂ ਤਾਂ ਅਸੀਂ ਆਮ ਤਰੀਕੇ ਨਾਲ ਚਲੇ ਜਾਂਦੇ ਸਾਡੇ ਅੰਦਰ ਇੱਕ ਖਾਸ ਭਾਵਨਾ ਉਤਪੰਨ ਹੁੰਦੀ ਹੈ ਡੂ ਵੀ ਫੀਲ ਐਨੀਵੇਅਰ ਕਲੋਜ਼ਰ ਵੈਨ ਲਾਈਕ ਦੈਟ ਵੈਨ ਵੀ ਕਮ ਟੂ ਮੀਟ ਗੋਡ ਇਨ ਪ੍ਰੇਅਰ ਕਿਆ ਅਸੀਂ ਜਦੋਂ ਰੱਬ ਨੂੰ ਪ੍ਰਾਰਥਨਾ ਕਰਨ ਜਾਂਦੇ ਹਾਂ ਉਸ ਤਰ੍ਹਾਂ ਦਾ ਸਾਡੇ ਮਨ ਦੀ ਭਾਵਨਾ ਹੁੰਦੀ ਹੈ ਮੈਨੀ ਟਾਈਮਸ ਵੀ ਕਮ ਹਾਫ ਸਲੀਪੀ ਔਰ ਸੋ ਮੈਨੀ ਥਿੰਗਸ ਇਨ ਮਾਈਂਡ ਯੂ ਸੀ ਵੈਨ ਯੂ ਗੋ ਟੂ ਮੀਟ ਦ ਪ੍ਰਾਈਮ ਮਿਨਿਸਟਰ ਨਥਿੰਗ ਐਲਸ ਇਨ ਯੂਰ ਮਾਈਂਡ ਅਦਰ ਦੈਨ ਟੂ ਸੀ ਹਿਮ ਟੂ ਸਪੀਕ ਟੂ ਹਿਮ ਕਿਤੋਂ ਵਾਰ ਕਈ ਵਾਰ ਜਦੋਂ ਪ੍ਰਾਰਥਨਾ ਕਰਨੇ ਆ ਰੱਬ ਨੂੰ ਤਾਂ ਅਸੀਂ ਅੱਧੇ ਸੁੱਤੇ ਹੁੰਦੇ ਹਾਂ ਸਾਡਾ ਧਿਆਨ ਕਿਸੇ ਹੋਰ ਪਾਸੇ ਹੁੰਦਾ ਹੈ ਪਰ ਜੇ ਅਸੀਂ ਪ੍ਰਾਈਮ ਮਿਨਿਸਟਰ ਮਿਲਣ ਜਾਂਦੇ ਹਾਂ ਸਾਡੀ ਪੂਰੀ ਜਿਹੜੀ ਮਨ ਦੀ ਇਕਾਗਰਤਾ ਹੁੰਦੀ ਹੈ ਉਹਨੂੰ ਮਿਲਣ ਵਾਲੇ ਪਾਸੇ ਹੁੰਦੀ ਹੈ ਔਰ ਦ ਯੰਗ ਪੀਪਲ ਇਫ ਦੇ ਵਾਂਟ ਟੂ ਮੀਟ ਦੇਅਰ ਪੌਪ ਸਟਾਰ ਹਾਊ ਡੂ ਦੇ ਗੋ ਵਿਦ ਫੁੱਲ ਐਂਥੂਜ਼ੀਆਜ਼ਮ ਮੰਨ ਲਓ ਜਿਵੇਂ ਜਵਾਨ ਬੱਚੇ ਕਿਸੇ ਨੂੰ ਉਹਨਾਂ ਨੇ ਪੌਪ ਸਟਾਰ ਨੂੰ ਮਿਲਣਾ ਹੈ ਉਹ ਪੂਰੀ ਮਨ ਦੀ ਜੋਸ਼ ਦੇ ਨਾਲ ਜਾਂਦੇ ਹੈਗੇ ਨੇ ਬਟ ਵੀ ਡੋਂਟ ਕਮ ਟੂ ਗੋਡ ਲਾਈਕ ਦੈਟ ਅਸੀਂ ਉਸ ਤਰ੍ਹਾਂ ਰੱਬ ਦੇ ਕੋਲ ਨਹੀਂ ਆਉਂਦੇ ਵੀ ਆਰ ਨੋਟ ਇਵਨ ਸ਼ੋਰ ਇਫ ਗੋਡ ਇਜ਼ ਦੇਅਰ ਸਾਨੂੰ ਕਈ ਵਾਰੀ ਪਤਾ ਹੀ ਨਹੀਂ ਹੁੰਦਾ ਕਿ ਵਾਕਈ ਉੱਥੇ ਰੱਬ ਹੈਗਾ ਵੇ ਕਿ ਨਹੀਂ ਹੈਗਾ ਵੀ ਮਸਟ ਕਮ ਇਨ ਅਮੇਜ਼ਮੈਂਟ ਟੂ ਗੋਡ ਸਾਡੇ ਅੰਦਰ ਉਹ ਭਾਵਨਾ ਹੁੰਦੀ ਜੀ ਦੇ ਉਹ ਵਿਚਾਰ ਹੋਣੇ ਚਾਹੀਦੇ ਨੇ ਕਿ ਰੱਬ ਦੇ ਬਾਰੇ ਵੀ ਮਸਟ ਰਿਮੈਂਬਰ ਦੈਟ ਹੀ ਇਜ਼ ਦ ਕ੍ਰੀਏਟਰ ਦ ਕ੍ਰੀਏਟਰ ਆਫ ਦ ਐਂਟਾਇਰ ਯੂਨੀਵਰਸ ਇਜ਼ ਸੱਚ ਅ ਗ੍ਰੇਟ ਗੋਡ ਦੈਟ ਦੇਰ ਇਜ਼ ਨੋ ਵਨ ਔਨ ਅਰਥ that deserves honor as much as he deserves it sanu aas ji da bare pata hona chahiye ki oh parmeshwar kol chalne ha jinne aakash te prithvi di rachna kiti us parmeshwar kol chalne ha jehda sab cheez nu bananda te chalanda hai ga that is the attitude which you need to come for prayer that when you come to god you are coming in the presence of this great almighty god sanu aas kar us tarah di bhavana honi chahidi hai ki jidon si rab kol janne ha te si ik mahaan jinda parmeshwar aap ko challe gaya we should learn from abraham when he was asking the god about sodom and gomorrah he said I am but dust and ashes lord let me speak ਆਪਾਂ ਨੂੰ ਇਬਰਾਹਿਮ ਕੋਲ ਸਿੱਖਣਾ ਚਾਹੀਦਾ ਜਦੋਂ ਸਦੋਮ ਦੇ ਗਮੋਰਾ ਵੱਲ ਗੱਲ ਕਰਦਾ ਸੀ ਉਹਨੇ ਰੱਬ ਨੂੰ ਕਿਹਾ ਪਰਮੇਸ਼ਵਰ ਮੈਂ ਤਾਂ ਮਿੱਟੀ ਦੇ ਬਰਾਬਰ ਹੈਗਾ ਵਾਂ ਮੈਂ ਤੈਨੂੰ ਕੋਈ ਕੁਝ ਕਿਵੇਂ ਪੁੱਛ ਸਕਦਾ ਹੈਗਾ ਵਾਂ ਦ ਥਰਡ ਥਿੰਗ ਵਿਚ ਇਜ਼ ਇੰਪੋਰਟੈਂਟ ਟੂ ਹੈਵ ਪ੍ਰੀਵੇਲਿੰਗ ਪ੍ਰੇਅਰ ਇਜ਼ ਵੀ ਕੈਨੋਟ ਹੈਵ ਸੈਲਫ ਸਰਵਿੰਗ ਸੈਲਫਿਸ਼ ਪ੍ਰੇਅਰਸ ਜਾਂ ਤੀਸਰੀ ਖਾਸ ਗੱਲ ਹੈਗੀ ਹੈ ਉਹ ਪ੍ਰਾਰਥਨਾ ਕਰਨੀ ਜਿਹਦਾ ਜਵਾਬ ਮਿਲੇ ਕਿ ਉਹ ਸਾਡੀ ਜਿਹੜੀ ਹੈਗੀ ਹੈ ਸਾਡੇ ਖੁਦ ਤੇ ਆਪਣਾ ਨਿੱਜੀ ਆਪਣਾ ਕਹਿੰਦੇ ਸੈਲਫਿਸ਼ਨੈਸ ਤੇ ਨਹੀਂ ਹੋਣੀ ਚਾਹੀਦੀ ਜੇਮਸ 4:3 ਦ ਬਾਈਬਲ ਸੇਜ਼ ਜੇਮਸ 4:3 ਕਹਿੰਦਾ ਵਚਨ ਈ ਆਸਕ ਐਂਡ ਰਿਸੀਵ ਨਾਟ ਬਿਕੋਜ਼ ਯੂ ਆਸਕ ਅਮਿਸ
that he may consume it upon your lusts. ਉਹ ਕਹਿੰਦਾ ਅਸੀਂ ਪ੍ਰਾਰਥਨਾ ਕਰਦੇ ਹਾਂ ਪਰ ਸਾਨੂੰ ਮਿਲਦਾ ਨਹੀਂ ਕਿਉਂਕਿ ਉਹ ਜਿਹੜੀ ਪ੍ਰਾਰਥਨਾ ਕਰਦੇ ਹਾਂ ਅਸੀਂ ਆਪਣੀ ਵਾਸਨਾਵਾਂ ਨੂੰ ਪੂਰਾ ਕਰ ਸਕਨੇ ਆ ਦੇਰ ਇਜ਼ ਅ ਡਿਫਰੈਂਸ ਬਿਟਵੀਨ ਨੀਡ ਐਂਡ ਲਸਟ ਕੋ ਬਹੁਤ ਫਰਕ ਹੈਗਾ ਕਿ ਜ਼ਰੂਰਤ ਦਾ ਤੇ ਵਾਸਨਾ ਦਾ ਬਾਰ ਇਟਸ ਅ ਵੈਰੀ ਫਾਈਨ ਲਾਈਨ ਉਹਦੀ ਇੱਕ ਬੜੀ ਪਤਲੀ ਰੇਖਾ ਹੈਗੀ ਹੈ The Bible says you are in, allowed to pray for your needs. ਪਰਮੇਸ਼ਰ ਦਾ ਵਚਨ ਕਹਿੰਦਾ ਕਿ ਤੁਸੀਂ ਆਪਣੀ ਜ਼ਰੂਰਤਾਂ ਵਾਸਤੇ ਪ੍ਰਾਰਥਨਾ ਕਰ ਸਕਦੇ ਹੋ But the Bible discourages praying for the lust. ਪਰ ਪਰਮੇਸ਼ਰ ਦਾ ਵਚਨ ਜਿਹੜਾ ਹੈ ਵਾਸਨਾ ਵਾਸਤੇ ਪ੍ਰਾਰਥਨਾ ਕਰਨ ਤੋਂ ਮਨਾ ਕਰਦਾ ਹੈ To understand the difference between need and lust, you have to study God's word. ਇਹ ਦੋਨਾਂ ਦਾ ਫਰਕ ਜਾਣਨ ਵਾਸਤੇ ਜ਼ਰੂਰੀ ਹੈਗਾ ਕਿ ਅਸੀਂ ਪਰਮੇਸ਼ਰ ਦੇ ਵਚਨ ਦਾ ਅਧਿਐਨ ਕਰੀਏ Usually, lust is described like this in God's word when you read it. ਜਦੋਂ ਵਚਨ ਪੜਾਂਗੇ ਤੇ ਜਿਹੜਾ ਲਸਟ ਹੈਗਾ ਵਾਸਨਾ ਹੈਗੀ ਇਸ ਤਰ੍ਹਾਂ ਬਿਆਨ ਕੀਤੀ ਗਈ ਹੈ ਇਫ ਯੂ ਡਿਜ਼ਾਇਰ ਸਮਥਿੰਗ ਮੋਰ ਦੈਨ ਈਵਨ ਦੋ ਗੋਡ ਇਜ਼ ਸੇਇੰਗ ਨੋ ਯੂ ਡਿਜ਼ਾਇਰ ਇਟ ਮੋਰ ਦੈਨ ਦੈਟ ਦੈਨ ਦੈਟ ਬਿਕਮਸ ਲਸਟ ਪਰਮੇਸ਼ਰ ਦੇ ਵਚਨ ਨੇ ਜਿੰਨਾ ਮਤਲਬ ਹੈਗਾ ਕਿ ਜਿਹੜੀ ਚੀਜ਼ ਰੱਬ ਤੁਹਾਨੂੰ ਮਨਾ ਕਰ ਰਿਹਾ ਤੁਸੀਂ ਉਹਨੂੰ ਫਿਰ ਵੀ ਲੈਣ ਦੀ ਇੱਛਾ ਰੱਖੋ ਤੇ ਉਹਨੂੰ ਵਾਸਨਾ ਕਹਿੰਦੇ ਨੇ ਇਟ ਕੁਡ ਬੀ ਐਨੀਥਿੰਗ ਉਹ ਕੋਈ ਵੀ ਚੀਜ਼ ਹੋ ਸਕਦੀ ਹੈ ਹਾਰਮਫੁਲ ਔਰ ਹਾਰਮਲੈਸ ਥਿੰਗ ਭਾਵੇਂ ਉਹ ਅੱਗੇ ਕਹਿੰਦੇ ਨੁਕਸਾਨ ਪਹੁੰਚਾਉਣ ਵਾਲੀ ਹੋਵੇ ਜਾਂ ਬਿਨਾਂ ਨੁਕਸਾਨ ਪਹੁੰਚਾਉਣ ਵਾਲੀ ਹੋਵੇ ਇਟ ਇਜ਼ ਡਿਜ਼ਾਇਰਿੰਗ ਫੋਰ ਸਮਥਿੰਗ ਵਿਚ ਦ ਵਰਡ ਆਫ ਗੋਡ ਸੇਜ਼ ਨੋ ਵੀ ਡਿਜ਼ਾਇਰ ਇਟ ਮੋਰ ਐਂਡ ਮੋਰ ਐਂਡ ਦੈਟ ਇਜ਼ ਲਸਟ ਇਹ ਉਹ ਚੀਜ਼ ਹੈਗੀ ਹੈ ਜਿਹਨੂੰ ਆਪਾਂ ਨੂੰ ਪਰਮੇਸ਼ਰ ਦਾ ਵਚਨ ਜਿਹਦੇ ਬਾਰੇ ਮਨਾ ਕਰਦਾ ਹੈਗਾ ਪਰ ਫਿਰ ਵੀ ਅਸੀਂ ਉਹਨੂੰ ਹਾਸਲ ਕਰਨ ਦੀ ਇੱਛਾ ਰੱਖਦੇ ਹਾਂ ਸੋ ਵੀ ਹੈਵ ਟੂ ਐਨਾਲਾਈਜ਼ ਇਟ ਤੇ ਇਸ ਕਰਕੇ ਆਪਾਂ ਨੂੰ ਇਹਨੂੰ ਸਮਝਣਾ ਜ਼ਰੂਰੀ ਹੈ ਨੋਬਡੀ ਕੈਨ ਟੀਚ ਯੂ ਦੈਟ ਕੋਈ ਤੁਹਾਨੂੰ ਨਹੀਂ ਸਿਖਾ ਸਕਦਾ ਦ ਵਰਡ ਆਫ ਗੋਡ ਕੈਨ ਟੀਚ ਯੂ ਸਿਰਫ ਪਰਮੇਸ਼ਰ ਦਾ ਵਚਨ ਸਿਖਾ ਸਕਦਾ ਹੈ ਵਾਟ ਇਜ਼ ਮਾਈ ਨੀਡ ਇਜ਼ ਡਿਫਰੈਂਟ ਫਰੋਮ ਵਾਟ ਯੂ ਨੀਡ ਜੋ ਮੇਰੀ ਜ਼ਰੂਰਤ ਹੈਗੀ ਉਹ ਤੁਹਾਡੀ ਜ਼ਰੂਰਤ ਅਲੱਗ ਹੈਗੀ ਯੂ ਕੈਨ ਨਾਟ ਪੁੱਟ ਅ ਬਲੈਂਕਟ ਡਿਸਕ੍ਰਿਪਸ਼ਨ ਔਨ ਦਿਸ ਆਪਾਂ ਸਾਰਿਆਂ ਨੂੰ ਇੱਕੋ ਇੱਕ ਸਮਾਨ ਨਹੀਂ ਕਰ ਸਕਦੇ ਇਟਸ ਆਲ ਅ ਮੈਟਰ ਆਫ ਦੀ ਹਾਰਟ ਇਹ ਸਭ ਦਿਲ ਦੇ ਨਾਲ ਤਾਲੁਕ ਰੱਖਦਾ ਹੈ ਸੋ ਨੰਬਰ 4 ਚੌਥਾ ਇਜ਼ ਅ ਕਲੀਅਰ ਕੌਂਸ਼ੀਅੰਸ ਬਿਟਵੀਨ ਬਿਫੋਰ ਗੋਡ ਐਂਡ ਮੈਨ ਇਹ ਹੈਗਾ ਕਿ ਸਾਡਾ ਜਿਹੜਾ ਵਿਵੇਕ ਹੈਗਾ ਉਹ ਇਨਸਾਨ ਤੇ ਰੱਬ ਦੇ ਸਾਹਮਣੇ ਸਾਫ਼ ਹੋਣਾ ਚਾਹੀਦਾ ਇਨ 1 ਜੋਨ 3 20 ਟੂ 22 ਦ ਬਾਈਬਲ ਸੇਜ਼ ਪਹਿਲਾ ਯੋਹੰਨਾ 3 20 ਤੋਂ 21 ਕਹਿੰਦਾ ਫੋਰ ਇਫ ਆਵਰ ਹਾਰਟ ਕੰਡੈਮਸ ਗੋਡ ਇਜ਼ ਗ੍ਰੇਟਰ ਦੈਨ ਆਵਰ ਹਾਰਟ ਐਂਡ ਨੋਏਥ ਆਲ ਥਿੰਗਸ ਬਿਲਵਡ If our heart condemns us not, then we have confidence towards God. And whatsoever we ask, we receive of Him because we keep His commandments and do those things which are pleasing in His sight. Hallelujah. Hallelujah. As we follow the first 2-3 steps, ਜਿਵੇਂ ਅਸੀਂ ਪਹਿਲੇ ਦੋ ਤਿੰਨ ਸਟੈਪਸ ਨੂੰ ਆਪਣਾ ਦੇ ਮਗਰ ਚੱਲਨੇ ਆ ਐਸ ਵੀ ਸਟੱਡੀ ਗੋਡਸ ਵਰਡ ਜਿਵੇਂ ਅਸੀਂ ਪਰਮੇਸ਼ਰ ਦੇ ਵਚਨ ਦਾ ਅਧਿਐਨ ਕਰਨੇ ਆ ਐਸ ਵੀ ਐਨਾਲਾਈਜ਼ ਗੋਡਸ ਵਰਡ ਜਿਵੇਂ ਅਸੀਂ ਪਰਮੇਸ਼ਰ ਦੇ ਵਚਨ ਨੂੰ ਹੋਰ ਸਮਝਦੇ ਆ ਦੇਰ ਇਜ਼ ਅਨਦਰ ਸਾਈਡ ਇਫੈਕਟ ਵਿਚ ਇਜ਼ ਟੇਕਿੰਗ ਪਲੇਸ ਇੱਕ ਹੋਰ ਉਹਦਾ ਦ੍ਰਿਸ਼ਟੀਕੋਣ ਹੈਗਾ ਜਿਹੜਾ ਉਹ ਸਾਹਮਣੇ ਆਉਂਦਾ ਹੈ ਇਟਸ ਅ ਬੈਨੀਫਿਟ ਉਹ ਫਾਇਦੇ ਦਾ ਹੈਗਾ ਇਟ ਇਜ਼ ਟ੍ਰੇਨਿੰਗ ਯੋਰ ਕੌਨਸ਼ੀਅੰਸ ਉਹ ਸਾਡੇ ਵਿਵੇਕ ਨੂੰ ਜਿਹੜਾ ਹੈਗਾ ਉਹਨੂੰ ਟ੍ਰੇਨ ਕਰਦਾ ਹੈਗਾ ਇਟ ਇਜ਼ ਟ੍ਰੇਨਿੰਗ ਯੋਰ ਕੌਨਸ਼ੀਅੰਸ ਅਕੋਰਡਿੰਗ ਟੂ ਗੋਡਸ ਵਰਡ ਉਹ ਸਾਡੇ ਵਿਵੇਕ ਨੂੰ ਪਰਮੇਸ਼ਵਰ ਦੇ ਵਚਨ ਦੇ ਨਾਲ ਮੇਲ ਦੇ ਸਾਹਮਣਾ ਕਰਦਾ ਹੈ ਦੈਟ ਇਜ਼ ਵੇਅਰ ਨੰਬਰ 4 ਕਮਸ ਇਨ ਦੈਟ ਵੀ ਹੈਵ ਟੂ ਹੈਵ ਅ ਕਲੀਅਰ ਕੌਨਸ਼ੀਅੰਸ ਬਿਫੋਰ ਗੋਡ ਜਿੱਥੇ ਚੌਥਾ ਪੁਆਇੰਟ ਆਉਂਦਾ ਹੈਗਾ ਕਿ ਸਾਡਾ ਜਿਹੜਾ ਵਿਵੇਕ ਹੈਗਾ ਰੱਬ ਦੇ ਸਾਹਮਣੇ ਸ਼ੁੱਧ ਹੋਣਾ ਚਾਹੀਦਾ ਹੈ ਐਂਡ ਬਿਕੋਜ਼ ਵੀ ਹੈਵ ਅ ਕਲੀਅਰ ਕੌਨਸ਼ੀਅੰਸ ਵੀ ਵਿਲ ਸਟਾਰਟ ਡੂਇੰਗ ਥਿੰਗਸ ਵਿਚ ਇਜ਼ ਪਲੀਜ਼ਿੰਗ ਇਨ ਗੋਡ ਸਾਈਟ ਕਿਉਂਕਿ ਸਾਡਾ ਜਿਹੜਾ ਵਿਵੇਕ ਹੈਗਾ ਸ਼ੁੱਧ ਹੈਗਾ ਇਸ ਕਰਕੇ ਅਸੀਂ ਰੱਬ ਦੇ ਸਾਹਮਣੇ ਉਹ ਗੱਲਾਂ ਕਰਾਂਗੇ ਜਿਹੜੀਆਂ ਰੱਬ ਨੂੰ ਪਸੰਦ ਹੈਗੀਆਂ ਨੇ ਹਾਲੇਲੂਇਆ ਹਾਲੇਲੂਇਆ ਆਲ ਆਫ ਯੂ ਆਰ ਐਕਸਾਈਟਡ ਆਈ ਡੋਨਟ ਸੀ ਦੈਟ ਐਕਸਾਈਟਮੈਂਟ ਬਟ ਐਨੀਵੇ ਆਮ ਗਲੈਡ ਯੂ ਵਿਲ ਬੀ ਐਕਸਾਈਟਡ ਨੰਬਰ 5 ਯੂ ਵਿਲ ਬੀ ਟਰੂਲੀ ਐਕਸਾਈਟਡ ਨੰਬਰ ਜਿਹੜਾ 5 ਹੈਗਾ ਤੁਸੀਂ ਵਾਕਈ ਉਤੇਜਿਤ ਹੋਵੋਗੇ ਅ ਪਿਓਰ ਹਾਰਟ ਇੱਕ ਸ਼ੁੱਧ ਮਨ ਸਾਮ 66:18 ਸਾਮ 66:18 ਇਫ ਆਈ ਰਿਗਾਰਡ ਇਨਿਕੁਇਟੀ ਇਨ ਮਾਈ ਹਾਰਟ ਦ ਲਾਰਡ ਵਿਲ ਨਾਟ ਹੀਅਰ ਮੀ ਉਹ ਕਹਿੰਦਾ ਯਦੀ ਮੈਂ ਮਨ ਮੇ ਅਨਰਥ ਬਾਤ ਸੋਚਤਾ ਤੋ ਪ੍ਰਭੂ ਮੇਰੀ ਨਾ ਸੁਣਤਾ ਇਟਸ ਵੈਰੀ ਇੰਟਰਸਟਿੰਗ ਸੋ ਆਈ ਵਾਸ ਆਸਕਿੰਗ ਗੋਡ ਵਾਟ ਇਜ਼ ਥਿਸ ਰਿਗਾਰਡ ਮੈਂ ਰੱਬ ਨੂੰ ਪੁੱਛ ਰਿਹਾ ਸੀ ਵੀ ਇਹ ਜਿਹੜਾ ਗੱਲ ਰੱਬ ਦੀ ਬਿਨਾ ਅਨਰਥ ਦੇ ਬੰਨਾ ਕੀ ਮਤਲਬ ਹੈ ਸੋ ਆਈ ਸਟਾਰਟਡ ਟੂ ਸਰਚ ਦ ਸਕ੍ਰਿਪਚਰ ਤੇ ਮੈਂ ਵਚਨ ਦੇ ਲੱਭਣਾ ਸ਼ੁਰੂ ਕੀਤਾ ਬਿਕਾਜ਼ ਆਫਟਰ ਆਈ ਟੀਚ ਯੂ ਇਫ ਆਈ ਡੋਨਟ ਡੂ ਇਟ ਆਈ ਵਿਲ ਬੀ ਥਰੋਨ ਅਵੇ ਯੂ ਨੋ ਕਿਉਂਕਿ ਜੇ ਸਰ ਮੈਂ ਤੁਹਾਨੂੰ ਸਿਖਾਵਾਂ ਕਰਾਂ ਨਾ ਤੇ ਮੈਂ ਵੀ ਰੱਬ ਨੂੰ ਨਕਾਰ ਦੇਗਾ ਨੋ ਨੋ ਇਫ ਆਈ ਡੋਨਟ ਡੂ ਵਾਟ ਆਈ ਐਮ ਟੀਚਿੰਗ ਯੂ ਆਈ ਵਿਲ ਬੀ ਥਰੋਨ ਆਊਟ ਯਾ ਬਈ ਮਤਲਬ ਓਕੇ ਸੋ ਦੀ ਰਿਗਾਰਡ ਮੀਨਸ ਰੈਸਪੈਕਟ ਸਿਨ ਇਨ ਮਾਈ ਹਾਰਟ ਰਿਸਪੈਕਟ ਸਿਨ ਇਨ ਮਾਈ ਹਾਰਟ ਇਫ ਆਈ ਰਿਗਾਰਡ ਰਿਗਾਰਡ ਮਤਲਬ ਆਈ ਰੈਸਪੈਕਟ ਸਿਨ
The word regard means respect. जरा regard दे वर्ड मतलब उन्हीं पे इज्जत करता हूँ। What does it say? यदि मैं मन में अनर्थ बात सोचता तो प्रभु मेरी ना सुनता। It's a very poor translation in the Bible. If I regard iniquity in my heart means if I give respect to sin in my heart. कहना जे मैं अपने अंदर मेरे मन में जर पाप है ओनू रब तो वड्डा समझा या रिस्पेक्ट करा। The Bible encourages us to hate sin. परमेश्वर का वचन सानू पाप तो घृणा करन नु कहंदा है। Respect to sin means पाप दा आदर करना मतलब है। We want to keep it in our heart. असी ओ गुनाह नु अपने दिल च छुपा के रखना चाहते हैं। We want to give place in it. असे ओ साडे दिल च उंदी जगह हैगी है। Give it importance. ओनु खासियत देने हैं। Take care of it. ओंदा ख्याल रखने हैं। Feed it. ओनु तैयार करने हैं। And make it grow. That's what it means. If I regard iniquity in my heart, the Lord will not hear me. वो कहना है जेम मैं अपने मानने जब अनर्थ बात सोचांगा ते रब मेरी नहीं सुनेगा। James 1:23-24 the Bible says. James एक दा तेई ते चौवी कहना है। For any man be a hearer of the word and not a doer, he is like a man beholding his face in the glass. And for he beholdeth himself and goes his way straight away forgetting. What manner of man he was. क्योंकि जो कि वचन का सुनने वाला हो और उस पर चलने वाला ना हो तो वह उस मनुष्य के समान है जो अपना स्वाभाविक मुंह दर्पण में देखता है इसलिए कि वह अपने आप को देखकर चला जाता है परंतु भूल जाता है कि मैं कैसा था. Let's say you buy an appliance. मान लो आपा कोई अप्लायंस खरीदया. Let's say microwave. मान लो माइक्रोवेव खरीदी. A book comes with it. ਉਹਨਾਂ ਕਿਤਾਬ ਆਉਂਦੀ ਹੈ. ਟੂ ਆਪਰੇਟ ਇਟ ਯੂ ਹੈਵ ਟੂ ਰੀਡ ਦ ਬੁੱਕ ਟੂ ਅੰਡਰਸਟੈਂਡ ਹਾਊ ਟੂ ਆਪਰੇਟ ਇਟ. ਜੇ ਉਹਨੂੰ ਆਪਾਂ ਪਤਾ ਕਰਨਾ ਹੈ ਕਿਵੇਂ ਚਲਾਉਣਾ ਹੈਗਾ ਉਹਨੂੰ ਪੜ੍ਹਨਾ ਜ਼ਰੂਰੀ ਹੈ. ਇਫ ਯੂ ਜਸਟ ਵਾਂਟ ਟੂ ਗਿਵ ਅ ਗਿਫਟ ਯੂ ਵੋਂਟ ਰੀਡ ਦ ਬੁੱਕ. ਸੋਰੀ, ਯੂ ਵਾਂਟ ਟੂ ਗਿਵ ਦ ਗਿਫਟ ਐਸ ਅਪਲਾਇੰਸ ਐਸ ਅ ਗਿਫਟ ਯੂ ਵੋਂਟ ਰੀਡ ਦ ਬੁੱਕ. ਜੇ ਆਪਾਂ ਕਿਸੇ ਨੂੰ ਅਪਲਾਇੰਸ ਗਿਫਟ ਕਰਨਾ ਹੈਗਾ ਫਿਰ ਸਾਨੂੰ ਉਹ ਆਪਣਾ ਮੈਨੂਅਲ ਪੜ੍ਹਨ ਦੀ ਲੋੜ ਨਹੀਂ ਹੈਗੀ. ਬਟ ਵੀ ਰੀਡ ਦ ਬਾਈਬਲ ਲਾਈਕ ਇਟ ਇਜ਼ ਅ ਕੈਜੂਅਲ ਥਿੰਗ. ਪਰ ਜਿਹੜਾ ਪ੍ਰਵੇਸ਼ ਦਾ ਵਚਨ ਹੈਗਾ ਅਸੀਂ ਬੜੇ ਆਮ ਤਰੀਕੇ ਨਾਲ ਪੜ੍ਹਨੇ ਆ. ਵੀ ਰੀਡ ਇਟ whether we want to do it or not is the question which we have to answer ourselves. Asi jo to padhne ha par sawal aunda hai jis jo padhde pe ha kya us nu karna chahnde ha ki nahi karna chahnde. The Bible is faithful, it will show us who we are. Bible vishwas yogya hai ge oh sanu darpan dikhandi hai asi kidda de hage ha. So we have family prayer, when we read Proverbs the Bible shows what exactly our kids did that day. ਅਤੇ ਸਾਡੇ ਜਦੋਂ ਫੈਮਿਲੀ ਪ੍ਰੇਅਰ ਹੁੰਦੀ ਹੈ ਅਤੇ ਨੀਤੀ ਵਚਨ ਪੜ੍ਹਨੇ ਆ ਤਾਂ ਸਾਨੂੰ ਪਤਾ ਲੱਗ ਜਾਂਦਾ ਸਾਡੇ ਬੱਚਿਆਂ ਨੇ ਅੱਜ ਕੀ ਕੀਤਾ. ਦੇਰ ਆਰ 31 ਪ੍ਰੋਵਰਬਸ ਐਵਰੀ ਡੇ ਇਟ ਵਿਲ ਸ਼ੋ ਇਟ ਦੇਮ ਅਸ ਵਾਟ ਦੇ ਡਿਡ ਦੈਟ ਡੇ ਮੋਸਟਲੀ. ਅਤੇ 31 ਪ੍ਰੋਵਰਬ ਨੀਤੀ ਵਚਨ ਹੈਗੇ ਨੇ ਉਹ ਹਰ ਵਾਰ ਪਤਾ ਲੱਗਦਾ ਕਿ ਉਹਨਾਂ ਨੇ ਕੀ ਕੀਤਾ. ਵੈਦਰ ਵੀ ਓਬੇ ਇਟ ਔਰ ਨੋਟ ਡਿਪੈਂਡਸ ਔਨ ਹਾਊ ਯੂ ਸਟੱਡੀ ਇਟ. ਭਾਵੇਂ ਅਸੀਂ ਉਹਨੂੰ ਉਹਦਾ ਕਹਿਣਾ ਮੰਨਣਾ ਜਾਂ ਨਹੀਂ ਮੰਨਣਾ ਇਹ ਉਸ ਚੀਜ਼ 'ਤੇ ਨਿਰਭਰ ਕਰਦਾ ਕਿ ਅਸੀਂ ਵਚਨ ਨੂੰ ਕਿਵੇਂ ਪੜ੍ਹਨੇ ਆ. ਇਫ ਯੂ ਵਾਂਟ ਟੂ ਆਪਰੇਟ ਦ ਅਪਲਾਇੰਸ ਯੂ ਹੈਵ ਟੂ ਸਟੱਡੀ ਦ ਮੈਨੂਅਲ ਥਰੋਲੀ. ਅਤੇ ਜੇ ਅਸੀਂ ਉਹ ਅਪਲਾਇੰਸ ਨੂੰ ਇਸਤੇਮਾਲ ਕਰਨਾ ਹੈਗਾ ਤਾਂ ਜ਼ਰੂਰ ਹੈ ਕਿ ਉਹਦਾ ਜਿਹੜਾ ਮੈਨੂਅਲ ਹੈਗਾ ਉਹਨੂੰ ਚੰਗੀ ਤਰ੍ਹਾਂ ਪੜ੍ਹੀਏ. ਪਿਓਰ ਹਾਰਟ ਕਮਸ ਫਰੋਮ ਸਟੱਡੀਇੰਗ ਗੋਡਸ ਵਰਡ. ਸ਼ੁੱਧ ਮਨ ਜਿਹੜਾ ਹੈਗਾ ਉਹ ਸਿਰਫ ਪਰਮੇਸ਼ੁਰ ਦਾ ਵਚਨ ਪੜ੍ਹਨ ਦੇ ਨਾਲ ਆਉਂਦਾ. ਸਾਮ 119 ਦ ਬਾਈਬਲ ਸੇਜ਼ ਦਾ ਵਰਡ ਹੈਵ ਆਈ ਹਿਡ ਇਨ ਮਾਈ ਹਾਰਟ ਦੈਟ ਆਈ ਮੇ ਨਾਟ ਸਿਨ ਅਗੇਂਸਟ ਥੀ. ਸਾਮ 119 ਕਹਿੰਦਾ ਹੈਗਾ ਕਿ ਤੇਰਾ ਵਚਨ ਮੈਂ ਆਪਣੇ ਦਿਲ ਵਿੱਚ ਛੁਪਾਇਆ ਹੈਗਾ ਤਾਂ ਕਿ ਮੈਂ ਤੇਰੇ ਖਿਲਾਫ ਗੁਨਾਹ ਨਾ ਕਰਾਂ. ਇਨ ਸਾਮ 51:6 ਹੀ ਸੇਜ਼ ਬਿਹੋਲਡ ਦਾ ਵਾਸ ਡਿਜ਼ਾਇਰਡ ਟਰੂਥ ਇਨ ਦੀ ਇਨਵਰਡ ਥਾਟਸ. 51:6 ਕਹਿੰਦਾ ਦੇਖ ਤੂੰ ਹਿਰਦੇ ਕੀ ਸੱਚਾਈ ਸੇ ਪ੍ਰਸੰਨ ਹੋਤਾ ਹੈ ਔਰ ਮੇਰੇ ਮਨ ਹੀ ਸੇ ਗਿਆਨ ਸਿਖਾਏਗਾ. ਸਮਟਾਈਮਸ ਵੀ ਆਰ ਰਾਈਟ ਐਸ ਪਰ ਦ ਲਾ ਬਟ ਮੋਰਲੀ ਵੀ ਕੁਡ ਬੀ ਰੋਂਗ. ਕਈ ਵਾਰ ਅਸੀਂ ਕਾਨੂੰਨ ਦੇ ਤੌਰ ਤੇ ਠੀਕ ਹੁੰਨੇ ਆ ਪਰ ਵਿਵੇਕ ਦੇ ਤੌਰ ਤੇ ਅਸੀਂ ਗਲਤ ਹੁੰਨੇ ਆ. ਟੁਡੇ ਕੋਰਟਸ ਡਿਸਾਈਡ ਔਨ ਦ ਬੇਸਿਸ ਆਫ ਲਾਅ ਨਾਟ ਦ ਬੇਸਿਸ ਆਫ ਮੋਰਲ ਲਾਅ. ਅੱਜ ਕੱਲ ਜਿਹੜੇ ਕੋਰਟਸ ਹੈਗੇ ਨੇ ਉਹ ਜਿਹੜੇ ਫੈਸਲੇ ਕਰਦੀਆਂ ਨੇ ਉਹ ਕਾਨੂੰਨ ਦੇ ਹਿਸਾਬ ਨਾਲ ਕਰਦੀਆਂ ਨੇ ਵਿਵੇਕ ਦੇ ਹਿਸਾਬ ਨਾਲ ਨਹੀਂ ਕਰਦੀਆਂ. ਸੋ ਗੋਡ ਬਟ ਗੋਡ ਇਜ਼ ਡਿਫਰੈਂਟ ਹੀ ਵਾਂਟਸ ਦ ਟਰੂਥ ਫਰੋਮ ਦੀ ਕੌਨਸ਼ੀਅੰਸ. ਪਰ ਪਰਮੇਸ਼ੁਰ ਦਾ ਜਿਹੜਾ ਵਚਨ ਸੱਚਾਈ ਹੈਗੀ ਹੈ ਉਹ ਸਾਡੇ ਵਿਵੇਕ ਦੀ ਸੱਚਾਈ ਨੂੰ ਪਹਿਚਾਣਦਾ. ਸੋ ਇਫ ਵੀ ਗਿਵ ਪਲੇਸ ਟੂ ਇਨਕੁਇਟੀ ਇਫ ਸਿਨ ਔਰ ਇਫ ਵੀ ਰਿਸਪੈਕਟ ਸਿਨ ਗੋਡ ਵਿਲ ਨਾਟ ਹੀਅਰ ਅਸ. ਤੇ ਜੇ ਅਸੀਂ ਆਪਣਾ ਗੁਨਾਹ ਦੇ ਵੱਲ ਰਹਾਂਗੇ ਜਾਂ ਗੁਨਾਹ ਦੀ ਇੱਜ਼ਤ ਕਰਾਂਗੇ ਫਿਰ ਪਰਮੇਸ਼ੁਰ ਸਾਡੀ ਨਹੀਂ ਸੁਣੇਗਾ. ਸੋ ਵੀ ਕਮ ਟੂ ਦ 6th ਵਨ ਨਾਓ. ਤੇ ਆਪਾਂ 6ਵੇਂ ਤੇ ਆਨੇ ਆ. ਇਫ ਵੀ ਕਵਰ ਆਵਰ ਸਿਨਸ ਗੋਡ ਵਿਲ ਨਾਟ ਹੀਅਰ ਅਸ. ਜੇ ਅਸੀਂ ਆਪਣੇ ਗੁਨਾਹਾਂ ਨੂੰ ਛੁਪਾਉਂਦੇ ਰਹਿੰਦੇ ਆ ਫਿਰ ਰੱਬ ਸਾਡੀ ਨਹੀਂ ਸੁਣੇਗਾ. ਪ੍ਰੋਵਰਬਸ 28:13 ਦ ਬਾਈਬਲ ਸੇਜ਼. ਨੀਤੀ ਵਚਨ 28:13 ਕਹਿੰਦਾ ਹੈ ਹੀ ਦੈਟ ਕਵਰਥ ਹਿਸ ਸਿਨ ਸ਼ੈਲ ਨਾਟ ਪ੍ਰੋਸਪਰ ਹੂਐਵਰ ਕਨਫੈਸਥ ਐਂਡ ਫੋਰਸੇਕਥ ਦੈਮ ਸ਼ੈਲ ਹੈਵ ਮਰਸੀ.
वो कहने जो अपने अपराध छिपा रखता है उसका कार्य सफल नहीं होगा परंतु जो उनको मान लेता है और छोड़ भी देता है उस पर दया की जाएगी। We cannot postpone or ignore offences। जेड़ा अपने को offences है कहने जेड़ा अपन किसी दे बारे अपने मानने मला लगा है उन्होंने उसी postpone नहीं कर सकते। They have to be confessed and reconciled। वो जरूरी है कि असीं उनका पछतावा करिए ते अगे वधीए। Failure in this is failure in prayer। ते जे आपां उंदे अपना नाकामयाब होवांगे असीं प्रार्थना च वी नाकामयाब होवांगे। Failure in the sight of God, failure in the sight of man। जे आपां रब दी निगाह च नाकामयाब हैगे इंसान दी निगाह च नाकामयाब होवांगे। Failure as a Christian। ते आपां एक मसीह होंदे विच वी नाकामयाब होवांगे। So we'll go over the first one is study and analyze and understand God's word regarding the prayer that you're going to make। ते पहले आ गया कि जिहड़ी प्रार्थना असीं कर रहे हां जरूरी है कि असीं उस बारे परमेश्वर दा वचन की कहंदा है उन्हें पढ़िए तो उन्हें बारे समझिए। The second thing is come to God in faith with awe of who he is। ते दूसरा आ गया असीं विश्वास नाल रब को लाइए ते साडे मन विच ओ ख्याल होना चाहिदा है कि रब कितना महान ते शक्तिशाली हैगा। Third, don't pray according to your lust, pray according to your need। ते तीसरा है कि अपनी जिहड़ी प्रार्थना हैगी है वो अपनी जरूरत हिसाब नाल करिए ना कि वासनावां हिसाब नाल। नंबर 4 चौथा क्लियर कॉन्शियंस बिफोर गॉड एंड मैन ते तुहाड़ा जिहड़ा विवेक हैगा वो इंसान ते रब दे सामने शुद्ध होना चाहिदा है। नंबर 5 अ प्योर हार्ट पंजवा तुहाड़ा जिहड़ा मन है शुद्ध होना चाहिदा है। डोंट रिगार्ड इनइक्विटी डोंट रिस्पेक्ट सिन ते आपां नूं गुनाह नाल मेल नहीं रखना चाहिए आदर नहीं करना है। आदर नहीं करना यस। नंबर 6 डोंट कवर योर सिंस अपने जरा गुनाह उन्हें छुपाना नहीं हैगा। हैव द ह्यूमिलिटी टू कन्फेस एंड फॉरसेक इट एंड रिकनसाइल विद गॉड राइट अवे। जरूरी है कि अपना जरा गुनाह है गया उन्हें कबूल करिए उन्हें तो मुंह मोड़िए ते रब दे नाल साडा सीधा संबंध। नंबर 7 सातवां क्लीन हैंड्स साडे हाथ साफ होने चाहिए ने। साम 26:6 द बाइबल सेज भजन संहिता 26:6 कहता है आई विल वॉश माई हैंड्स इन इनोसेंसी सो आई विल कंपास थाइन अल्टर ओ लॉर्ड। वो कहते हैं मैं अपने हाथों में निर्दोषता के जल से धोऊंगा तब हे यहोवा मैं तेरी वेदी की प्रदक्षिणा करूंगा। प्रेयर इज योर कमिंग टू द अल्टर ऑफ गॉड प्रार्थना जड़ा है क्या है वो परमेश्वर की वेदी के नजदीक आना है। यू हैव टू कम एज एन इनोसेंट पर्सन आप जरूरी है कि असि की कहते हैं इनोसेंट बन के आपको लाइए। फर्स्ट तिमोथी 2:8 पॉल राइट्स लाइक दिस पहला टिमोथी 2:8 परमेश्वर का वचन कहता है आई विल देयरफॉर दैट मेन प्रे एवरीवेयर लिफ्टिंग अप होली हैंड्स विदाउट रथ एंड डाउटिंग। वो कहता है सो मैं चाहता हूं कि हर जगह पुरुष बिना क्रोध और विवेक के पवित्र हाथों को उठा कर प्रार्थना किया करें। क्लीन हैंड्स मींस नो डिफ्रॉडिंग एनीवेयर दे साफ आदा मतलब है कि असी किधर छल कपट ना करिए। वन फेमस सिन ऑफ क्रिश्चियंस आई विल टेल यू एक खास गुनाह जरा मसीह करते सांगा मैं। यू आर ड्राइविंग ओवर द स्पीड लिमिट कॉप स्टार्ट्स यू यू विल से सर आई नेवर ड्रोव ओवर स्पीड लिमिट। मान लो आप गलत तेजी तेज गड्डी चला रहे हैं तो पुलिस वाला रोक लेंदा तो असी कह रहे नहीं नहीं मैं तो ठीक गड्डी चला रहा सी। दैट इज नॉट क्लीन हैंड्स माय डियर ब्रदर्स एंड सिस्टर्स मेरे भैन भरा वो साफ हाथ नहीं है। क्लीन हैंड्स कम्स आउट ऑफ ए क्लीन हार्ट जेरे साफ हाथ ने वो शुद्ध मन के नाल आते हैं। यू सी एवरी एक्शन एवरी थॉट एवरीथिंग इज जज्ड एज पर स्क्रिप्चर इन द बाइबल परमेश्वर के वचन जो भी असं करने जो भी असं सोचने जो भी साढ़े विचार ने वह सब परमेश्वर के वचन के सामने होने चाहिए। वी ओवरलुक मेनी सिंस असं बहुत सारे गुना जो है उन्होंने नज़रअंदाज कर दें। बिकॉज वी डोंट अंडरस्टैंड स्क्रिप्चर बिकॉज वी हैव नॉट स्टडीड स्क्रिप्चर बिकॉज वी हैव नॉट एनालाइज स्क्रिप्चर क्योंकि असं वचन पढ़िया नहीं वचन समझा नहीं वचन की कहना चाह रहे उन्हें बारे पता नहीं। समटाइम्स वी डोंट इवन नो वॉट सिन इज कई बार सानू पता नहीं होंदा कि जो असीं कर रहे हैं वो गुनाह हैगा। दैट्स अ वेरी सैड स्टेट माय डियर ब्रदर्स ए बड़ी दुख भरी जगह हैगी है। सो नंबर 8 आठवां सेटल डिस्प्यूट्स एंड ग्रीवियंसेस विद अदर ब्रदर्स एंड सिस्टर्स जे साडा किसी भैन या भरा दे प्रति मन मुटाव हैगा तो जरूरी है कि असीं उन्हें नाल जोड़ बराबर करिए। मैथ्यू 5:23-24 मती 5:23-24 कहता है देयरफॉर इफ यू ब्रिंग योर गिफ्ट टू द अल्टर एंड रिमेंबर दैट योर ब्रदर हैज समथिंग अगेंस्ट यू लीव योर गिफ्ट बिफोर द अल्टर एंड गो योर वे फर्स्ट बी रिकनसाइल्ड टू योर ब्रदर एंड देन कम एंड ऑफर द गिफ्ट। वो कहते हैं इसलिए यदि तू अपनी भेंट वेदी पर लाए और वहां तू स्मरण करे कि मेरे भाई के मन में मेरी और कुछ विरोध है तो अपनी भेंट वही वेदी के सामने छोड़ दे
और जाकर पहले अपने भाई से मेल मिलाप कर तब आकर अपनी भेंट चढ़ा। Oh, we come to God. Here, Lord, my whole life is on the altar. I'm giving you my tithe. I'm giving you everything. God says, go first settle. ਅਸੀਂ ਰੱਬ ਕੋਲ ਅੰਨਿਆ ਕਹਿੰਦੇ ਹਾਂ ਰੱਬ ਮੈਂ ਆਧੀਆ ਦਿੰਦਾ ਮੇਰਾ ਸਾਰਾ ਜੀਵਨ ਤੈਨੂੰ ਸਮਰਪਿਤ ਹੈਗਾ ਪਰ ਰੱਬ ਕਹਿੰਦਾ ਜੇ ਤੇਰਾ ਕਿਸੇ ਆਪਣੇ ਭਰਾ ਦੇ ਨਾਲ ਵੈਰ ਭਾਵ ਹੈਗਾ ਤੇ ਪਹਿਲੇ ਜਾ ਕੇ ਉਹਦਾ ਉਹ ਫੈਸਲਾ ਕਰ ਇਟ ਡਸ ਨਾਟ ਸੇ ਗੋ ਐਂਡ ਸੈਟਲ ਇਟ ਇਟ ਸੇਜ਼ ਰਿਕਨਸਾਈਲ ਉਹ ਸਿਰਫ ਇਹ ਨਹੀਂ ਕਹਿੰਦਾ ਕਿ ਜਾ ਕੇ ਉਹਦਾ ਸਿੱਧਾ ਕਰ ਲਓ ਕਹਿੰਦਾ ਵੀ ਉਸ ਤਰ੍ਹਾਂ ਕਰ ਰਿਹਾ ਤੇਰੇ ਹਾਲਾਤ ਹੋਣ ਕਿ ਜਿੱਦਾਂ ਉਹ ਹਾਲਾਤ ਆਪਣਾ ਵਾਕਿਆ ਤੋਂ ਪਹਿਲੇ ਹੋਇਆ ਸੀ ਉਦਾਂ ਦਾ ਬਣ ਜਾ ਤੂੰ ਦ ਕੀ ਵਰਡ ਇਜ਼ ਰਿਕਨਸੀਲੀਏਸ਼ਨ ਜਿਹੜਾ ਖਾਸ ਸ਼ਬਦ ਹੈਗਾ ਰਿਕਨਸੀਲੀਏਸ਼ਨ ਹੈਗਾ ਵੀ ਵਿਲ ਨੀਡ ਟੂ ਰਿਕਨਸਾਈਲ ਵਟ ਐਵਰ ਦ ਕਾਸਟ ਆਪਾਂ ਨੂੰ ਉਹ ਚੀਜ਼ ਨਾਲ ਰਿਕਨਸਾਈਲ ਕਰਨਾ ਭਾਵੇਂ ਉਹਦੇ ਵਾਸਤੇ ਆਪਾਂ ਨੂੰ ਜੋ ਮਰਜ਼ੀ ਕੀਮਤ ਚੁਕਾਉਣੀ ਪਏ ਈਵਨ ਇਫ ਆਈ ਹੈਵ ਟੂ ਟੇਕ ਅ ਲਾਸ ਭਾਵੇਂ ਉਹਦਾ ਮੈਨੂੰ ਨੁਕਸਾਨ ਹੋਵੇ ਈਵਨ ਇਫ ਇਟ ਇਜ਼ ਨਾਟ ਜਸਟੀਫਾਈਡ ਜਾਂ ਭਾਵੇਂ ਉਹ ਕਹਿੰਦੇ ਨਿਆਂਯੁਕਤ ਨਾ ਹੋਵੇ ਈਵਨ ਇਫ ਆਈ ਐਮ ਰਾਈਟ ਆਈ ਐਕਸੈਪਟ ਆਈ ਵਿਲ ਸੈਟਲ ਆਈ ਵਿਲ ਐਕਸੈਪਟ ਈਵਨ ਦ ਪਨਿਸ਼ਮੈਂਟ ਟੂ ਸੈਟਲ ਟੂ ਰਿਕਨਸਾਈਲ ਭਾਵੇਂ ਮੈਂ ਠੀਕ ਹੀ ਹੋਵਾਂ ਪਰ ਜ਼ਰੂਰੀ ਹੈ ਕਿ ਮੈਂ ਆਪਣੇ ਭਰਾ ਦੇ ਨਾਲ ਰਿਕਨਸਾਈਲ ਕਰਾਂ ਬਿਕੋਜ਼ ਦ ਕਾਸਟ ਆਫ ਨਾਟ ਰਿਕਨਸਾਈਲਿੰਗ ਇਜ਼ ਟੂ ਗ੍ਰੇਟ ਇਟਸ ਅਨਆਨਸਰਡ ਪ੍ਰੇਅਰ ਕਿਉਂਕਿ ਜਿਹੜੇ ਉਹਦੀ ਜੇ ਅਸੀਂ ਇਸ ਤਰ੍ਹਾਂ ਨਹੀਂ ਕਰਦੇ ਤਾਂ ਉਹਦੀ ਜਿਹੜੀ ਕੀਮਤ ਹੈਗੀ ਉਹ ਬੜੀ ਵੱਡੀ ਹੈਗੀ ਹੈ ਕਿ ਸਾਨੂੰ ਸਾਡੀ ਪ੍ਰਾਰਥਨਾਵਾਂ ਦਾ ਜਵਾਬ ਨਹੀਂ ਮਿਲਦਾ ਸੋ ਰਿਕਨਸਾਈਲ ਇਸ ਕਰਕੇ ਜ਼ਰੂਰੀ ਹੈ ਕਿ ਆਪਾਂ ਰਿਕਨਸਾਈਲ ਕਰੀਏ ਡੋਂਟ ਸੈਟਲ ਉਹਨੂੰ ਸੈਟਲ ਨਾ ਸਿਰਫ ਕਰੀਏ ਡੋਂਟ ਡੂ ਐਨੀਥਿੰਗ ਬਟ ਰਿਕਨਸਾਈਲ ਹੋਰ ਕੁਛ ਨਾ ਕਰੀਏ ਸਿਰਫ ਰਿਕਨਸਾਈਲ ਕਰੀਏ ਗੋਡ ਹੈਸ ਗਿਵਨ ਅਸ ਦ ਮਿਨਿਸਟਰੀ ਆਫ ਰਿਕਨਸੀਲੀਏਸ਼ਨ ਆਫ ਰਿਕਨਸਾਈਲਿੰਗ ਪੀਪਲ ਵਿਦ ਗੋਡ ਹਾਊ ਮਚ ਮੋਰ ਵੀ ਸ਼ੁੱਡ ਡੂ ਵਿਦ ਅਦਰ ਬ੍ਰਦਰਸ ਐਂਡ ਸਿਸਟਰਸ ਪਰਮੇਸ਼ਵਰ ਨੇ ਸਾਨੂੰ ਐਸੀ ਆਪਣਾ ਮਿਨਿਸਟਰੀ ਦਿੱਤੀ ਹੈ ਜਿਹਦੇ ਜ਼ਰੀਏ ਅਸੀਂ ਲੋਕਾਂ ਦਾ ਰੱਬ ਦੇ ਨਾਲ ਰਿਕਨਸੀਲੀਏਸ਼ਨ ਕਰਨਾ ਇਸ ਕਰਕੇ ਜ਼ਰੂਰੀ ਹੈ ਕਿ ਅਸੀਂ ਪਹਿਲੇ ਆਪਣੇ ਭਰਾ ਨਾਲ ਕਰਨਾ ਸਿੱਖੀਏ ਵੈਨ ਯੂ ਹੈਵ ਰਿਕਨਸਾਈਲਡ ਦੈਨ ਕਮਸ ਦ ਨਾਈਨਥ ਥਿੰਗ humility before God jidon assi reconcile kar lenne aa todon agla 9th point aunda hai rab de samne deen hona oh we come to God Lord I am a donkey I am a monkey I am this thing I am that thing I am ashes I am dust but don't reconcile that is not true humility jab main kahwa ke rab sana ki mera mitti de barabar hega va ya janwar tar hega va par je main rab apne bhra de na reconcile nahi kita to sari galla be maine gyan hai everything else is a waste oh sab be maine gyan hai james 4:6 the bible says james 4:6 kehnda hai god resists the proud but gives grace unto the humble veh to aur bhi anugrah deta hai is karan likha hai कि परमेश्वर अभिमानियों का विरोध करता है पर दीनों पर अनुग्रह करता है वी हैव अनदर कॉम्प्लेक्सिटी द बिलीवर्स विश्वासियों को एक और समस्या हैगी है वी आर हंबल बिफोर सम पीपल प्राउड बिफोर सम पीपल ਅਸੀਂ ਕੁਝ ਲੋਕਾਂ ਸਾਹਮਣੇ ਦੀਨ ਹੁੰਦੇ ਹਾਂ ਅਤੇ ਕੁਝ ਲੋਕਾਂ ਸਾਹਮਣੇ ਅਸੀਂ ਪ੍ਰਾਊਡ ਹੁੰਦੇ ਹਾਂ ਵੀ ਲਿਵ ਅ ਡਬਲ ਲਾਈਫ ਐਜ਼ ਅ ਹੰਬਲ ਪਰਸਨ ਅਸੀਂ ਦੋਗਲੇ ਜੀਵਨ ਜਿੰਨੇ ਹਾਂ ਵੀ ਹੈਵ ਟੂ ਬੀ ਹੰਬਲ ਵਿਦ ਐਵਰੀ ਵਨ ਜ਼ਰੂਰੀ ਅਸੀਂ ਸਾਰਿਆਂ ਸਾਹਮਣੇ ਦੀਨ ਹੋਈਏ ਈਵਨ ਇਨ ਫਰੰਟ ਆਫ ਯੂਅਰ ਵਾਈਫ ਔਰ ਹਸਬੈਂਡ ਐਂਡ ਚਿਲਡਰਨ ਜ਼ਰੂਰੀ ਹੈ ਭਾਵੇਂ ਪਤਨੀ ਸਾਹਮਣੇ ਹੋਵੇ ਬੱਚਿਆਂ ਸਾਹਮਣੇ ਹੋਵੇ ਪਰਿਵਾਰ ਸਾਹਮਣੇ ਹੋਵੇ ਦ ਪਾਵਰ ਆਫ ਗੋਡ ਇਜ਼ ਅ ਮਾਈਟੀ ਫੋਰਸ ਪਰਮੇਸ਼ਵਰ ਦੀ ਜਿਹੜੀ ਤਾਕਤ ਹੈਗੀ ਉਹ ਮਹਾਨ ਤਾਕਤ ਹੈਗੀ ਹੈ ਇਟ ਇਜ਼ ਗਿਵਨ ਟੂ ਦੀ ਹੰਬਲ ਐਂਡ ਇਟ ਇਜ਼ ਗ੍ਰੇਟਰ ਦੈਨ ਪ੍ਰਾਈਡ ਉਹ ਜਿਹੜਾ ਆਪਣਾ ਦੀਨ ਹੈਗਾ ਉਹਨੂੰ ਦਿੱਤੀ ਜਾਂਦੀ ਹੈ ਅਤੇ ਜਿਹੜੇ ਘਮੰਡੀ ਤੋਂ ਵੱਧ ਕੇ ਹੈਗੀ ਹੈ ਵੀ ਆਰ ਜਸਟ ਹੀਟਿੰਗ ਅਪ ਨਾਓ ਅਸੀਂ ਹੁਣ ਅੱਜ ਦਾ ਤਿਆਰ ਹੋ ਰਹੇ ਹਾਂ ਨੰਬਰ 10 10 ਆਈਡਲਸ ਮੂਰਤੀਆਂ ਐਜ਼ੀਕੀਅਲ 14:3 ਐਜ਼ੀਕੀਅਲ 14:3 The Bible says, Vachan ganda hai, Son of man, these men have set up idols in their heart and put the stumbling block of their iniquity before their face. Should I be inquired of them at all? Oh ganda hai, manushya ki santan, in purushon ne to apni murtein apne man mein sthapit ki hain aur apne dharm ki thokar apne samne rakhi hai. Phir kya ve mujhse kuch bhi poochne payenge? We cannot ask God anything when there are idols. ਜੇ ਆਪਣੇ ਮਨਾਂ ਦੀ ਮੂਰਤੀ ਹੈਗੀਆਂ ਨੇ ਅਸੀਂ ਰੱਬ ਨੂੰ ਕੁਛ ਨਹੀਂ ਪੁੱਛ ਸਕਦੇ ਦ ਵਨ ਆਫ ਦ ਕੀ ਵਰਡਸ ਇਨ ਦਿਸ ਵਰਸ ਇਜ਼ ਸੈਟ ਅਪ ਦੇਅਰ ਆਈਡਲਸ ਅਤੇ ਜਿਹੜਾ ਖਾਸ ਹੈਗਾ ਕਿ ਆਪਾਂ ਮੂਰਤੀਆਂ ਸਥਾਪਿਤ ਕਰਨੇ ਆ ਦ ਵਰਡ ਸੈਟ ਅਪ ਇਜ਼ ਅ ਵਰਡ ਕਾਲਡ ਨੇਥਨ ਯੂ ਨੋ ਦ ਨੇਮ ਨੇਥਨ ਇਜ਼ ਦ ਸੇਮ ਵਰਡ ਜਿਹਨੂੰ ਆਪਾਂ ਸਥਾਪਿਤ ਕਰਨਾ ਮਤਲਬ ਇਬਰਾਨੀ ਚ ਨੇਥਨ ਹੈਗਾ ਇਟ ਮੀਨਸ ਇਨ ਟੂਡੇਜ਼ ਲੈਂਗੁਏਜ ਇਟ ਇਜ਼ ਸੈਟ ਇਨ ਕੰਕਰੀਟ ਅੱਜ ਦੀ ਭਾਸ਼ਾ ਜਿਵੇਂ ਹੈਗਾ ਜਿਹਨੂੰ ਕਿਹਾ ਅਸੀਂ ਕਹਿੰਦੇ ਨਾ ਆਪਣਾ ਸੀਮੈਂਟ ਰੋੜਾ ਪੱਥਰ ਆਪਣਾ ਇਕੱਠੇ ਕਰਨੇ ਆ ਵੈਨ ਵੀ ਹੈਵ ਆਈਡਲਸ ਡੋਮ ਇਨ ਸੈਟ ਅਪ ਇਨ ਆਵਰ ਹਾਰਟ ਲਾਈਕ ਫਿਕਸਡ ਇਨ ਆਵਰ ਹਾਰਟਸ ਜਦੋਂ ਸਾਡੇ ਅੰਦਰ ਜਿਹੜੀ ਮੂਰਤੀਆਂ ਨੇ ਉਹ ਪੱਕੀਆਂ ਮਜ਼ਬੂਤ ਹੈਗੀਆਂ ਨੇ ਵੈਦਰ ਇਟ ਇਜ਼ ਪੌਪ ਆਈਡਲ ਭਾਵੇਂ ਉਹ ਪੌਪ ਸਟਾਰ ਦਾ ਆਈਡਲ ਹੋਵੇ ਮੂਵੀ ਸਟਾਰ ਮੂਵੀਆਂ ਦਾ ਹੋਵੇ ਟੀਵੀ ਸਟਾਰ ਟੀਵੀਆਂ ਦਾ ਹੋਵੇ ਪੇਰੈਂਟਸ ਮਾਂ-ਬਾਪ ਦਾ ਹੋਵੇ ਚਿਲਡਰਨ ਬੱਚਿਆਂ ਦਾ ਹੋਵੇ ਸਪਾਊਸ ਪਤੀ-ਪਤਨੀ ਦਾ ਹੋਵੇ ਐਨੀਥਿੰਗ ਵਿਚ ਟੇਕਸ ਦ ਪਲੇਸ ਆਫ ਗੋਡ
ऐसी जो कोई भी चीज जेड़े की रब दा जगह लंदी है God is asking the same question do you think you really want to inquire with me रब सारे नु इको जे बंदा जे इस तरह अगर आप कहना कि वाकई तू मन कोई पूछना चाहना instead of answering you he is asking you a question तानु जवाब देन दे बदले परमेश्वर तानु सवाल दा सवाल पूछ रहे ने if you read the book of ezekiel he asked god asked ezekiel lot of questions जे आपा ezekiel दी पुस्तक पढ़िए ते रब नु अलग-अलग जगह ते बहुत सारे सवाल पूछे Ezekiel has a simple answer for all questions. Ezekiel da ikko jawab hai har apna sawal da. The secret, remember my thumb rule too with God. Ek khaas gal jere machan yaad rakhni chahiye. I don't know Lord, you know better. Be rab mannu nahi pata tusi mere to behtar jande ho. Ezekiel 37 Son of man, will these bones live? Ezekiel saying, Lord, you know better than me. जितना आप Ezekiel 37 जब पूछता है भी क्या है जिरे हड्डियाँ गया ने जिंदा होन गया वो कहना है जिरे आप मनु नहीं पता तुसी बेहतर जानते हो। Every idol has to be sacrificed on the altar of God. कोई भी साड़े अंदर जिरे मूर्ति है गिये वो परमेश्वर दी वेदी ते उनका बलिदान होना चाहिए। If we have to have a chance for our prayer to reach God. ਜੇ ਅਸੀਂ ਚਾਹੁੰਦੇ ਹਾਂ ਕਿ ਸਾਡੀ ਜਿਹੜੀ ਪ੍ਰਾਰਥਨਾ ਹੈਗੀਆਂ ਨੇ ਉਹ ਪਰਮੇਸ਼ਵਰ ਦੀ ਹਜ਼ੂਰੀ ਤੇ ਪਹੁੰਚਣ ਨੰਬਰ 11 11 ਪ੍ਰੇਇੰਗ ਟੂ ਦ ਫਾਦਰ ਇਨ ਦ ਨੇਮ ਆਫ ਲਾਰਡ ਜੀਸਸ ਕ੍ਰਾਈਸਟ ਪਰਮੇਸ਼ਵਰ ਨੂੰ ਪ੍ਰਾਰਥਨਾ ਕਰਨਾ ਪ੍ਰਭੂ ਯਿਸੂ ਮਸੀਹ ਦੇ ਨਾਮ ਤੇ ਆਲ ਪ੍ਰੇਅਰਸ ਆਰ ਟੂ ਬੀ ਐਡਰੈਸਡ ਟੂ ਦ ਫਾਦਰ ਇਨ ਦ ਨੇਮ ਆਫ ਦ ਸਨ ਜਿੰਨੀਆਂ ਵੀ ਸਾਡੀ ਪ੍ਰਾਰਥਨਾਵਾਂ ਹੈਗੀਆਂ ਨੇ ਉਹ ਸਾਰੀਆਂ ਪਿਤਾ ਪਰਮੇਸ਼ਵਰ ਨੂੰ ਆਪਾਂ ਕਰਨੀਆਂ ਨੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਨਾਲ ਸਮ ਪੀਪਲ ਐਡਰੈਸ ਪ੍ਰੇਅਰਸ ਟੂ ਲਾਰਡ ਜੀਸਸ ਕੁਝ ਲੋਕ ਪ੍ਰਭੂ ਯਿਸੂ ਮਸੀਹ ਨੂੰ ਪ੍ਰਾਰਥਨਾ ਕਹਿੰਦੇ ਨੇ ਸਮ ਪੀਪਲ ਐਡਰੈਸ ਇਟ ਟੂ ਲਾਰਡ ਹੋਲੀ ਸਪਿਰਿਟ ਕੁਝ ਪਵਿੱਤਰ ਆਤਮਾ ਨੂੰ ਕਹਿੰਦੇ ਨੇ ਦੈਟ ਇਜ਼ ਐਨ ਇਨਕਰੈਕਟ ਵੇ ਆਫ ਪ੍ਰੇਇੰਗ ਇਹ ਗਲਤ ਤਰੀਕਾ ਹੈ ਪ੍ਰਾਰਥਨਾ ਕਰਨ ਦਾ ਇਨ ਜੋਨ 16:23 ਲਾਰਡ ਜੀਸਸ ਸੈਡ ਲਾਈਕ ਥਿਸ ਪ੍ਰਭੂ ਯਿਸੂ ਮਸੀਹ ਨੇ ਯੋਹੰਨਾ 16:23 ਕਿਹਾ ਇਨ ਦੈਟ ਡੇ ਯੂ ਸ਼ੈਲ ਆਸਕ ਮੀ ਨਥਿੰਗ ਵੈਰੀਲੀ ਵੈਰੀਲੀ ਆਈ ਸੇ ਅਨ ਟੂ ਯੂ ਵਾਟਸਐਵਰ ਯੂ ਸ਼ੈਲ ਆਸਕ ਦ ਫਾਦਰ ਇਨ ਮਾਈ ਨੇਮ He will give it to you. वो कहना उस दिन तुम मुझसे कुछ ना पूछोगे और मैं तुमसे सच सच कहता हूँ यदि पिता से कुछ मांगोगे तो वह मेरे नाम से तुम्हें देगा. The way people pray, you will understand if they know God or not. जिवें लोग प्रार्थना करते ने तुसी अंदाजा लगा सकते हो क्या वाकई रब नु जानदे ने कि नहीं जानदे the way people pray you will understand whether they study god's word or not जिवें लोग प्रार्थना करदे हन तुहानू पता लगा सकदे हो क्या परमेश्वर दे वचन दा अध्ययन करदे ने ओ the way we pray we will know for ourselves whether we know god or not ते जिवें असी प्रार्थना करदे हां सानू आप नु पता लगेगा भी क्या मैं परमेश्वर दे वचन नु जानना वा कि नहीं जानदा नंबर 12 12 Dependence on the Lord Holy Spirit. तीसरा के पवित्र आत्मा ते अपा निर्भर होना है. All prayer is supported and maintained by the Lord Holy Spirit. जिन्हें साड़ी प्रार्थना है क्या ने वो सारे अंदर सपोर्ट जड़ा है क्या है वो पवित्र आत्मा है क्या ने. Romans 8:26-27 the Bible says. रोमी 8:26-27 वचन कंदा. For we know not what we should pray for as we ought. But the Spirit Himself makes intercession for us with groanings which cannot be uttered. And He that searcheth the hearts knoweth what's in the mind of the Spirit, because He maketh intercession for the saints according to the will of God. वो कहना इसी रीति से आत्मा भी हमारी दुर्बलता में सहायता करता है क्योंकि हम नहीं जानते कि प्रार्थना किस रीति से करना चाहिए परंतु आत्मा आप ही हम ऐसी आहें भर भर के जो बयान से बाहर हैं हमारे लिए विनती करता है और मनो को जानने वाला जानता है कि आत्मा की मनसा क्या है क्योंकि वह पवित्र लोगों के लिए परमेश्वर की इच्छा के अनुसार विनती करता है मेनी टाइम्स व्हेन वी प्रे वी डोंट इवन कंसीडर द लॉर्ड होली स्पिरिट कई बार जो अभी प्रार्थना करने हैं तो अभी पवित्र आत्मा की सहभागिता नहीं लेंदे सम पीपल स्पीक इन टंग्स इन पब्लिक कुछ लोग सारियां दे विच गैर जुबाना बोलते हैं बाइबल सेज यू हैव टू स्पीक इन एट होम ਪਰਮੇਸ਼ਰ ਦਾ ਵਚਨ ਕਹਿੰਦਾ ਕਿ ਤੁਸੀਂ ਗੈਰ ਜ਼ਬਾਨਾਂ ਕੱਲੇ ਚ ਬੋਲਨੀਆਂ ਨੇ ਬਿਕੋਜ਼ ਦੈਟ ਇਜ਼ ਫॉर ਬਿਲਡਿੰਗ ਯੋਰਸੈਲਫ ਕਿਉਂਕਿ ਇਹਦੇ ਨਾਲ ਤੁਹਾਡੀ ਉન્નਤੀ ਹੁੰਦੀ ਹੈ ਬਟ ਇਫ ਦਾ ਲਾਰਡ ਹੋਲੀ ਸਪਿਰਿਟ ਵਾਂਟਸ ਟੂ ਇੰਟਰਪ੍ਰੀਟ ਯੈਸ ਯੂ ਕੈਨ ਸਪੀਕ ਇਨ ਪਬਲਿਕ ਐਸ ਲੌਂਗ ਐਸ ਦੇਰ ਇਜ਼ ਐਨ ਇੰਟਰਪ੍ਰੀਟੇਸ਼ਨ ਪਰ ਜੇ ਪਵਿੱਤਰ ਆਤਮਾ ਜੀ ਉਹਦਾ ਅਨੁਵਾਦ ਕਰਾਨ ਫਿਰ ਜੇ ਅਨੁਵਾਦ ਹੈਗਾ ਤੇ ਗੈਰ ਜ਼ਬਾਨਾਂ ਦਾ ਫਿਰ ਤੁਸੀਂ ਸਾਰੇ ਵਿੱਚ ਵੀ ਬੋਲ ਸਕਦੇ ਹੋ ਬਟ ਰੈਗੂਲਰ ਪ੍ਰੇਅਰ ਇਜ਼ ਸਪੋਰਟਡ ਬਾਈ ਦਾ ਲਾਰਡ ਹੋਲੀ ਸਪਿਰਿਟ ਪਰ ਜਿਹੜੀ ਤੁਹਾਡੀ ਪ੍ਰਾਰਥਨਾ ਹੈਗੀ ਆ ਕੱਲੇ ਦੀ ਉਹ ਪਵਿੱਤਰ ਆਤਮਾ ਦੀ ਸਹਿਭਾਗੀਦਾਰ ਨਾਲ ਲੱਗੀ ਹੈ ਹੀ ਇਜ਼ ਦ ਵਨ ਹੂ ਵਿਲ ਗਿਵ ਅਸ ਦ ਵੇ ਟੂ ਸਟ੍ਰਾਈਵ ਇਨ ਪ੍ਰੇਅਰ ਉਹ ਦੱਸਣਗੇ ਅਸੀਂ ਕਿਹੜੇ ਪਾਸੇ ਮਸ਼ਕਤ ਕਰਨੀ ਹੈਗੀ ਹੈ ਵੀ ਹੈਵ ਟੂ ਵਾਕ ਵਿਦ ਹਿਮ ਕਲੋਜ਼ਲੀ ਐਸ ਕਰ ਜ਼ਰੂਰੀ ਹੈ ਕਿ ਅਸੀਂ ਉਹਨਾਂ ਦੇ ਨਾਲ ਸਹਿਭਾਗਿਤਾ ਕਰਕੇ ਚੱਲੀਏ ਵੀ ਹੈਵ ਟੂ ਲਰਨ ਫਰੋਮ ਹਿਮ ਹਾਊ ਟੂ ਪ੍ਰੇ ਆਪਾਂ ਨੂੰ ਉਹਨਾਂ ਕੋਲ ਸਿੱਖਣਾ ਸੀ ਕਿਵੇਂ ਪ੍ਰਾਰਥਨਾ ਕਰਨੀ ਹੈ ਵਿਦ ਹਿਮ ਵੀ ਕੈਨ ਪ੍ਰੀਵੇਲ ਵਿਦ ਗੋਡ
ਉਹਨਾਂ ਦੇ ਨਾਲ ਅਸੀਂ ਰੱਬ ਦੇ ਨਾਲ ਕੋਲ ਜਾ ਸਕਦੇ ਹਾਂ। Our prayers will have an answer from God। ਤੇ ਤਾਂ ਸਾਡੀ ਪ੍ਰਾਰਥਨਾਵਾਂ ਦਾ ਰੱਬ ਕੋਲੋਂ ਜਵਾਬ ਆਏਗਾ। But many times we neglect him। ਪਰ ਕਈ ਵਾਰੀ ਅਸੀਂ ਉਹਨਾਂ ਦਾ ਧਿਆਨ ਨਹੀਂ ਕਰਦੇ। In a day how many times we talk to Lord Holy Spirit। ਇੱਕ ਦਿਨ ਅਸੀਂ ਕਿੰਨੀ ਵਾਰੀ ਉਹਨਾਂ ਨਾਲ ਗੱਲ ਕਰਦੇ ਹਾਂ? Very rare। ਬਹੁਤ ਘੱਟ। Very little। ਬਹੁਤ ਘੱਟ। If we at all remember maybe we'll talk to him for 15 minutes but he is with us 24 hours। ਕਈ ਵਾਰੀ ਉਸਦਾ ਮੰਨ ਲਓ ਅਸੀਂ ਦਿਨ 15 ਮਿੰਟਾਂ ਨਾਲ ਗੱਲ ਕਰਨੇ ਆ ਪਰ ਉਹ ਤਾਂ 24 ਘੰਟੇ ਸਾਡੇ ਨਾਲ ਹੈਗੇ ਨੇ। ਸੋ ਹੀ ਇਜ਼ ਵੈਰੀ ਇੰਪੋਰਟੈਂਟ, ਹੀ ਇਜ਼ ਦ ਸਪਿਰਿਟ ਆਫ ਪ੍ਰੇਅਰ। ਇਸ ਕਰਕੇ ਉਹ ਉਹਨਾਂ ਦਾ ਬੜਾ ਮਹੱਤਵ ਹੈ। ਉਹ ਕੀ ਕਹਿੰਦੇ ਨੇ? ਪ੍ਰਾਰਥਨਾ ਦੀ ਆਤਮਾ ਹੈਗੇ ਨੇ। ਨੰਬਰ 13 13 ਵੀ ਹੈਵ ਟੂ ਹੈਵ ਅ ਫਰਗਿਵਿੰਗ ਸਪਿਰਿਟ। ਸਾਨੂੰ ਮਾਫੀ ਕਰਨ ਵਾਲੀ ਆਤਮਾ ਹੋਣੀ ਚਾਹੀਦੀ ਹੈ। ਇਨ ਮੈਥਿਊ 6:12 ਲਾਰਡ ਜੀਸਸ ਸੈਡ ਹੀ ਵਾਸ ਹੀ ਸੈਡ ਪ੍ਰੇ ਲਾਈਕ ਦਿਸ ਫਰਗਿਵ ਆਵਰ ਸੇ ਡੈਟਸ as we forgive other our debtors। ਕੋਗਿ ਮਤੀ ਦੇ 6 ਦੇ 15 ਪ੍ਰਭੂ ਯਿਸੂ ਮਸੀਹ ਨੇ ਕਿਹਾ 6:12 ਸੌਰੀ 6:12 ਔਰ ਜਿਸ ਪ੍ਰਕਾਰ ਹਮਨੇ ਆਪਣੇ ਅਪਰਾਧੀਓ ਕੋ ਸ਼ਮਾ ਕੀਆ ਹੈ ਵੈਸੇ ਤੂੰ ਵੀ ਹਮਾਰੇ ਅਪਰਾਧੋ ਕੋ ਸ਼ਮਾ ਕਰ। ਐਂਡ ਹੀ ਐਕਸਪਲੇਨਸ ਇਟ ਇਨ ਵਰਸ 15 ਆਫ ਦ ਸੇਮ ਚੈਪਟਰ ਇਫ ਯੂ ਡੂ ਨਾਟ ਫਰਗਿਵ ਮੈਨ ਦੇ ਟ੍ਰੈਸਪਾਸਸ ਨਾਈਦਰ ਵਿਲ ਯੋਰ ਫਾਦਰ ਫਰਗਿਵ ਯੋਰ ਟ੍ਰੈਸਪਾਸਸ। ਤੇ ਉਹਨਾਂ ਨੇ 15 ਵਰਸੀ ਕਿਹਾ ਯਦੀ ਤੂੰ ਮਨੁਸ਼ੋ ਕੇ ਅਪਰਾਧ ਸ਼ਮਾ ਨਾ ਕਰੋਗੇ ਤੋ ਤੁਹਾਡਾ ਪਿਤਾ ਵੀ ਤੁਹਾਰੇ ਅਪਰਾਧ ਸ਼ਮਾ ਨਾ ਕਰੇਗਾ। ਫਰਗਿਵਨੈਸ ਇਜ਼ ਕੰਡੀਸ਼ਨਲ। ਜਿਹੜੀ ਮਾਫੀ ਹੈਗੀ ਹੈ ਉਹ ਕੰਡੀਸ਼ਨਲ ਹੈ। ਵੀ ਆਰ ਫਰਗਿਵਨ ਇਨ ਦ ਡਾਇਰੈਕਟ ਪ੍ਰੋਪੋਰਸ਼ਨ ਹਾਊ ਵੀ ਫਰਗਿਵ ਅਦਰਸ। ਅਸੀਂ ਉਸ ਪ੍ਰੋਪੋਰਸ਼ਨ ਹੀ ਮਾਫ ਕੀਤੇ ਜਾਵਾਂਗੇ ਜਿਸ ਤਰ੍ਹਾਂ ਅਸੀਂ ਲੋਕਾਂ ਨੂੰ ਮਾਫ ਕਰਦੇ ਹਾਂ। ਇਫ ਵੀ ਡੋਨਟ ਫਰਗਿਵ ਸਮਬਡੀ, ਜੇ ਅਸੀਂ ਕਿਸੇ ਨੂੰ ਮਾਫ ਨਹੀਂ ਕਰਦੇ, ਵਾਟ ਹੈਪਨਸ? ਫਿਰ ਕੀ ਹੁੰਦਾ? ਯੂਅਰ ਸਿਨ ਰਿਮੇਨਸ। ਤੇ ਤੁਹਾਡਾ ਜਿਹੜਾ ਗੁਨਾਹ ਹੈਗਾ ਉਹ ਸਾਹਮਣੇ ਰਹਿੰਦਾ ਹੈ। ਐਂਡ ਦੈਨ ਵਨ ਆਫ ਦ ਕੰਡੀਸ਼ਨਸ ਫੇਲਸ ਫਾਰ ਪ੍ਰੇਅਰ। ਤੇ ਜਿਹੜੀ ਪ੍ਰਾਰਥਨਾ ਦੀ ਕੰਡੀਸ਼ਨ ਹੈਗੀ ਹੈ ਉਹਦੇ ਅਸੀਂ ਨਾਕਾਮਯਾਬ ਹੁੰਦੇ ਹਾਂ। ਪ੍ਰੇਅਰਸ ਵਿਲ ਗੈਟ ਇਟ ਵੋਂਟ ਗੋ ਅਬਾਊਟ ਦੀ ਸੀਲਿੰਗ। ਤੇ ਫਿਰ ਜਿਹੜੀ ਪ੍ਰਾਰਥਨਾ ਹੈਗੀ ਹੈ ਛੱਤ ਤੋਂ ਵੀ ਉੱਪਰ ਨਹੀਂ ਜਾਂਦੀ। ਸਮ ਪੀਪਲ ਪ੍ਰੇ ਕੁਆਇਟਲੀ, ਕੁਝ ਲੋਕ ਬਿਲਕੁਲ ਚੁੱਪ ਕੇ ਪ੍ਰਾਰਥਨਾ ਕਰਦੇ ਨੇ। ਇਟ ਵੋਂਟ ਗੋ ਅਬਾਊਟ ਯੂਅਰ ਬੈਂਚ। ਫਿਰ ਤੁਹਾਡੇ ਜਿੱਥੇ ਤੁਸੀਂ ਬੈਠੇ ਹੋ ਉਸ ਤੋਂ ਵੀ ਅੱਗੇ ਨਹੀਂ ਜਾਂਦੀ। ਨੰਬਰ 14 14 ਫਰਵੈਂਸੀ ਐਂਡ ਪੈਸ਼ਨ ਇਨ ਪ੍ਰੇਅਰ। ਸਾਡੇ ਅੰਦਰ ਇੱਕ ਮਨ ਦੀ ਤੀਵਰਤਾ ਹੋਣੀ ਚਾਹੀਦੀ ਹੈ ਪ੍ਰਾਰਥਨਾ ਵਿੱਚ। ਜੋਸ਼ ਹੋਣੀ ਚਾਹੀਏ, ਜੋਸ਼ ਹੋਣਾ ਚਾਹੀਦਾ ਹੈ। ਜੇਮਸ 5:16 ਦ ਬਾਈਬਲ ਸੇਜ਼, ਜੇਮਸ 5:16 ਕਹਿੰਦਾ ਪਰਮੇਸ਼ਰ ਦਾ ਵਚਨ, ਕਨਫੈਸ ਯੋਰ ਫਾਲਟਸ ਵਨ ਟੂ ਅਨਦਰ ਦੈਟ ਹੀ ਮੇ ਬੀ ਹੀਲਡ, ਦ ਇਫੈਕਚੁਅਲ ਫਰਵੈਂਟ ਪ੍ਰੇਅਰ ਆਫ ਅ ਰਾਈਚਸ ਮੈਨ ਅਵੇਲਤ ਮਚ। ਇਸ ਲਈ ਤੁਮ ਆਪਸ ਮੇਂ ਇੱਕ ਦੂਸਰੇ ਕੇ ਸਾਹਮਣੇ ਆਪਣੇ ਪਾਪੋ ਕੋ ਮਾਨ ਲੋ ਔਰ ਇੱਕ ਦੂਸਰੇ ਕੇ ਲਈ ਪ੍ਰਾਰਥਨਾ ਕਰੋ ਜਿਸਸੇ ਤੁਮ ਚੰਗੇ ਹੋ ਜਾਓ। ਧਰਮੀ ਜਨ ਕੀ ਪ੍ਰਾਰਥਨਾ ਕਾ ਪ੍ਰਭਾਵ ਸੇ ਬਹੁਤ ਕੁਛ ਹੋ ਸਕਦਾ ਹੈ। ਫਰਵੈਂਸੀ ਔਰ ਪੈਸ਼ਨ ਔਰ ਜ਼ੀਲ ਔਰ ਸਟਰੋਂਗ ਇਮੋਸ਼ਨ, ਮੈਨੀ ਵਰਡਸ ਡਿਸਕ੍ਰਾਈਬ ਦਿਸ ਵਰਡ। ਜਿਹੜਾ ਇਹ ਸ਼ਬਦ ਹੈਗਾ ਇਹਦਾ ਮਤਲਬ ਸਾਡੇ ਤਾਂ ਜੋਸ਼ ਹੋਣਾ ਚਾਹੀਦਾ ਹੈਗਾ। ਫਰਵੈਂਸੀ ਇਜ਼ ਉਤਸੁਕਤਾ ਉਤਸੁਕਤਾ ਹੋਣੀ ਚਾਹੀਦੀ ਹੈ। ਫਰਵੈਂਸੀ ਇਜ਼ ਗ੍ਰੇਟ ਪੈਸ਼ਨ ਵੈਨ ਯੂ ਪ੍ਰੇ। ਜਦੋਂ ਅਸੀਂ ਪ੍ਰਾਰਥਨਾ ਕਰ ਰਹੇ ਹਾਂ ਸਾਡੇ ਅੰਦਰ ਉਤਸੁਕਤਾ ਹੋਣੀ ਚਾਹੀਦੀ ਹੈ। ਡੂ ਵੀ ਹੈਵ ਦਿਸ ਇਨ ਪ੍ਰੇਅਰ? ਕਿਆ ਸਾਡੀ ਪ੍ਰਾਰਥਨਾ ਜਾਂ ਚੀਜ਼ ਸ਼ਾਮਲ ਹੈ? ਮੈਨੀ ਟਾਈਮਸ ਵੀ ਪ੍ਰੇ ਵਿਦ ਸੋ ਮੈਨੀ ਥਿੰਗਸ ਇਨ ਆਵਰ ਮਾਈਂਡ। ਕਈ ਵਾਰ ਜੇ ਅਸੀਂ ਪ੍ਰਾਰਥਨਾ ਕਰਨੇ ਆ ਸਾਡੇ ਦਿਮਾਗ 'ਚ ਹੋਰ ਬੜੀ ਸਾਰੀ ਗੱਲਾਂ ਘੁੰਮ ਰਹੀਆਂ ਹੁੰਦੀਆਂ ਨੇ। ਸਮਟਾਈਮਸ ਵੈਨ ਵੀ ਆਰ ਟਾਕਿੰਗ ਟੂ ਅਦਰਸ ਔਰ ਵੀ ਆਰ ਟਾਕਿੰਗ ਅਬਾਊਟ ਅ ਮੂਵੀ ਔਰ ਟਾਕਿੰਗ ਅਬਾਊਟ ਸਮਥਿੰਗ, ਵੀ ਟਾਕ ਵਿਦ ਮੋਰ ਇਮੋਸ਼ਨ ਐਂਡ ਮੋਰ ਪੈਸ਼ਨ ਦੈਨ ਵੈਨ ਵੀ ਪ੍ਰੇ। ਕਈ ਵਾਰ ਜਦੋਂ ਅਸੀਂ ਕਿਸੇ ਹੋਰ ਚੀਜ਼ ਬਾਰੇ ਜਾਂ ਮੂਵੀ ਬਾਰੇ ਗੱਲ ਕਰ ਰਹੇ ਹੁੰਦੇ ਹਾਂ ਸਾਡੇ ਅੰਦਰ ਜ਼ਿਆਦਾ ਉਤੇਜਨਾ ਹੁੰਦੀ ਹੈ ਬਨਿਸਪਤ ਕਿ ਜਦੋਂ ਰੱਬ ਨਾਲ ਗੱਲ ਕਰ ਰਹੇ ਹੁੰਦੇ ਹਾਂ। ਗੋਡ ਡਿਜ਼ਾਇਰਸ ਦੈਟ ਫਰਵੈਂਸੀ ਐਂਡ ਪੈਸ਼ਨ ਇਨ ਪ੍ਰੇਅਰ। ਪਰਮੇਸ਼ਰ ਚਾਹੁੰਦਾ ਕਿ ਸਾਡੇ ਅੰਦਰ ਜਦੋਂ ਅਸੀਂ ਪ੍ਰਾਰਥਨਾ ਕਰਦੇ ਹਾਂ ਸਾਡੇ ਅੰਦਰ ਉਹ ਇੱਛਾ ਜਾਂ ਉਤਸੁਕਤਾ ਹੋਣੀ ਚਾਹੀਦੀ ਹੈ। ਇਟ ਹੈਜ਼ ਟੂ ਕਮ, ਪ੍ਰੇਅਰ ਹੈਜ਼ ਟੂ ਬੀ ਲਾਈਕ ਹਾਊ ਯੂ ਆਰ ਟੈਲਿੰਗ ਗੋਡ ਸਮਥਿੰਗ ਐਕਸਾਈਟਿੰਗ। ਪ੍ਰਾਰਥਨਾ ਮਤਲਬ ਹੈ ਕਿ ਜਦੋਂ ਅਸੀਂ ਉਤੇਜਿਤ ਹੋ ਕੇ ਰੱਬ ਨੂੰ ਕੋਈ ਚੀਜ਼ ਦੱਸਣਾ ਚਾਹ ਰਹੇ ਹਾਂ। The 15th thing is perseverance. ਜਰਾ 15 ਆ ਗਏ ਕਿ ਲਗਾਤਾਰ ਪ੍ਰਾਰਥਨਾ ਵਿੱਚ ਲੱਗੇ ਰਹਿਣਾ। Perseverance. ਲਗਾਤਾਰ ਲੱਗੇ ਰਹਿਣਾ ਉਹਦੇ ਵਿੱਚ। See the case of David, Daniel. ਆਪਾਂ ਦਾਨੀਅਲ ਦੀ ਗੱਲ ਦੇਖੀਏ। Jacob all night he pleaded with God. ਜੇਕਬ ਨੇ ਸਾਰੀ ਰਾਤ ਰੱਬ ਦੇ ਅੱਗੇ ਆਪਣਾ ਦੁਆ ਕੀਤਾ। Elijah was praying for rain even after God said there will be rain, he prayed for many hours. ਇਲਾਇਜਾ ਨੇ ਵੀ ਜਦੋਂ ਰੱਬ ਨੇ ਕਹਿ ਤਾ ਕਿ ਬਾਰਿਸ਼ ਹੋਗੀ ਫਿਰ ਵੀ ਉਹ ਬੜੇ ਘੰਟੇ ਪ੍ਰਾਰਥਨਾ ਕਰਦਾ ਰਿਹਾ। ਦ ਸਾਇਰੋਫੀਨੀਸ਼ੀਅਨ ਵੂਮਨ ਹੂ ਕੇਮ ਫਾਰ ਅਰ ਡਾਟਰ ਟੂ ਲਾਰਡ ਜੀਸਸ, ਲਾਰਡ ਜੀਸਸ ਸੈਡ ਆਈ ਕੈਨ ਨਾਟ, ਆਈ ਡੋਨਟ ਵਾਂਟ ਟੂ ਹੀਲ ਦਿਸ ਪੀਪਲ ਹੂ ਆਰ ਨਾਟ ਜੂਸ ਦਿਸ ਟਾਈਮ, ਬਟ ਸੀ ਸੈਡ ਨੋ ਲਾਰਡ ਆਈ ਵਾਂਟ ਹੀਲਿੰਗ, ਸ਼ੀ ਪਰਸਿਸਟਡ। ਜਿਹੜੀ ਆਪਣਾ ਔਰਤ ਆਈ ਆਪਣਾ ਦੂਸਰੀ ਆਪਣਾ ਕੌਮ ਦੀ ਆਪਣੇ ਬੱਚੇ ਦੀ ਭਲਾਈ ਵਾਸਤੇ, ਉਹ ਯਹੂਦੀ ਨਹੀਂ ਸੀ ਪਰ ਉਹ ਫਿਰ ਵੀ ਰੱਬ ਪ੍ਰਭੂ ਯਿਸੂ ਮਸੀਹ ਸਾਹਮਣੇ ਉਹਨੇ ਲਗਾਤਾਰ ਪ੍ਰਾਰਥਨਾ ਕਰਦੀ ਜਿਸ ਤੱਕ ਜਵਾਬ ਨਹੀਂ ਮਿਲਿਆ। ਇਨ ਲੂਕ 18 ਇਫ ਯੂ ਰੀਡ ਦ ਫਸਟ 6 ਚੈਪਟਰਸ ਟਾਕਸ ਅਬਾਊਟ ਐਨ ਅਨਜਸਟ ਜੱਜ ਹੂ
finally gave in to the woman because she was persistent for his judgment. Luka 18 ja pa dekhne jara judge siga o apna ki kehnde ne dusht judge siga par kyunki o bar bar jandi rahi to unne kya tha manu apna kehna kharab karegi main nu jawab de denna. When you know it is as per the word of God, jado sanu pata hai saadi prarthana parmeshwar de vachan de samne lagi hai, when you are sure the word of God points to it, jado sanu pakka hunda hai ki jada parmeshwar da vachan hai us par disha sanu dass reha hai, when you fulfill some of those all those conditions, jado assi eh jehde condition gal kite sare poore karne aa, you can approach the throne of God, ta assi parmeshwar de singhasan de sidhe ja sakde aa, and be persistent with him. We have to learn this art, my dear brothers and sisters. It's an exciting prospect with God. Persistence with God. We learn a lot about ourselves along the way. The 16th thing is travailing in our soul. Travail of the soul. It says in Isaiah 66:8, as soon as Zion travailed, she brought forth her children. Isaiah 66:8. वो कहने ऐसी बात किसने कभी सुनी किसने कभी ऐसी बात देखी क्या देश एक ही दिन में उत्पन्न हो जाता है क्या एक जाति क्षण भर में उत्पन्न हो जाएगी क्योंकि सियोन की पीड़ाएं उठी भी थी और उसमें संतान उत्पन्न हो गई. We have to travail in prayer. आप प्रार्थना में लगे रहना है. Paul said in Galatians 4:19, my little children, of whom I travail in birth again until Christ is formed in you. वो कहता है मेरे बाल को जब तक तुम मसीह का रूप ना बन जाओ तब तक मैं तुम्हारे लिए फिर जच्चा की सी पीड़ाएं सहता हूं. The travail is an art. Today is almost non-mentioned in the teaching today. आजकल जरे प्रार्थना में लगे रहना जरा एक तरीका है जो करना चाहिए है वो आजकल प्रचार जो नजर नहीं आता. Here Paul travailed for them to be born again. अते पॉल कहने मैं तां तक थोड़े मगर लगे. Before this, he travailed for them to be born again. वो प्रार्थना लगे रहे ताकि वो born again की स्थिति जान. Again, after they are born again, he is travailing again till Christ be formed in them. ते जो बॉर्न अगेन हो गए फिर भी उन्होंने प्रार्थना करता रहा जिस तक कि उन्होंने विच मसीह का स्वरूप ना बन जाए. बिकॉज इन द बाइबल इफ वी डोंट नो व्हाट दिस इज वी डोंट नो व्हाट इज प्रिवेलिंग प्रेयर. जे सानू परमेश्वर वचन है नहीं पता भी है वचन का की मतलब है ते फिर अपन अपना गिड़गिड़ा करने की प्रार्थना बारे भी नहीं पता. एगोनाइजिंग प्रेयर दर्द के नाल प्रार्थना करना. एग्नी अंदर दर्द होना. द पेन ऑफ not getting what you want from the word of God. ਸਾਡੇ ਅੰਦਰ ਉਹ ਚੀਜ਼ ਦਾ ਸ਼ੋਕ ਜਾਂ ਦਰਦ ਹੋਣਾ ਚਾਹੀਦਾ ਹੈ ਕਿ ਜੋ ਅਸੀਂ ਆਪ ਕੋਲ ਮੰਗ ਰਹੇ ਸਾਨੂੰ ਕਿਉਂ ਨਹੀਂ ਮਿਲ ਰਹੀ. God honors that. ਪਰਮੇਸ਼ਰ ਉਸ ਦੀ ਇੱਜ਼ਤ ਕਰਦਾ ਹੈ. These days we have taken the very easy way in prayer. ਅੱਜ ਕੱਲ ਅਸੀਂ ਆਪਣਾ ਆਸਾਨ ਰਸਤਾ ਲੱਭਿਆ ਹੋਇਆ ਪ੍ਰਾਰਥਨਾ ਹੈ. Yesterday night prayer only 7 people were there. ਕੱਲ ਦੀ ਰਾਤ ਦੀ ਪ੍ਰਾਰਥਨਾ ਸੀ ਕਿ ਉਹਦੇ 7 ਲੋਕ ਸੀਗੇ. Everyone else was busy. ਬਾਕੀ ਸਾਰੇ ਬਿਜ਼ੀ ਸੀਗੇ. Too much work. ਬਹੁਤ ਕੰਮ ਹੈਗਾ. But you know what is going to happen when there is no prayer, devil will dance and enjoy. ਤੇ ਜਦੋਂ ਅਸੀਂ ਪ੍ਰਾਰਥਨਾ ਨਹੀਂ ਲਗਦੇ ਫਿਰ ਸ਼ੈਤਾਨ ਕੰਮ ਕਰਦਾ ਹੈਗਾ. 17 you have to use every means you have to support the answer of prayer. ਅਸੀਂ ਜੋ ਵੀ ਸਾਡੇ ਕੋਲ ਜੋ ਵੀ ਇਖਤਿਆਰ ਹੈਗਾ ਜੋ ਵੀ ਚੀਜ਼ ਹੈਗੀ ਹੈ ਉਹਨੂੰ ਅਸੀਂ ਪ੍ਰਾਰਥਨਾ ਦੇ ਨਾਲ ਬਣਾਉਣਾ ਹੈਗਾ. If we pray for souls to be saved, ਜੇ ਅਸੀਂ ਚਾਹੁੰਦੇ ਹਾਂ ਕਿ ਰੂਹਾਂ ਬਚਾਈਆਂ ਜਾਣ, we also have to go and evangelize. ਤੇ ਜ਼ਰੂਰੀ ਹੈ ਕਿ ਅਸੀਂ ਜਾ ਕੇ ਪਰਮੇਸ਼ਰ ਦੇ ਵਚਨ ਦਾ ਪ੍ਰਚਾਰ ਕਰੀਏ. You can't say, oh, pray, Lord, pray for souls and sit at home and do nothing. ਜੇ ਤੁਸੀਂ ਕਹੋ ਜੀ ਮੈਂ ਰੂਹਾਂ ਬਚਾਉਣਾ ਚਾਹੁੰਦਾ ਪਰ ਘਰੋਂ ਨਿਕਲੋ ਨਾ ਤੇ ਕੁਝ ਉਹਦਾ ਹਾਸਲ ਨਹੀਂ ਹੋਏਗਾ. When we do that, we are tempting God. ਜਦੋਂ ਅਸੀਂ ਇਸ ਤਰ੍ਹਾਂ ਕਰਨੇ ਆ ਤੇ ਅਸੀਂ ਰੱਬ ਨੂੰ ਤਿਆਰ ਕਰਨੇ ਆ. No, mock. ਅਸੀਂ ਮਜ਼ਾਕ ਉਡਾਉਂਦੇ ਆ ਰੱਬ ਦਾ. We are making a mockery of prayer. ਅਸੀਂ ਪ੍ਰਾਰਥਨਾ ਦਾ ਮਜ਼ਾਕ ਉਡਾਉਂਦੇ ਆ. Because God has given us the resources. ਕਿਉਂਕਿ ਰੱਬ ਨੇ ਸਾਨੂੰ ਚੀਜ਼ਾਂ ਮੁਹੱਈਆ ਕਰਾਈਆਂ ਨੇ. We'll pray, Lord, send some people into the harvest. ਅਸੀਂ ਕਹਿੰਦੇ ਆ ਕਿ ਰੱਬ ਕੁਝ ਲੋਕਾਂ ਨੂੰ ਫਸਲ ਕੱਢਣ ਵਾਸਤੇ ਭੇਜ. Send people, Lord. ਕੁਝ ਲੋਕਾਂ ਨੂੰ ਭੇਜੋ ਪ੍ਰਭੂ. What about you, brother?
ਕਿ ਤੁਹਾਡੇ ਬਾਰੇ ਕੀ ਹੈਗਾ ਆਈ ਐਮ ਟੂ ਬਿਜ਼ੀ ਕਹਿੰਦਾ ਮੈਂ ਬਹੁਤ ਵਿਅਸਤ ਆਈ ਹੈਵ ਮਾਈ ਸਨ ਮਾਈ ਚਿਲਡਰਨ ਮਾਈ ਜੌਬ ਮਾਈ ਬੈਂਕ ਸੋ ਮੈਨੀ ਥਿੰਗਸ ਬਟ ਗੋਡ ਕੈਨ ਸੈਂਡ ਪੀਪਲ ਟੂ ਦ ਹਾਰਵੈਸਟ ਇਟ ਇਜ਼ ਹਿਪੋਕ੍ਰੇਸੀ ਮਾਈ ਡੀਅਰ ਬ੍ਰਦਰਸ ਐਂਡ ਸਿਸਟਰਸ ਮੇਰੇ ਭਰਾਓ ਹੈ ਦੋਗਲਾਪਨ ਹੈਗਾ ਕਿ ਮੈਂ ਲੋਕਾਂ ਨੂੰ ਕਹਿੰਦਾ ਲੋਕੀ ਤਾਂ ਜਾਣ ਪਰ ਮੈਂ ਆਪਣੇ ਕੰਮਾਂ 'ਚ ਮਸਰੂਫ ਹੈਗਾ ਵਾਂ ਸੋ ਵੈਨ ਯੂ ਪ੍ਰੇ ਯੂ ਸੇ ਲਾਰਡ ਆਈ ਐਮ ਦ ਨੰਬਰ 1 ਸੈਂਡ ਮੀ ਫਸਟ ਤੇ ਜਦੋਂ ਤੁਸੀਂ ਪ੍ਰਾਰਥਨਾ ਕਹੋ ਜੀ ਮੈਂ ਸਭ ਤੋਂ ਪਹਿਲੇ ਖੜਾ ਜਾਣ ਵਾਸਤੇ ਮੈਨੂੰ ਭੇਜੋ ਦੈਟ ਇਜ਼ ਪ੍ਰੇਅਰ ਪ੍ਰੇ ਸਪੈਸੀਫਿਕਲੀ ਤੇ 18ਵੀਂ ਹੈਗੀ ਹੈ ਵੀ ਆਪਾਂ ਜੋ ਪ੍ਰਾਰਥਨਾ ਕਰਨੇ ਆ ਕਿਸੇ ਖਾਸ ਮੁੱਦੇ ਵਾਸਤੇ ਪ੍ਰਾਰਥਨਾ ਕਰਨੀ ਚਾਹੀਦੀ ਪ੍ਰੇਅਰ ਇਜ਼ ਮੇਡ ਵਿਦ ਅ ਡੈਫੀਨਿਟ ਆਬਜੈਕਟ ਜਿਹੜੀ ਪ੍ਰਾਰਥਨਾ ਹੈਗੀ ਇੱਕ ਖਾਸ ਮੁੱਦੇ ਨੂੰ ਨਜ਼ਰ ਰੱਖ ਕੇ ਕੀਤੀ ਜਾਂਦੀ ਹੈ ਵੀ ਕੈਨ ਨਾਟ ਪ੍ਰੀਵੇਲ ਇਨ ਪ੍ਰੇਅਰ ਫੋਰ ਮਲਟੀਟਿਊਡ ਆਫ ਥਿੰਗਸ ਅਸੀਂ ਜਦੋਂ ਆਪਣਾ ਗਿੜਗਿੜਾ ਕੇ ਪ੍ਰਾਰਥਨਾ ਕਰਦੇ ਹਾਂ ਉਦੋਂ ਬਹੁਤ ਸਾਰੀ ਚੀਜ਼ਾਂ ਵਾਸਤੇ ਨਹੀਂ ਕਰ ਸਕਦੇ ਇਟ ਇਜ਼ ਦ ਕੇਸ ਇਨ ਆਲ ਦ ਆਨਸਰਡ ਪ੍ਰੇਅਰਸ ਇਨ ਦ ਬਾਈਬਲ ਦੈਟ ਦੇ ਪ੍ਰੇਡ ਫੋਰ ਵਨ ਥਿੰਗ ਆਬਜੈਕਟਿਵਲੀ ਜਿਵੇਂ ਪਰਮੇਸ਼ਰ ਵਚਨ ਮੈਂ ਅੱਛੀ ਦੀ ਗਵਾਹੀ ਦਿੰਦਾ ਜਗ੍ਹਾ ਜਗ੍ਹਾ ਤੇ ਕਿ ਜਿਨ੍ਹਾਂ ਲੋਕਾਂ ਨੂੰ ਪ੍ਰਾਰਥਨਾ ਜਵਾਬ ਮਿਲਿਆ ਉਹਨਾਂ ਨੇ ਖਾਸ ਉਦੇਸ਼ ਦੇ ਨਾਲ ਪ੍ਰਾਰਥਨਾ ਕੀਤੀ ਦੇ ਫਾਊਂਡ ਵਨ ਥਿੰਗ ਫਰੋਮ ਸਕ੍ਰਿਪਚਰ ਐਂਡ ਦੇ ਪ੍ਰੇਡ ਫੋਰ ਇਟ ਉਹਨਾਂ ਨੇ ਪਰਮੇਸ਼ਰ ਵਚਨ ਵਿੱਚ ਇੱਕ ਚੀਜ਼ ਲਈ ਤੇ ਉਹਦੇ ਵਾਸਤੇ ਪ੍ਰਾਰਥਨਾ ਕੀਤੀ 10 ਥਿੰਗਸ ਯੂ ਕੈਨ ਨਾਟ ਪ੍ਰੇ ਆਬਜੈਕਟਿਵਲੀ ਅਸੀਂ ਖਾਸ ਜ਼ੋਰ ਦੇ ਨਾਲ 10 ਚੀਜ਼ਾਂ ਬਾਰੇ ਪ੍ਰਾਰਥਨਾ ਨਹੀਂ ਕਰ ਸਕਦੇ ਮਾਈ ਮਦਰ ਯੂਜ਼ ਟੂ ਸੇ ਮੇਰੇ ਮਦਰ ਕਹਿੰਦੇ ਸੀ ਆਈ ਨੈਵਰ ਯੂਜ਼ ਟੂ ਲਿਸਨ ਟੂ ਹਰ ਐਟ ਦੈਟ ਟਾਈਮ ਸੁਣਦਾ ਨਹੀਂ ਸੀ ਉਦੋਂ ਉਹਨਾਂ ਦੀ ਵਨ ਥਿੰਗ ਐਟ ਅ ਟਾਈਮ ਦੈਟ ਵੈਲ ਡਨ ਇਜ਼ ਅ ਗੁੱਡ ਥਿੰਗ ਦੈਟਸ ਵਾਟ ਸ਼ੀ ਕਹਿੰਦਾ ਇੱਕ ਦਿਨ ਇੱਕ ਚੀਜ਼ ਜਦੋਂ ਇੱਕ ਟਾਈਮ ਤੇ ਸ਼ੁਰੂ ਕਰੋਗੇ ਉਹ ਬਿਹਤਰ ਕੀਤੀ ਜਾਏਗੀ ਫਿਰ ਦੂਜੀ ਵੱਲ ਚੱਲੋ That you have to objectively pray. Aska zaruri hai ki assi objectively prarthna kariye. When I close, I'm closing with the story of a man who did all these 20 things. You're going to see what God can do. Jado main prachar khatam karan di khas udharan deanga insaan bare jinne sari vi galla kitiyan. 19th one. 19. No pretense. Ki appa unde ch dikhawa nahi hai. Dikhawa nahi hona chahiye. Another condition of prayer is we Tell God exactly what we mean. ਨਾਲੇ ਜੋ ਰੱਬ ਨੂੰ ਪ੍ਰਾਰਥਨਾ ਕਰਨੀ ਹੈ ਉਹ ਜੋ ਸਾਡੇ ਮਨ ਵਿੱਚ ਹੈਗਾ ਉਹੀ ਉਹ ਪ੍ਰਾਰਥਨਾ ਕਰਨੀ ਹੈ ਇਟ ਹੈਜ਼ ਟੂ ਬੀ ਚਾਈਲਡ ਲਾਈਕ ਸਿੰਸੀਅਰ ਪ੍ਰੇਅਰ ਜਿਵੇਂ ਬੱਚੇ ਦੀ ਆਪਣਾ ਸਿੰਸੀਅਰ ਪ੍ਰੇਅਰ ਹੁੰਦੀ ਹੈ ਉਸ ਤਰ੍ਹਾਂ ਸਾਡੀ ਪ੍ਰਾਰਥਨਾ ਹੋਣੀ ਚਾਹੀਦੀ ਹੈ ਨਥਿੰਗ ਮੋਰ ਨਥਿੰਗ ਲੈਸ ਨਾ ਵੱਧ ਕਹਿਣਾ ਨਾ ਘੱਟ ਕਹਿਣਾ ਵੀ ਟੈਲ ਵੀ ਸੇ ਦ ਸਕ੍ਰਿਪਚਰ ਸੇਜ਼ ਲਾਰਡ ਦਿਸ ਇਜ਼ ਵਾਟ ਆਈ ਵਾਂਟ ਐਂਡ ਆਮ ਨਾਟ ਗੋਇੰਗ ਟੂ ਲੀਵ ਯੂ ਫਾਰ ਇਟ ਅਸੀਂ ਕਹਿੰਦੇ ਹਾਂ ਪਰਮੇਸ਼ਰ ਤੁਹਾਡਾ ਵਚਨ ਹੈ ਗੱਲ ਕਹਿੰਦਾ ਮੈਂ ਤਾਂ ਤੱਕ ਤੁਹਾਨੂੰ ਨਹੀਂ ਛੋੜਾਂਗਾ ਜਿਸ ਤੱਕ ਇਹ ਚੀਜ਼ ਨਹੀਂ ਮਿਲ ਜਾਂਦੀ ਦ 20th ਵਨ ਇਜ਼ ਦ ਮੋਸਟ ਇੰਪੋਰਟੈਂਟ ਜਿਹੜੀ ਵੀਵਾ ਹੈਗਾ ਸਭ ਤੋਂ ਜ਼ਰੂਰੀ ਹੈ ਵਾਚਿੰਗ ਐਂਡ ਟੂ ਪ੍ਰੇਅਰ ਸੋਰੀ ਵਾਚਿੰਗ ਐਂਡ ਟੂ ਪ੍ਰੇਅਰ ਕੀ ਦੇਖਭਾਲ ਕਰਦੇ ਵਾਚਿੰਗ ਐਂਡ ਟੂ ਪ੍ਰੇਅਰ ਲੁਕਿੰਗ ਆਫਟਰ ਦ ਪ੍ਰੇਅਰ ਆਈ ਵਿਲ ਐਕਸਪਲੇਨ ਓਕੇ ਯੂ ਡੋਨਟ ਹੈਵ ਟੂ ਵਰੀ ਆਈ ਵਿਲ ਐਕਸਪਲੇਨ ਜਸਟ ਟ੍ਰਾਂਸਲੇਟ ਉਹ ਜਿਹੜੀ ਪ੍ਰਾਰਥਨਾ ਹੈਗੀ ਉਹਨੂੰ ਦੇਖਦੇ ਰਹੋ ਨਾ ਦੇਖਭਾਲ ਕਰੋ ਉਹਦੀ ਦੇਖਭਾਲ ਕਰੋ ਯੈਸ ਅਨਦਰ ਕੰਡੀਸ਼ਨ ਆਫ ਪ੍ਰੇਅਰ ਇਜ਼ ਯੂ ਹੈਵ ਟੂ ਵਾਚ ਓਵਰ ਯੂਰ ਪ੍ਰੇਅਰ ਜਿਹੜੀ ਹੋਰ ਜਿਹੜੀ ਅਗਲੀ 20 ਕੰਡੀਸ਼ਨ ਹੈਗੀ ਹੈ ਕਿ ਆਪਾਂ ਦੇਖਭਾਲ ਕਰਨੀ ਹੈ ਪ੍ਰਾਰਥਨਾ ਦੀ ਦੈਟ ਮੀਨਸ ਯੂ ਪ੍ਰੋਟੈਕਟ ਯੂਰ ਹਾਰਟ ਇਹ ਕਿ ਮਤਲਬ ਆਪਣੇ ਦਿਲ ਦੀ ਰਾਖੀ ਕਰਨੀ ਹੈ ਯੂ ਫੁੱਟ ਮੇਕ ਸ਼ੋਰ ਯੂ ਫੁਲਫਿਲ ਆਲ ਦੀ ਕੰਡੀਸ਼ਨਸ ਵੈਨ ਯੂ ਆਰ ਪ੍ਰੇਇੰਗ ਸੋ ਦੈਟ ਯੂਰ ਪ੍ਰੇਅਰ ਵਿਲ ਬੀ ਰਿਜੈਕਟਡ ਤੇ ਜਦੋਂ ਅਸੀਂ ਪ੍ਰਾਰਥਨਾ ਕਰਨੀ ਆਪ ਦੇਖੀਏ ਕਿ ਸਾਰੀ 20-19 ਚੀਜ਼ਾਂ ਪੂਰੀਆਂ ਹੋਣ ਤਾਂ ਕਿ 20-20 ਦੇ ਨਾਲ ਅਸੀਂ ਰੱਬ ਦੀ ਪ੍ਰਾਰਥਨਾ ਜਵਾਬ ਮਿਲੇ ਬਿਕੋਜ਼ ਇਫ ਵੀ ਡੋਂਟ ਵਾਚ ਓਵਰ ਆਵਰ ਪ੍ਰੇਅਰ ਲਾਈਫ ਜੇ ਅਸੀਂ ਆਪਣੀ ਪ੍ਰਾਰਥਨਾ ਦਾ ਜੀਵਨ ਦੀ ਦੇਖਭਾਲ ਨਹੀਂ ਕਰਦੇ ਟੂ ਪ੍ਰੇ ਵਾਚ ਵੈਦਰ ਵੀ ਆਰ ਕੁਐਂਚਿੰਗ ਦ ਸਪਿਰਿਟ ਤੇ ਕਿਆ ਅਸੀਂ ਆਤਮਾ ਨੂੰ ਸ਼ੋਕਿਤਾ ਨਹੀਂ ਕਰ ਰਹੇ ਵਾਚ ਫਾਰ ਦੀ ਆਨਸਰ ਜਵਾਬ ਦੀ ਉਡੀਕ ਕਰਨੇ ਆ ਵਾਚ ਦੈਟ ਯੂਰ ਮਾਈਂਡ ਇਜ਼ ਨਾਟ ਵੇਵਰਿੰਗ ਸਾਡਾ ਜਿਹੜਾ ਦਿਮਾਗ ਹੈ ਮਨ ਹੈਗਾ ਉਹ ਇੱਧਰ ਉੱਧਰ ਭਟਕਦਾ ਨਹੀਂ ਰਿਹਾ ਵਾਚਿੰਗ ਦੈਟ ਯੂ ਆਰ ਨਾਟ ਗੈਟਿੰਗ ਐਂਗਰੀ ਔਰ ਕੀਪਿੰਗ ਅਫੈਂਸ ਅਬਾਊਟ ਸੰਬਡੀ ਵਾਚਿੰਗ ਸੋ ਦੈਟ ਯੂਰ ਪ੍ਰੇਅਰ ਇਜ਼ ਸੋ ਪ੍ਰੈਸ਼ੀਅਸ ਬਿਫੋਰ ਗੋਡ ਦੈਟ ਇਟ ਵਿਲ ਗੈਟ ਆਨਸਰਡ ਦੇਖਭਾਲ ਕਰਨੀ ਕਿ ਸਾਡੇ ਮਨ ਨੇ ਕਿਸੇ ਬਾਰੇ ਦੁਸ਼ ਭਾਵ ਤਾਂ ਨਹੀਂ ਹੈਗਾ ਦੇਖਭਾਲ ਕਰਨੀ ਤੁਹਾਡੀ ਤੁਹਾਨੂੰ ਸਾਡੀ ਪ੍ਰਾਰਥਨਾ ਜਵਾਬ ਆ ਰਿਹਾ ਇਟ ਇਜ਼ ਲਾਈਕ ਅ ਮਦਰ ਵਾਚਿੰਗ ਓਵਰ ਦ ਚਾਈਲਡ ਜਿਵੇਂ ਇੱਕ ਮਾਂ ਆਪਣੇ ਬੱਚੇ ਦੀ ਦੇਖਭਾਲ ਕਰਦੀ ਹੈ ਦੈਟ ਇਟ ਵਿਲ ਨਾਟ ਫਾਲ ਕਿ ਉਹ ਗਿਰੇਗਾ ਨਹੀਂ ਇਫ ਇਟ ਫਾਲਸ ਕੁਇਕਲੀ ਮਦਰ ਵਿਲ ਗੋ ਐਂਡ ਲਿਫਟ ਅਪ ਦ ਚਾਈਲਡ ਤੇ ਜੇ ਗਿਰ ਜਾਂਦਾ ਹੈ ਭੱਜ ਕੇ ਉਹਨੂੰ ਫੜ ਲੈਂਦੀ ਹੈ ਇਟ ਵੀ ਵਿਟ ਇਫ ਇਟ ਗੋਸ ਐਂਡ ਡਸ ਸਮਥਿੰਗ ਇਸ ਰਾਈਟ ਅਵੇ ਦ ਮਦਰ ਇਜ਼ ਦੇਅਰ ਟੂ ਪ੍ਰੋਟੈਕਟ ਇਟ ਤੇ ਜਾ ਕੇ ਕੁਝ ਕਰਦਾ ਤੇ ਮਾਂ ਜਾ ਕੇ ਭੱਜ ਕੇ ਉਹਦੀ ਆਪਣਾ ਉਹਨੂੰ ਪ੍ਰੋਟੈਕਟ ਕਰਦੀ ਹੈ ਐਫੀਸ਼ੀਐਂਟ 6:18 ਇਫਸੀਆ 6:18 ਕਹਿੰਦਾ ਪ੍ਰੇਇੰਗ ਆਲਵੇਸ ਵਿਦ ਆਲ ਪ੍ਰੇਅਰ ਐਂਡ ਸਪਲੀਕੇਸ਼ਨ ਇਨ ਦ ਸਪਿਰਿਟ ਐਂਡ ਵਾਚਿੰਗ ਦੇਅਰ ਐਂਡ ਟੂ ਵਿਦ ਆਲ ਪਰਸੀਵੀਅਰੈਂਸ ਐਂਡ ਸਪਲੀਕੇਸ਼ਨ ਫਾਰ ਆਲ ਸੇਂਟਸ ਔਰ ਕਹਿੰਦਾ ਹਰ ਸਮੇਂ ਔਰ ਹਰ ਪ੍ਰਕਾਰ ਸੇ ਆਤਮਾ ਮੇਂ ਪ੍ਰਾਰਥਨਾ ਔਰ ਵਿਨਤੀ ਕਰਤੇ ਰਹੋ ਇਸੀ ਲਈ ਜਾਗਤੇ ਰਹੋ ਕਿ ਸਭ ਪਵਿੱਤਰ ਲੋਕੋਂ ਕੇ ਲੀਏ ਲਗਾਤਾਰ ਵਿਨਤੀ ਕੀਆ ਕਰੋ ਗਾਰਡਿੰਗ ਅਗੇਂਸਟ ਐਵਰੀਥਿੰਗ ਹਰ ਚੀਜ਼ ਦੀ ਰਾਖੀ ਕਰਨੀ ਹੈਗੀ ਹੈ ਵਾਚ ਓਵਰ ਯੂਰ ਪ੍ਰੇਅਰ ਆਪਣੀ ਪ੍ਰਾਰਥਨਾ ਦੀ ਦੇਖਭਾਲ ਕਰਨੀ ਹੈ ਮੇਕ ਸ਼ੋਰ ਇਟ ਇਜ਼ ਗੋਇੰਗ ਦੇਅਰ ਵਿਦ ਆਲ ਦ ਨੈਸੈਸਰੀ ਥਿੰਗਸ ਸੋ ਗੋਡ ਵਿਲ ਆਨਸਰ ਯੂਰ ਪ੍ਰੇਅਰ ਇਹ ਖਿਆਲ ਰੱਖਣਾ ਹੈ ਕਿ ਜਿੰਨੀਆਂ ਚੀਜ਼ਾਂ ਉਨੀਆਂ ਹੈਗੀਆਂ ਨੇ
ਉਹਦੇ ਨਾਲ ਸਾਡੀ ਪ੍ਰਾਰਥਨਾ ਰੱਬ ਕੋਲ ਜਾ ਰਹੀ ਹੈ ਆਈ ਵਿਲ ਕਲੋਜ਼ ਵਿਦ ਦ ਸਟੋਰੀ ਆਫ ਜਾਰਜ ਮੁਲਰ ਮੈਂ ਜਾਰਜ ਮੁਲਰ ਦੇ ਵਾਕਿਆ ਨਾਲ ਖਤਮ ਕਰਾਂਗਾ ਜਾਰਜ ਮੁਲਰ ਇਜ਼ ਕਨਸੀਡਰਡ ਵਨ ਆਫ ਦ ਗ੍ਰੇਟੈਸਟ ਪੀਪਲ ਇਨ ਪ੍ਰੇਅਰ ਜਿਹੜਾ ਜਾਰਜ ਮੁਲਰ ਸੀਗਾ ਉਹ ਸਭ ਤੋਂ ਪ੍ਰਾਰਥਨਾ ਸਭ ਤੋਂ ਇੱਕ ਅੱਛਾ ਪ੍ਰਾਰਥਨਾ ਵਾਲਾ ਮੰਨਿਆ ਜਾਂਦਾ ਸਿੰਸ ਦ ਡੇਸ ਆਫ ਦ ਨਿਊ ਟੈਸਟਮੈਂਟ ਨਵੇਂ ਨਿਯਮ ਦੇ ਦਿਨਾਂ ਤੋਂ ਲੈ ਕੇ ਹੀ ਲਿਵਡ ਆਲਮੋਸਟ ਟੂ ਦ ਐਂਟਾਇਰ 19th ਸੈਂਚੂਰੀ ਉਹ 19ਵੀਂ ਸ਼ਤਾਬਦੀ ਤੱਕ ਜੀਵਿਤ ਰਿਹਾ 2/3 ਆਫ ਇਟ ਹੀ ਲਿਵਡ ਇਨ ਬ੍ਰਿਸਟਲ ਇਨ ਇੰਗਲੈਂਡ ਉਹਦਾ ਦੋ ਤਿਹਾਈ ਹਿੱਸਾ ਉਹ ਬ੍ਰਿਸਟਲ ਇੰਗਲੈਂਡ ਵਿੱਚ ਰਿਹਾ ਐਂਡ ਹੀ ਸਟਾਰਟਡ ਅ ਫਿਊ ਆਰਫਨੇਜਸ ਉਹਨੇ ਕੁਛ ਕੀ ਕਹਿੰਦੇ ਨੇ ਆਰਫਨੇਜ ਚਾਲੂ ਕੀਤੇ ਡਿਊਰਿੰਗ ਹਿਸ ਟਾਈਮ ਇਨ ਇੰਗਲੈਂਡ ਪੀਪਲ ਵੇਅਰ ਲਿਵਿੰਗ ਔਨ ਦ ਸਟਰੀਟਸ ਕਿਡਸ ਵੇਅਰ ਲਿਵਿੰਗ ਔਨ ਦ ਸਟਰੀਟਸ ਉਹਦੇ ਸਮੇਂ 'ਤੇ ਇੰਗਲੈਂਡ 'ਚ ਜਿਹੜੇ ਬੱਚੇ ਸੀਗੇ ਉਹ ਸੜਕਾਂ 'ਤੇ ਧੱਕੇ ਖਾਂਦੇ ਸੀ ਮਿਊਲਰ ਟੁੱਕ ਦੈਮ ਇਨ ਫੈਡ ਦੈਮ ਐਜੂਕੇਟਡ ਦੈਮ ਉਹ ਉਹਨਾਂ ਨੂੰ ਆਪਣੇ ਕੋਲ ਲਿਆਉਂਦਾ ਸੀ ਉਹਨਾਂ ਨੂੰ ਆਪਣਾ ਕੀ ਕਹਿੰਦੇ ਨੇ ਖਾਣਾ ਖਿਲਾਉਂਦਾ ਸੀ ਪੜ੍ਹਾਉਂਦਾ ਸੀ ਓਵਰਆਲ ਹੀ ਡਿਡ ਦੈਟ ਫੋਰ 10,000 ਕਿਡਸ ਉਹਨੇ 10,000 ਬੱਚਿਆਂ ਵਾਸਤੇ ਕੰਮ ਕੀਤਾ ਹੀ ਨੈਵਰ ਵਨਸ ਪਬਲਿਕਲੀ ਆਸਕਡ ਐਨੀਵਨ ਫੋਰ ਮਨੀ ਉਹਨੇ ਇੱਕ ਵਾਰੀ ਵੀ ਉਹਨੇ ਸਮਾਜਿਕ ਤੌਰ ਤੇ ਕਿਸੇ ਕੋ ਪੈਸੇ ਨਹੀਂ ਮੰਗੇ ਓਨਲੀ ਥਰੂ ਦ ਐਨੂਅਲ ਰਿਪੋਰਟਸ ਪੀਪਲ ਯੂਜ਼ ਟੂ ਨੋ ਹਾਊ ਮਚ ਮਨੀ ਹੀ ਗਾਟ ਐਂਡ ਹਾਊ ਮਚ ਹੀ ਸਪੈਂਟ ਉਹ ਜਦੋਂ ਆਪਣੀ ਐਨੂਅਲ ਰਿਪੋਰਟ ਪ੍ਰਿੰਟ ਕਰਦਾ ਉਦੋਂ ਪਤਾ ਲੱਗਦਾ ਸੀ ਵੀ ਕਿੰਨੇ ਪੈਸੇ ਉਹਨੂੰ ਮਿਲੇ ਤੇ ਕਿੰਨਾ ਉਹਨੇ ਖਰਚਾ ਕੀਤਾ ਨਾਓ ਲਿਸਨ ਟੂ ਦਿਸ ਕੇਅਰਫੁਲੀ ਹੁਣ ਆ ਚੀਜ਼ ਨੂੰ ਧਿਆਨ ਨਾਲ ਸੁਣੋ ਦਿਸ ਇਜ਼ ਗੋਇੰਗ ਟੂ ਬਲੋ ਯੋਰ ਮਾਈਂਡ ਇਹ ਤੁਹਾਡੇ ਵਾਸਤੇ ਇੱਕ ਬੜੀ ਨਵੀਂ ਗੱਲ ਹੋਏਗੀ ਮਿਊਲਰ ਰੋਟ ਇਨ ਹਿਸ ਡਾਇਰੀ ਨਿਊਲਰ ਨੇ ਆਪਣੀ ਡਾਇਰੀ 'ਚ ਲਿਖਿਆ ਐਵਰੀ ਟਾਈਮ ਅ ਪ੍ਰੇਅਰ ਵਾਸ ਆਨਸਰਡ ਜਦੋਂ ਵੀ ਉਹਦੀ ਪ੍ਰਾਰਥਨਾ ਜਵਾਬ ਮਿਲ ਜਾਂਦਾ ਸੀ ਦੇਰ ਵਰ 50,000 ਸਪੈਸਿਫਿਕ ਐਂਟਰੀਜ਼ ਆਫ ਆਨਸਰਡ ਪ੍ਰੇਅਰ ਉਹਦੀ ਇਹ ਡਾਇਰੀ 'ਚ 15,000 ਐਂਟਰੀਆਂ ਸੀਗੀਆਂ 50,000 50,000 ਉਹਦੀ ਡਾਇਰੀ 'ਚ ਐਂਟਰੀਆਂ ਸੀਗੀਆਂ ਜਿਹੜੀ ਪ੍ਰਾਰਥਨਾ ਦਾ ਜਵਾਬ ਮਿਲਿਆ 30,000 ਵੇਰ ਆਨਸਰਡ ਦ ਸੇਮ ਡੇ ਔਰ ਦ ਸੇਮ ਆਵਰ ਵਿੱਚ ਹੀ ਪ੍ਰੇਡ 30,000 ਜਿਹੜੀ ਪ੍ਰਾਰਥਨਾਵਾਂ ਸੀ ਉਹ ਜਾਂ ਉਸੇ ਦਿਨ ਹੋ ਗਿਆ ਜਾਂ ਉਸੇ ਘੰਟੇ ਪੂਰੀਆਂ ਹੋ ਗਈਆਂ ਆਈ ਕੈਲਕੂਲੇਟਡ ਮੈਂ ਹਿਸਾਬ ਲਾਇਆ ਥਿੰਕ ਆਫ ਇਟ ਦੈਟ ਇਜ਼ 500 ਆਨਸਰਸ ਈਚ ਈਅਰ 500 ਆਨਸਰਸ ਈਚ ਈਅਰ 500 ਜਵਾਬ ਨੂੰ ਹਰ ਸਾਲ ਮਿਲਦੇ ਸੀ ਆਈ ਕੈਲਕੂਲੇਟਡ ਇਫ 30,000 ਵਾਸ ਕੁਇਕ ਆਨਸਰਸ ਸੋ ਆਈ ਕੈਲਕੂਲੇਟਡ ਹਿਸ ਲਾਈਫ ਇਟਸ 500 ਈਚ ਈਅਰ ਜੇ ਪੂਰੇ 50,000 ਦਾ ਸਾਲਾ ਸਾਹਮਣੇ ਲਾਈਏ ਤੇ ਹਰ ਸਾਲ ਹੁੰਦੇ ਉਹਨੂੰ 500 ਪ੍ਰਾਰਥਨਾਵਾਂ ਦਾ ਜਵਾਬ ਮਿਲਦਾ ਸੀ ਮੋਰ ਦੈਨ 1 ਡੇ ਇੱਕ ਦਿਨ ਵਿੱਚ ਇੱਕ ਤੋਂ ਜ਼ਿਆਦਾ ਐਵਰੀ ਸਿੰਗਲ ਡੇ ਫੋਰ 65 ਈਅਰਸ ਹਰ ਰੋਜ਼ 65 ਸਾਲ ਦੀ ਉਮਰ ਤੱਕ ਹਾਊ ਮੈਨੀ ਆਫ ਅਸ ਕੈਨ ਕਲੇਮ ਦੈਟ ਈਵਨ ਕਲੋਜ਼ ਟੂ ਦੈਟ ਆਪਾਂ ਕਿੰਨੇ ਸਾਰੇ ਬੰਦੇ ਦੇ ਆਸ ਪਾਸ ਵੀ ਗੱਲ ਕਰ ਸਕਦੇ ਨੇ ਓਵਰ ਹਿਸ ਲਾਈਫ ਟਾਈਮ ਆਫ 65 ਈਅਰਸ ਦ ਟੋਟਲ ਵੈਲਿਊ ਇਨ ਟੂਡੇਜ਼ ਮਨੀ ਵੁੱਡ ਬੀ $750 million ਦੈਟ ਇਜ਼ $750 million ਹੀ ਗੋਟ ਫੋਰ ਹਿਸ ਆਰਫਨੇਜਸ ਉਹਨੇ ਆਪਣੇ ਜੀਵਨ ਵਿੱਚ $65 million ਦੇ ਉਹਨੂੰ ਲੋਕਾਂ ਕੋਲੋਂ ਚੀਜ਼ਾਂ ਮਿਲੀਆਂ ਜਿਹੜੇ ਉਹਨੇ ਆਰਫਨੇਜ ਚਲਾਈਆਂ ਆਲ ਵਾਸ ਐਨ ਆਨਸਰ ਟੂ ਪ੍ਰੇਅਰ ਸਭ ਉਹਦੀ ਪ੍ਰਾਰਥਨਾਵਾਂ ਦਾ ਜਵਾਬ ਸੀਗੇ ਯੂ ਨੋ ਵੇਅਰ ਆਈ ਗੋਟ ਦਿਸ 20 ਪੁਆਇੰਟਸ ਬਾਈ ਰੀਡਿੰਗ ਡੇਵਿਡ ਜਾਰਜ ਮੁਲਰਸ ਲਾਈਫ ਇਹ ਸਾਰੇ 20 ਜਿਹੜੇ ਪੁਆਇੰਟ ਨੇ ਮੈਂ ਜਾਰਜ ਮਿਲਰ ਦੇ ਜੀਵਨ ਦੇ ਬਾਰੇ ਪੜ੍ਹ ਕੇ ਸਿੱਖੇ ਗਏ ਨੇ ਯੂ ਨੋ ਵਾਟ ਹੀ ਸੈਡ ਫੋਰ ਦ ਫਸਟ 10 ਈਅਰਸ ਆਫ ਹਿਸ ਲਾਈਫ ਪਹਿਲੇ 10 ਸਾਲ ਉਹਦੇ ਜੀਵਨ ਦੇ ਹੀ ਸਟਰਗਲਡ ਇਨ ਪ੍ਰੇਅਰ ਉਹਨੇ ਪ੍ਰਾਰਥਨਾ ਵਿਚਾਰਾ ਪਰੇਸ਼ਾਨ ਸੀਗਾ he had to force himself to pray onu majboori prarthana karni pendi si he anyway he did when the morning 3-4 hours he used to spend in prayer oh sare 3-4 ghante landa si prarthana vich and after some time after this thing he could pray us to baad ohne prarthana nu karni aa gayi but he said he changed it after 10 years fir ohne 10 sab ohne apne prarthna tabdili leke aaya he started to search god's word ohne parmeshwar da vachan labhna shuru kita he wanted he found the right thing to pray ਉਹਨੂੰ ਠੀਕ ਗੱਲਾਂ ਪਤਾ ਲੱਗੀਆਂ ਰਾਈਟ ਆਨਸਰ ਫਰਮ ਗੋਡਸ ਵਰਡ ਪਰਮੇਸ਼ਵਰ ਦੇ ਵਚਨ ਜੋ ਜਵਾਬ ਮਿਲਣੇ ਸ਼ੁਰੂ ਹੋਏ ਹੀ ਸੈਡ ਹੀ ਨੈਵਰ ਫਾਊਂਡ ਡਿਫਿਕਲਟੀ ਇਨ ਪ੍ਰੇਅਰ ਆਫਟਰ ਦੈਟ ਉਹ ਕਹਿੰਦਾ ਉਸ ਤੋਂ ਬਾਅਦ ਉਹਨੂੰ ਕਦੀ ਪ੍ਰਾਰਥਨਾ ਕਰੇ ਦਿੱਕਤ ਨਹੀਂ ਹੋਈ ਹੀ ਸੈਡ ਹੀ ਨੈਵਰ ਰੈਜ਼ਿਸਟਡ ਦ ਵਰਡ ਆਫ ਗੋਡ ਉਹਨੇ ਕਹਿੰਦਾ ਕਦੀ ਉਹਨੇ ਪਰਮੇਸ਼ਵਰ ਦੇ ਵਚਨ ਦੇ ਖਿਲਾਫ ਨਹੀਂ ਗਿਆ ਹੀ ਸੈਡ ਹੀ ਦ ਵਰਡ ਆਫ ਗੋਡ ਸੈਡ ਜੰਪ ਹੀ ਊਡ ਜੰਪ ਉਹ ਕਹਿੰਦਾ ਜੇ ਵਚਨ ਕਹਿੰਦਾ ਕੂਦ ਤੇ ਕੂਦ ਹੀ ਸਟਾਰਟਡ ਟੂ ਪ੍ਰੇ ਅਕੋਰਡਿੰਗ ਟੂ ਗੋਡਸ ਵਰਡ ਉਹਨੇ ਪਰਮੇਸ਼ਵਰ ਦੇ ਵਚਨ ਦੇ ਹਿਸਾਬ ਨਾਲ ਪ੍ਰਾਰਥਨਾ ਕਰਨੀ ਸ਼ੁਰੂ ਕੀਤੀ ਹੀ ਰੋਟ ਦ ਮੈਨੂਅਲ ਔਨ ਪ੍ਰੇਅਰ ਵਾਰੀਅਰਸ ਉਹਨੇ ਪ੍ਰੇਅਰ ਵਾਰੀਅਰਸ ਤੇ ਮੈਨੂਅਲ ਲਿਖਿਆ ਯੂ ਵਾਂਟ ਟੂ ਅੰਡਰਸਟੈਂਡ ਵਾਟ ਇਟ ਇਜ਼ ਟੂ ਪ੍ਰੇ ਰੀਡ ਦ ਲਾਈਫ ਆਫ ਜਾਰਜ ਮੁਲਰ ਜੇ ਤੁਸੀਂ ਜਾਣਨਾ ਚਾਹੁੰਦੇ ਪ੍ਰਾਰਥਨਾ ਕਿਵੇਂ ਕਰਨੀ ਹੈ ਤੇ ਜਾਰਜ ਮੁਲਰ ਦੇ ਜੀਵਨ ਬਾਰੇ ਸਿੱਖੋ ਦਿਸ 20 ਪੁਆਇੰਟਸ ਆਰ ਨਾਟ ਅ ਬਰਡਨ ਸਮਥਿੰਗ ਇਹ ਜਿਹੜੇ 20 ਹੈਗੇ ਨੇ ਪੁਆਇੰਟ ਇਹ ਕੋਈ ਬੋਝ ਵਾਲੇ ਨਹੀਂ ਹੈਗੇ ਦਿਸ ਇਜ਼ ਸਮ ਆਫ ਦਿਸ ਇਜ਼ ਪਾਰਟ ਆਫ ਦ ਲਾਈਫ ਵੀ ਹੈਵ ਟੂ ਲਿਵ ਐਜ਼ ਅ ਕ੍ਰਿਸਚੀਅਨ ਇਹਨਾਂ 'ਚ ਕੁਝ ਜਿਹੜੇ ਐਸੇ ਨੇ ਸਾਨੂੰ ਇੱਕ ਮਸੀਹ ਜੀਵਨ ਦੇ ਜੀਣ ਦਾ ਤਰੀਕੇ ਸਾਵਾਂ ਚੱਲਣਾ ਚਾਹੀਦਾ ਸਮ ਥਿੰਗਸ ਯੂ ਹੈਵ ਟੂ ਵਰਕ ਵਿਦ ਗੋਡਸ ਵਰਡ
ਕੋਈ ਚੀਜ਼ ਹੈਗੇ ਨਾ ਸਾਨੂੰ ਉਹਦੇ ਤੇ ਜ਼ੋਰ ਲਾਣਾ ਪਏਗਾ ਪਰਮੇਸ਼ਰ ਦਾ ਵਚਨ ਸਿੱਖਣਾ ਪਏਗਾ ਸਰਚ ਗੋਡਸ ਵਰਡ ਪਰਮੇਸ਼ਰ ਦਾ ਵਚਨ ਲੱਭੋ ਇਫ ਆਈ ਵਾਸ ਯੂ ਆਈ ਵਿਲ ਮੇਕ ਆਲ ਦ 20 ਪੁਆਇੰਟਸ ਰਾਈਟ ਇਟ ਐਂਡ ਪੁੱਟ ਇਟ ਔਨ ਇਨ ਫਰੰਟ ਆਫ ਯੂ ਵੇਅਰ ਯੂ ਸਿਟ ਨਾਰਮਲੀ ਸੋ ਦੈਟ ਵੈਨ ਯੂ ਵਾਕਿੰਗ ਅਪ ਐਂਡ ਡਾਊਨ ਯੂ ਵਿਲ ਰੀਡ ਆਲ ਦ 20 ਪੁਆਇੰਟਸ ਤੇ ਜੇ ਮੈਂ ਤੁਹਾਡੀ ਜਗ੍ਹਾ ਆਵਾਂ ਮੈਂ ਜਿੰਨੇ ਵੀ 20 ਪੁਆਇੰਟ ਨੇ ਉੱਥੇ ਲਿਖਾਂ ਜਿੱਥੇ ਤੁਸੀਂ ਬਾਰ ਬਾਰ ਨਿਕਲਦੇ ਗਏ ਹੋ ਆਈ ਵਿਲ ਗੈਟ ਅ ਡਾਇਰੀ ਐਂਡ ਸਟਾਰਟ ਰਾਈਟਿੰਗ ਐਂਸਰਡ ਪ੍ਰੇਅਰਸ ਮੈਂ ਇੱਕ ਡਾਇਰੀ ਲੈ ਕੇ ਲਿਖਣਾ ਸ਼ੁਰੂ ਕਰਾਂਗਾ ਮੇਰੇ ਕਿਹੜੇ ਕਿਹੜੇ ਪ੍ਰਾਰਥਨਾਵਾਂ ਦਾ ਜਵਾਬ ਮਿਲੇ ਇਮੇਜਿਨ ਜਾਰਜ ਮੁਲਰ 50,000 ਆਨਸਰਸ ਟੂ ਪ੍ਰੇਅਰ 50,001 ਵਾਸ ਆਨਸਰਡ ਆਫਟਰ ਹੀ ਡਾਈਡ ਸੋਚੋ ਕਿ ਜਾਰਜ ਮੁਲਰ ਨੂੰ 50,000 ਉਹਨਾਂ ਦੀ ਪ੍ਰਾਰਥਨਾ ਜਵਾਬ ਮਿਲਿਆ ਤੇ 50,000 ਇੱਕ ਜਿਹੜੀ ਪ੍ਰਾਰਥਨਾ ਸੀਗੀ ਉਹਨੇ ਮਰਨ ਤੋਂ ਬਾਅਦ ਉਹਨੂੰ ਜਵਾਬ ਆਇਆ ਹੀ ਪ੍ਰੇਡ ਫਾਰ ਅ ਫਰੈਂਡ ਫਾਰ 50 ਇਅਰਸ ਦੈਟ ਫਰੈਂਡ ਗਾਟ ਸੇਵਡ ਆਫਟਰ ਜਾਰਜ ਮੁਲਰ ਡਾਈਡ ਦੈਟ ਵਾਸ ਓਨਲੀ ਵਨ ਵਿਚ ਹੈਪਨਡ ਆਫਟਰਵਰਡਸ ਉਹਨੇ ਆਪਣੇ ਇੱਕ ਦੋਸਤ ਉਹਦੇ 50 ਸਾਲ ਤੱਕ ਜਵਾਬ ਪ੍ਰਾਰਥਨਾ ਕੀਤੀ ਤੇ ਉਹਨੇ ਮਰਨ ਤੋਂ ਬਾਅਦ ਉਹ ਬਚਾਇਆ ਗਿਆ ਵੇਅਰ ਆਰ ਦ ਕ੍ਰਿਸਚੀਅਨਸ ਟੂਡੇ ਅੱਜ ਕੱਲ੍ਹ ਉਸ ਤਰ੍ਹਾਂ ਮਸੀਹ ਕਿੱਥੇ ਹੈਗਾ ਆਈ ਚੈਲੰਜ ਯੂ ਮਾਈ ਡੀਅਰ ਬ੍ਰਦਰਸ ਐਂਡ ਸਿਸਟਰਸ ਮੈਂ ਤੁਹਾਨੂੰ ਉਤਸ਼ਾਹਿਤ ਕਰਨਾ ਮੇਰੇ ਭੈਣ ਭਰਾਓ ਬਿਕਾਜ਼ ਗੋਡ ਹੈਜ਼ ਇਨਸਪਾਇਰਡ ਮੀ ਟੂ ਚੈਲੰਜ ਯੂ ਕਿਉਂਕਿ ਪਰਮੇਸ਼ਵਰ ਨੇ ਮੈਨੂੰ ਕਿਹਾ ਕਿ ਤੁਹਾਨੂੰ ਮੈਂ ਤਿਆਰ ਕਰਾਂ ਹੀ ਵਾਂਟਸ ਯੂ ਟੂ ਬੀ ਪ੍ਰੇਅਰ ਵਾਰੀਅਰ ਉਹ ਚਾਹੁੰਦਾ ਕਿ ਤੁਸੀਂ ਇੱਕ ਪ੍ਰਾਰਥਨਾ ਦੇ ਸੈਨਿਕ ਬਣੋ ਯੂ ਡੋਂਟ ਹੈਵ ਟੂ ਹੈਵ ਕੰਪਲੈਕਸ ਥਿੰਗਸ ਉਹਦੇ ਵਾਸਤੇ ਆਪਾਂ ਨੂੰ ਬੋੜੀ ਆਪਣਾ ਗਹਿਰੀ ਚੀਜ਼ਾਂ ਜਾਣ ਦੀ ਲੋੜ ਨਹੀਂ ਸ਼ੁਡ ਆਈ ਡੂ ਦਿਸ ਸ਼ੁਡ ਆਈ ਡੂ ਦੈਟ ਨਥਿੰਗ ਲਾਈਕ ਦੈਟ ਕਿ ਮੈਂ ਕਰਾਂ ਜਾਂ ਨਾ ਕਰਾਂ ਕੁਝ ਉਹਦੇ ਕੁਝ ਨਹੀਂ ਹੈਗਾ 20 ਪੁਆਇੰਟਸ ਹੈਵ ਦੀ ਆਨਸਰ ਇਹ ਜਿਹੜੇ 20 ਪੁਆਇੰਟ ਨੇ ਹਰ ਚੀਜ਼ ਦਾ ਜਵਾਬ ਹੈਗੇ ਨੇ ਰੀਡ ਗੋਡਸ ਵਰਡ ਪਰਮੇਸ਼ਰ ਦਾ ਵਚਨ ਪੜੋ ਡਿਵੋਰ ਇਟ ਉਹਨੂੰ ਖਾ ਜਾਓ ਵਚਨ ਈਟ ਇਟ ਉਹਨੂੰ ਖਾ ਜਾਓ ਮੈਨ ਸ਼ੈਲ ਨਾਟ ਲਿਵ ਬਾਈ ਬ੍ਰੈਡ ਅਲੋਨ ਬਟ ਬਾਈ ਐਵਰੀ ਵਰਡ ਦੈਟ ਪ੍ਰੋਸੀਡਸ ਫਰਮ ਦਾ ਮਾਊਥ ਆਫ ਗੋਡ ਕਿਉਂਕਿ ਕਹਿੰਦਾ ਪਰਮੇਸ਼ਰ ਦਾ ਵਚਨ ਕਹਿੰਦਾ ਕਿ ਇਨਸਾਨ ਸਿਰਫ ਰੋਟੀ ਨਾਲ ਨਹੀਂ ਪਰ ਹਰ ਉਹ ਵਚਨ ਆ ਜਿਹੜਾ ਪਰਮੇਸ਼ਰ ਦੇ ਮੁਖ ਤੋਂ ਨਿਕਲਦਾ ਹੈ ਉਹਦੇ ਨਾਲ ਜੀਵਿਤ ਰਹੇਗਾ ਫਾਈਂਡ ਦ ਵਰਡ ਆਫ ਦ ਬੇਸਿਸ ਫਾਰ ਯੋਰ ਪ੍ਰੇਅਰ ਆਪਣਾ ਜਿਹੜਾ ਤੁਹਾਡੀ ਪ੍ਰਾਰਥਨਾ ਦਾ ਮੁੱਦਾ ਹੈਗਾ ਉਹਦੇ ਵਚਨ ਚੋਂ ਦੇਖੋ ਦੈਨ ਸਟਾਰਟਸ ਯੋਰ ਜਰਨੀ ਉਸ ਤੋਂ ਬਾਅਦ ਆਪਣੀ ਯਾਤਰਾ ਸ਼ੁਰੂ ਕਰੋ ਦੈਨ ਅਲਾਉ ਦ ਲਾਰਡ ਹੋਲੀ ਸਪਿਰਿਟ ਟੂ ਗਾਈਡ ਯੂ ਫਿਰ ਪਵਿੱਤਰ ਆਤਮਾ ਦੀ ਮਦਦ ਕਰੋ ਤੁਹਾਨੂੰ ਰਸਤਾ ਦਿਖਾਣ ਆਨਸਰਡ ਪ੍ਰੇਅਰਸ ਤੁਹਾਡੇ ਪ੍ਰਾਰਥਨਾ ਜਵਾਬ ਮਿਲੇ ਆਈ ਵਾਂਟ ਆਨਸਰਡ ਪ੍ਰੇਅਰਸ ਇਨ ਯੋਰ ਲਾਈਫ ਮੈਂ ਚਾਹਨਾ ਤੁਹਾਡੇ ਜੀਵਨ ਦੀ ਪ੍ਰਾਰਥਨਾਵਾਂ ਦਾ ਤੁਹਾਨੂੰ ਜਵਾਬ ਮਿਲੇ ਆਈ ਵਾਂਟ ਟੂ ਸੀ ਦੋਸ ਆਨਸਰਡ ਪ੍ਰੇਅਰਸ ਮੈਂ ਤੁਹਾਡੇ ਜਵਾਬ ਮਿਲੀ ਪ੍ਰਾਰਥਨਾ ਸੁਣ ਦੇਖਣਾ ਚਾਹਨਾ ਯੂ نو ਵਾਈ ਕਿਉਂ ਬਿਕਾਜ਼ ਆਈ ਨੋ ਦੈਟ ਯੂ ਆਰ ਇਨ ਰਾਈਟ ਸਟੈਂਡਿੰਗ ਵਿਦ ਗੋਡ ਕਿਉਂਕਿ ਮੈਨੂੰ ਪਤਾ ਹੈ ਤੁਹਾਡਾ ਜਿਹੜਾ ਰੱਬ ਦੇ ਨਾਲ ਸੰਬੰਧ ਉਹ ਠੀਕ ਹੈਗਾ ਆਲ ਦੀਸ ਅਦਰ ਥਿੰਗਸ ਆਰ ਜਸਟ ਫਲਫ ਹੋਰ ਸਭ ਚੀਜ਼ਾਂ ਦੇ ਕੋਈ ਮੈਨੇ ਨਹੀਂ ਹੈਗੇ ਸੋ ਮੈਨੀ ਅਨਇੰਪੋਰਟੈਂਟ ਥਿੰਗਸ ਹੈਵ ਬਿਕਮ ਇੰਪੋਰਟੈਂਟ ਬਹੁਤ ਸਾਰੇ ਜਿਹੜੇ ਖਾਸ ਗੱਲਾਂ ਨੇ ਉਹ ਖਾਸ ਨਹੀਂ ਗਿਆ ਅਨਇੰਪੋਰਟੈਂਟ ਥਿੰਗਸ ਹੈ ਬਿਕਮ ਇੰਪੋਰਟੈਂਟ ਥਿੰਗਸ ਹੈ ਬਿਕਮ ਅਨਇੰਪੋਰਟੈਂਟ ਸਾਡੇ ਵਾਸਤੇ ਜਿਹੜੀ ਖਾਸ ਗੱਲਾਂ ਨੇ ਉਹ ਖਾਸ ਨਹੀਂ ਹੋ ਗਈਆਂ ਜਿਹੜੇ ਖਾਸ ਗੱਲਾਂ ਨਹੀਂ ਹੈਗੀਆਂ ਉਹਨੂੰ ਖਾਸ ਬਣਾ ਲੈਂਦੇ ਆ ਈਜ਼ੀਅਰ ਵੇ ਆਊਟ ਓ ਸਪੀਕ ਇਨ ਟੰਗਸ ਬ੍ਰਦਰ ਯੂ ਵਿਲ ਬੀ ਯੂ ਵਿਲ ਬੀ ਸਟਰੈਂਥਨਡ ਲੋਕੀ ਕਹਿੰਦੇ ਨੇ ਗੈਰ ਜ਼ਬਾਨਾਂ ਬੋਲੋ ਤੁਹਾਨੂੰ ਤਰੱਕੀ ਹੋਏਗੀ ਬਟ ਦੈਟ ਹੈਜ਼ ਟੂ ਬੀ ਬੈਲੈਂਸਡ ਵਿਦ ਅਦਰ ਥਿੰਗਸ ਇਨ ਸਕ੍ਰਿਪਚਰ ਪਰ ਉਹਨੂੰ ਪਰਮੇਸ਼ਰ ਦੇ ਵਚਨ ਦੇ ਦੂਸਰੀ ਗੱਲਾਂ ਨਾਲ ਮੇਲ ਖਾਣਾ ਚਾਹੀਦਾ ਵੀ ਹੈਵ ਟੂ ਬੈਲੈਂਸ ਸਕ੍ਰਿਪਚਰ ਜ਼ਰੂਰੀ ਹੈ ਕਿ ਪਰਮੇਸ਼ਰ ਦੇ ਵਚਨ ਨਾਲ ਮੇਲ ਬਣਾਈਏ ਐਜ਼ ਆਈ ਟੋਲਡ ਯੂ ਇਨ ਦ ਬਿਗਿਨਿੰਗ ਦ ਸੀਕ੍ਰੇਟ ਆਫ ਪ੍ਰੇਅਰ ਇਜ਼ ਸਪਰੈਡ ਅਬਰੋਡ ਦ 66 ਬੁੱਕਸ ਜਿਵੇਂ ਮੈਂ ਤੁਹਾਨੂੰ ਦੱਸਿਆ ਸ਼ੁਰੂਆਤ ਵਿੱਚ ਕਿ ਪਰਮੇਸ਼ਰ ਜਿਹੜੇ ਪ੍ਰਾਰਥਨਾ ਦਾ ਜਿਹੜਾ ਰਹੱਸ ਹੈਗਾ ਉਹ 66 ਕਿਤਾਬਾਂ ਛੁਪਿਆ ਵੀ ਹੈਵ ਟੂ ਅਨਾਲਾਈਜ਼ ਐਂਡ ਬ੍ਰਿੰਗ ਇਟ ਟੂਗੈਦਰ ਐਂਡ ਦੈਨ ਯੂਜ਼ ਇਟ ਜ਼ਰੂਰੀ ਹੈ ਕਿ ਅਸੀਂ ਉਹਨੂੰ ਅੰਦਨ ਕਰਕੇ ਸਾਰਿਆਂ ਨੂੰ ਇਕੱਠਾ ਕਰੀਏ ਤੇ ਉਹਨੂੰ ਇਸਤੇਮਾਲ ਕਰੀਏ ਇਟ ਵਾਜ਼ ਮਚ ਈਜ਼ੀਅਰ ਫਾਰ ਦ ਜੂਸ ਇਹ ਯਹੂਦੀਆਂ ਵਾਸਤੇ ਆਸਾਨ ਸੀਗਾ ਇਨੀਸ਼ੀਅਲੀ ਦੇ ਹੈਡ 5 ਬੁੱਕਸ ਓਨਲੀ ਟੂ ਸਰਚ ਸ਼ੁਰੂ ਚ ਉਹਨਾਂ ਕੋਲ ਸਿਰਫ 5 ਕਿਤਾਬਾਂ ਸੀ ਦੇਖਣ ਵਾਸਤੇ ਦੈਨ ਕੇਮ ਦ ਅਦਰ ਜੂਸ ਦੇ ਹੈਡ 39 ਬੁੱਕਸ ਤੇ ਫਿਰ ਦੂਸਰੇ ਯਹੂਦੀ ਆ ਗਏ 39 ਕਿਤਾਬਾਂ ਹੋ ਗਈਆਂ ਵੀ when we came we were then the apostles came they had 39 books jado apna ki kehnde ne chelle aaye odo 39 kitabaan si when we came we have 66 books te jado assi aaye sade ko 66 kitabaan ne we have to search zaruri hai ki assi ohna nu labhi hai read again and again till we get to the bottom of it bar bar padhiye jis tak ke sanu hunda nichod nahi pata lag janda it's not just the pastor's job ਇਹ ਸਿਰਫ ਪਾਦਰੀ ਦਾ ਕੰਮ ਨਹੀਂ ਹੈਗਾ ਯੂ ਆਲਸੋ ਹੈਵ ਟੂ ਗੈਟ ਦੀ ਆਨਸਰ ਫਾਰ ਪ੍ਰੇਅਰ ਜ਼ਰੂਰੀ ਹੈ ਕਿ ਤੁਸੀਂ ਵੀ ਆਪਣੀ ਪ੍ਰਾਰਥਨਾਵਾਂ ਦਾ ਜਵਾਬ ਪ੍ਰਾਪਤ ਕਰੋ ਯੂ ਹੈਵ ਟੂ ਕਮ ਐਂਡ ਟੈਸਟੀਫਾਈ ਦਿਸ ਇਜ਼ ਵਾਟ ਆਈ ਸੋ ਇਨ ਗੋਡਸ ਵਰਡ ਦਿਸ ਇਜ਼ ਵਾਟ ਆਈ ਸਟਰਗਲ ਵਿਦ ਗੋਡ ਦਿਸ ਇਜ਼ ਵਾਟ ਆਈ ਸਟ੍ਰਾਈਵਡ ਐਂਡ ਦਿਸ ਇਜ਼ ਵਾਟ ਗੋਡ ਗੇਵ ਯੂ ਆਨਸਰ ਯੈਸ ਦੈਟ ਇਜ਼ ਅ ਗ੍ਰੇਟ ਟੈਸਟੀਮਨੀ ਇਹ ਜੜ ਜੇ ਤੁਹਾਡੀ ਗਵਾਹੀ ਹੈਗੀ ਉਹ ਹੈਗੀ ਹੈ ਕਿ ਤੁਸੀਂ ਪਰਮੇਸ਼ੁਰ ਦੇ ਵਚਨ 'ਚੋਂ ਦੇਖਿਆ ਤੁਸੀਂ ਵਚਨ ਦੇ ਹਿਸਾਬ ਨਾਲ ਗਵਾਹੀ ਕੀਤੀ ਪ੍ਰਾਰਥਨਾ ਕੀਤੀ ਤੁਸੀਂ ਪ੍ਰਾਰਥਨਾ 'ਚ ਲੱਗੇ ਰਹੇ ਫਿਰ ਤੁਹਾਨੂੰ ਪ੍ਰਾਰਥਨਾ ਦਾ ਜਵਾਬ ਮਿਲਿਆ ਦ ਗ੍ਰੇਟੈਸਟ ਰਿਵਾਰਡ ਇਨ ਆਲ ਵਾਟ ਯੂ ਆਰ ਡੂਇੰਗ ਇਨ ਇਫ ਯੂ ਡੂ ਦਿਸ ਜੇ ਸਭ ਤੋਂ ਜ਼ਿਆਦਾ ਵੱਡਾ ਹੁੰਦੇ 'ਚ ਇਨਾਮ ਹੈਗਾ ਜੋ ਤੁਸੀਂ ਕਰਦੇ ਹੋ ਇਸ ਗੋਡ ਹਿਮਸੈਲਫ ਇਸ ਪਰ ਉਹ ਪਰਮੇਸ਼ੁਰ ਖੁਦ ਹੈਗਾ ਇਸ ਦ ਵੈਰੀ ਯੂ ਟੱਚ ਦ ਗੋਡ ਆਲਮਾਈਟੀ
ਕਿ ਅਸੀਂ ਪਰਮੇਸ਼ਵਰ ਨੂੰ ਛੂ ਲੈਂਦੇ ਹਾਂ ਹੈਵ ਯੂ ਐਵਰ ਥੋਟ ਦੈਟ ਯੂ ਕੈਨ ਟੱਚ ਗੋਡ ਕਿਆ ਤੁਸੀਂ ਕਦੀ ਸੋਚਿਆ ਤੁਸੀਂ ਰੱਬ ਨੂੰ ਛੂ ਸਕਦੇ ਹੋ ਹੈਵ ਯੂ ਥੋਟ ਦੈਟ ਯੂ ਕੈਨ ਹੈਵ ਅ ਕਨਵਰਸੇਸ਼ਨ ਵਿਦ ਗੋਡ ਕਿਆ ਤੁਸੀਂ ਸੋਚਿਆ ਤੁਸੀਂ ਕਦੀ ਰੱਬ ਨਾਲ ਗੱਲ ਕਰ ਸਕਦੇ ਹੋ ਹੈਵ ਯੂ ਥੋਟ ਦੈਟ ਯੂ ਕੈਨ ਹੋਲਡ ਦ ਗਾਰਮੈਂਟ ਆਫ ਗੋਡ ਕਿਆ ਤੁਸੀਂ ਕਦੀ ਸੋਚਿਆ ਰੱਬ ਦੇ ਚੋਗੇ ਨੂੰ ਛੂ ਸਕਦੇ ਹੋ ਇਟਸ ਨਥਿੰਗ ਬਿਗ ਕੋਈ ਵੱਡੀ ਗੱਲ ਨਹੀਂ ਇਫ ਯੂ ਡੂ ਵਟ ਗੋਡਸ ਵਰਡ ਸੇਜ਼ ਜੇ ਤੁਸੀਂ ਕਰੋ ਜੋ ਕੁਛ ਰੱਬ ਦਾ ਵਚਨ ਕਹਿੰਦਾ ਬਾਈਬਲ ਸੇਜ਼ ਦੈਟ ਹੀ ਹੈਜ਼ ਨਾਟ ਕਾਲਡ ਅਸ ਟੂ ਕਮ ਐਂਡ ਕਲਾਈਮ ਦ ਮਾਊਂਟਨ ਰੱਬ ਨੇ ਕਿਹਾ ਕਿ ਤੁਸੀਂ ਐਸ ਕਰਨ ਨੂੰ ਬੁਲਾਇਆ ਕਿ ਅਸੀਂ ਪਹਾੜ ਚੜ੍ਹੀਏ ਹੀ ਸੈਡ ਇਨ ਹੀਬਰੂਜ਼ ਹੀ ਹੈਜ਼ ਨਾਟ ਕਾਲਡ ਯੂ ਟੂ ਗੋ ਦੈਟ ਹੀ ਇਜ਼ ਫਾਰ ਅਬੋਵ ਦ ਮਾਊਂਟਨ ਵਿਚ ਯੂ ਕੈਨ ਨਾਟ ਟੱਚ ਓਕੇ ਰੱਬ ਨੇ ਕਿਹਾ ਮੈਂ ਉਹ ਰੱਬ ਨਹੀਂ ਹੈਗਾ ਇਬਰਾਨੀਏ ਚ ਕਿ ਤੂੰ ਮੈਂ ਇੰਨਾ ਉੱਚਾ ਹੈਗਾ ਜਿਹਨੂੰ ਤੁਸੀਂ ਛੂ ਨਹੀਂ ਸਕਦੇ ਹੀ ਇਜ਼ ਵਿਦ ਅਸ ਉਹ ਸਾਡੇ ਨਾਲ ਹੈਗੇ ਨੇ ਬਟ ਵੀ ਹੈਵ ਟੂ ਗੈਟ ਆਨਸਰਸ ਟੂ ਪ੍ਰੇਅਰ ਵੀ ਹੈਵ ਟੂ ਬੀ ਡਿਫਰੈਂਟ ਪਰ ਜੇ ਅਸੀਂ ਚਾਹੁੰਦੇ ਸਾਡੀ ਪ੍ਰਾਰਥਨਾ ਜਵਾਬ ਮਿਲੇ ਸਾਨੂੰ ਵੱਖਰਾ ਹੋਣਾ ਚਾਹੀਦਾ ਹਾਊ ਮੈਨੀ ਆਫ ਯੂ ਹੈਵ ਰਿਟਨ ਡਾਊਨ ਦਿਸ 20 ਪੁਆਇੰਟਸ ਕਿੰਨਿਆਂ ਨੇ 20 ਪੁਆਇੰਟ ਲਿਖੇ ਹੈਗੇ ਨੇ ਇਫ ਯੂ ਹੈਵ ਨਾਟ ਰਿਟਨ ਡਾਊਨ ਆਈ ਥਿੰਕ ਬ੍ਰਦਰ ਜਸਪਾਲ ਹੈਜ਼ ਰਿਕਾਰਡਡ ਆਈ ਥਿੰਕ ਇਟ ਇਜ਼ ਦ ਮੋਸਟ ਇੰਪੋਰਟੈਂਟ ਮੈਸੇਜ ਆਈ ਹੈਵ ਐਵਰ ਪ੍ਰੀਚਡ ਜੇ ਤੁਸੀਂ ਨਹੀਂ ਲਿਖੇ ਤੇ ਆਪਣਾ ਅਸੀਂ ਯੂਟਿਊਬ ਤੇ ਪਾਉਂਦੇ ਹਾਂ ਇਹ ਸਾਰੇ ਤੁਸੀਂ ਉੱਥੇ ਦੇਖ ਸਕਦੇ ਹੋ 20 ਪੁਆਇੰਟਸ 20 ਪੁਆਇੰਟ ਲਰਨ ਇਟ ਸਿੱਖੋ ਬਾਈ ਹਾਰਟ ਇਟ ਆਪਣੇ ਦਿਲ ਵਿੱਚ ਲਗਾ ਲਓ ਅਪਲਾਈ ਇਟ ਇਹਨਾਂ ਨੂੰ ਇਸਤੇਮਾਲ ਕਰੋ ਸਟੱਡੀ ਗੋਡਸ ਵਰਡ ਪਰਮੇਸ਼ਰ ਦੇ ਵਚਨ ਦੀ ਸਿੱਖਿਆ ਲਓ ਲਾਈਕ ਦੇਰ ਇਜ਼ ਨਥਿੰਗ ਐਲਸ ਇਨ ਦਿਸ ਵਰਲਡ ਜਿਸ ਤਰ੍ਹਾਂ ਇਹ ਸੰਸਾਰ ਹੋਰ ਕੋਈ ਚੀਜ਼ ਨਹੀਂ ਲਾਈਕ ਟੁਮਾਰੋ ਦ ਵਰਲਡ ਇਜ਼ ਗੋਇੰਗ ਟੂ ਐਂਡ ਜਿਵੇਂ ਕੱਲ ਖਤਮ ਹੋ ਜਾਣਾ ਹੈ ਸਟੱਡੀ ਗੋਡਸ ਵਰਡ ਲਾਈਕ ਦੈਟ ਪਰਮੇਸ਼ਰ ਦੇ ਵਚਨ ਉਸ ਤਰ੍ਹਾਂ ਪੜੋ ਡੈਸਪਰੇਸ਼ਨ ਤੁਹਾਡੇ ਅੰਦਰ ਇੱਛਾ ਹੋਣੀ ਚਾਹੀਦੀ ਹੈ ਫਰਵੈਂਸੀ ਇਨ ਪ੍ਰੇਅਰ ਤੁਹਾਡੇ ਅੰਦਰ ਉਤਸੁਕਤਾ ਹੋਣੀ ਚਾਹੀਦੀ ਹੈ ਡੋਨਟ ਗੋ ਟੂ ਪ੍ਰੇਅਰ ਓ ਵੇਕ ਅਪ ਅਰਲੀ ਮਾਰਨਿੰਗ ਓ ਪਾਸਟਰ ਇਜ਼ ਸੇਇੰਗ 5:30 ਯੂ ਹੈ ਟੂ ਵੇਕ ਅਪ ਓ ਆਈ ਐਮ ਫੀਲਿੰਗ ਸੋ ਸਲੀਪੀ ਓ ਲਾਰਡ I'm feeling sleepy, let me sleep and you go back to sleep. That's not honoring God. ਜੈਨੀ ਸਵੇਰੇ ਅੱਧੇ ਵਜੇ ਉੱਠ ਕੇ ਕਿ ਮੈਂ ਪ੍ਰਾਰਥਨਾ ਕਰਨੀ ਇਸ ਕਰਕੇ ਮੈਂ ਉੱਠ ਗਿਆ ਤਾਂ ਉਸ ਤੋਂ ਬਾਅਦ ਫਿਰ ਸੋ ਜਾਓ. When you wake up, you have to get into that passion mode of prayer. ਜਦੋਂ ਤੁਸੀਂ ਜਾਗੋ ਤੁਹਾਡੇ ਅੰਦਰ ਉਤੇਜਨਾ ਹੋਣੀ ਚਾਹੀਦੀ ਹੈ ਕਿ ਤੁਸੀਂ ਮਨ ਦੇ ਨਾਲ ਪ੍ਰਾਰਥਨਾ ਕਰ ਸਕੋ. People should say you are too hyper in prayer. That's okay. It's acceptable accusation. ਲੋਕੀ ਕਹਿੰਦੇ ਨੇ ਮੈਂ ਹਾਈਪਰ No, if somebody says that you are hyper because you are doing all this, it's okay. It's a good accusation. ਕੋਈ ਜੇ ਤੁਹਾਨੂੰ ਤੁਹਾਡਾ ਮਜ਼ਾਕ ਕਰਦਾ ਕਿ ਤੁਸੀਂ ਪ੍ਰਾਰਥਨਾ ਹੀ ਬਿਲਕੁਲ ਹਮੇਸ਼ਾ ਲੱਗੇ ਰਹਿੰਦੇ ਹੋ ਤੇ ਅੱਛੀ ਗੱਲ ਹੈਗੀ ਕੋਈ ਐਨਰਜੀ ਇਨ ਪ੍ਰੇਅਰ ਜੋਸ਼ ਹੋਣਾ ਚਾਹੀਦਾ ਪ੍ਰਾਰਥਨਾ ਵਿੱਚ ਦੈਟ ਯੂ ਆਰ ਮੀਟਿੰਗ ਦੀ ਆਲ ਮਾਈਟੀ ਗੋਡ ਕਿ ਤੁਸੀਂ ਮਹਾਨ ਪਿਤਾ ਪਰਮੇਸ਼ਵਰ ਨੂੰ ਮਿਲਣ ਜਾ ਰਹੇ ਹੋ ਯੂ ਆਰ ਮੀਟਿੰਗ ਦ ਕਿੰਗ ਆਫ ਕਿੰਗਸ ਐਂਡ ਲਾਰਡ ਆਫ ਲਾਰਡਸ ਤੁਸੀਂ ਰਾਜਾਵਾਂ ਦੇ ਰਾਜਾ ਪ੍ਰਭੂ ਦੇ ਪ੍ਰਭੂ ਨੂੰ ਮਿਲਣ ਲੱਗੇ ਹੋ ਯੂ ਵੋਂਟ ਗੋ ਟੂ ਮੀਟ ਦ ਪ੍ਰਾਈਮ ਮਿਨਿਸਟਰ ਵਿਦਆਊਟ ਬ੍ਰਸ਼ਿੰਗ ਯੂਰ ਟੀਥ ਤੁਸੀਂ You won't go to office without brushing teeth, but prayer, you go without brushing. ਅਸੀਂ ਬਿਨਾਂ ਬ੍ਰਸ਼ ਕੀਤੇ ਆਪਣਾ ਰੱਬ ਨੂੰ ਮਿਲ ਆਈ ਡੋਂਟ ਨੋ ਆਈ ਐਮ ਜਸਟ ਗੈਸਿੰਗ ਮੈਂ ਅੰਦਾਜ਼ਾ ਲਾ ਰਿਹਾ ਬਟ ਮਾਈ ਥਿੰਗ ਮਾਈ ਰਿਕੁਐਸਟ ਇਜ਼ ਓਨਰ ਗੋਡ ਯੂ ਗੋਡ ਹੈਜ਼ ਗਿਵਨ ਅਸ ਐਵਰੀਥਿੰਗ ਵੀ ਹੈਵ ਟੂ ਓਨਲੀ ਚੈਨਲ ਇਟ ਵਿਦ ਗੋਡਸ ਹੈਲਪ ਐਂਡ ਫੋਲੋ ਦਿਸ ਅ ਲਾਈਫ ਸਟਾਈਲ ਐਂਡ ਪ੍ਰੇਅਰ ਐਂਡ ਪੈਸ਼ਨ ਇਟ ਵਿਲ ਟੇਕ ਯੂ ਫਾਰ ਜ਼ਰੂਰੀ ਹੈ ਕਿ ਆਪਾਂ ਰੱਬ ਦਾ ਆਦਰ ਕਰੀਏ ਅਤੇ ਜਿੱਦਾਂ ਪਰਮੇਸ਼ਰ ਦਾ ਵਚਨ ਕਹਿੰਦਾ ਹੈ ਉਸ ਤਰ੍ਹਾਂ ਅਸੀਂ ਰੱਬ ਵਿੱਚ ਬਣੇ ਰਹੀਏ ਲੈਟਸ ਬੋ ਆਵਰ ਹੈਡਸ ਕਲੋਜ਼ ਆਵਰ ਆਈਸ ਆਪਾਂ ਸਿਰ ਝੁਕਾਵਾਂਗੇ ਅੱਖਾਂ ਬੰਦ ਕਰਾਂਗੇ ਥਿੰਕ ਅਬਾਊਟ ਵਾਟ ਗੋਡ ਵਾਂਟਸ ਵਾਟ ਦ ਵਰਡ ਆਫ ਗੋਡ ਵਾਂਟਸ ਵੇਅਰ ਵੀ ਸਟੈਂਡ ਸੋਚੋ ਰੱਬ ਕੀ ਚਾਹੁੰਦਾ ਹੈ ਪਰਮੇਸ਼ਰ ਦਾ ਵਚਨ ਕੀ ਚਾਹੁੰਦਾ ਹੈ ਅਤੇ ਅਸੀਂ ਕਿੱਥੇ ਖੜ੍ਹੇ ਹਾਂ ਦ ਡਿਫਰੈਂਸ ਹੈਜ਼ ਟੂ ਬੀ ਕ੍ਰੋਸਡ ਜ਼ਰੂਰ ਹੈ ਕਿ ਜਿਹੜਾ ਜੇ ਕੋਈ ਅੰਦਰ ਫਰਕ ਹੈਗਾ ਤਾਂ ਅਸੀਂ ਉਹਨੂੰ ਪੂਰਾ ਕਰੀਏ ਦੈਟ ਗੈਪ has to be filled de jara gap hai kya koi jagah hai ki tonu pura kariye you have to walk over zaruri assi us to agge vadhiye you have to search scripture zaruri assi parmeshwar de vachan da adhyayan kariye play time is over khedan da time khatam ho gaya pretense is over dikhawe da time khatam hai ga it is time now hun samay hai ga to get into the battlefield ki apa ladai de yuddh de maidan jaiye thank you lord Lord Jesus, we thank you for your word. Lord, whatever you have given, I have handed it over, Lord Jesus. I pray that you bless this word, that everyone who has heard it, Father, Lord, let them be prayer warriors. Today, Lord, we need prayer warriors. As your word says, we need workers to reap the harvest. We pray for every harvester, Lord, here, Lord. Let each person be a prayer warrior, Lord. Let them be striving, people who are striving. People who are like Daniel, people who are like Paul, people who are like George Muller. Lord, if they can do it, Lord, you have given the same blessing to us. Help us to do it, Lord.
Thank you, Father. Thank you, Almighty God. I thank you, Father, for everyone. This is your time to speak to God. Thank you, Lord. This is your time to speak to God. Remember, God knows our hearts. Yes, we may not have all of the points. That's okay. As long as you make up your mind, you set your mind, Nathan, remember the name Nathan, set your mind in concrete that you're going to obey God's word. That's what God is looking for. God wants to make you an achiever. He knows that we have not achieved anything so far. Thank you, Father. Thank you, Lord. I give you glory. I give you glory. Thank you, Lord. It's your word. I pray, Lord, that your word may dwell richly in the people who have heard me today, Lord. I pray that your Holy Spirit will guide them into being prayer warriors, people with prevailing prayer, people who have effectual, fervent prayer, Lord, because we want to avail much in this world, Lord. Thank you, Father. Commit everyone here into your hands. Be thou glorified. In the name of our Lord Jesus, we pray. Amen. Amen.